का खालसा वाहिगुरु जी की फतेह। गुरु ग्रंथ साहिब जी की चल रही लड़ीवार विचारां विच अज अंक नंबर 1054 तो अगे पाठ करना है। धन धन गुरु अमरदास जी के उच्चारण किए हुए सोलियां दे पाठ चल रहे हैं, जिस विच गैरवें सोले दे पंज पद्यां तक दे कल पाठ हुए सन, हाँ अज अगों पाठ करने हैं। से मन मुख जो शब्द ना पछाने, गुर के पै की सार न जाने, पै बिन क्यों निर्भव सच पाइए, जम कांड लेगा साहा है। से मन मुख जो शब्द ना पछाने, गुर के पै की सार न जाने, पै बिन क्यों निर्भव सच पाइए, जम कांड लेगा साहा है। से मनमुख कौन, मनमुख कौन है, असी तो गुरमुख हाँ सारे। गुरु साहब कह रहे से मनमुख कौन मनमुख जो शब्द ना पछाने, असी तो अपने आप इच सारे गुरमुख बन बैठे हैं। गुरु साहब कह रहे नो सारे मनमुख हैं जो शब्द नू पछाण नहीं रहे। उन शब्द ना पछाने की है गया, शब्द की कह रहा है असी बुझ नहीं पा रहे, शब्द की बोल रहा है असी समझ को छोड़ रहे हैं, गुरु साहब की समझा रहे हैं असी समझ को छोड़ रहे हैं। से मनमुख जो शब्द ना पछाने, उन्हें तो दूजा भाव भी है जो गुरु के बोलों ही नहीं पछाण पा रहे। एक पासे गुरु की बोल रहा है वो नहीं पछाण पा रहे, दूजे पासे इस पासे भी भुलेखा पा पै गया है कि केड़े बोल गुरु दे हैं, केड़े बोल गुरु दे नहीं है। गुरु साहब समझा रहे सतगुरु बाजो कच्ची है बाणी, बाणी तो कच्ची सतगुरु बाजो होर कच्ची है बाणी, पर असी ते नहीं, असी ते मनना नहीं है। गुरु साहब कह रहे हैं से मनमुख जो शब्द ना पछाने, कहते नो मनमुख असी भुलेखे पाई बैठे हैं बाणिया दे, केड़ी बाणी पढ़िए केड़ी बाणी ना पढ़िए, केड़ी बाणी है केड़ी बाणी नहीं है, असी ओयो दुविधा विचो बाहर नहीं निकल पा रहे। गुरु साहब बार बार समझाते निका बाणी एक गुर इको शब्द विचार, पर असी ता भी भुलेखे विच पे हुए है गया की पढ़िए की ना पढ़िए। गुरु साहब समझा रहे हैं, गुरु साहब ने अगर इन्नी मेहनत करके इन्ना उपराला करके अमृत सरोवर का कुंड तैयार किया है, ते ओ अमृत सरोवर का कुंड गुरु साहब ने साडे वर्गियां लई तैयार किया है कि असी उस अमृत सरोवर दे कुंड विच इशनान करिए, उसके अंदर उस अमृत नु पीना करिए, ते अपना जीवन सफला करिए। असी फिर भुलेखे विच पए है गया, जिस तरह कुंचर इशनान का जिक्र आंदा है, एक पासे अमृत भी पी जांदे आ नाल फिर हाथी वर्गे मिट्टी भी उत्ते पाई जांदे है गया, दुविधा विच पए हो गया, मन दे विचों दुविधा निकल नहीं रही, मन दे विच भुलेखा पिया होया। एक बारी सांझ पै रही सी कि रेगिस्तान की धरती है ना राजस्थान की धरती, उत्थे लोगी खेती भी करते हैं, ते खेतां विच ते वैसे भी इस्तेमाल लई पानी की लोड़ पैंदी हैगी है, ते पानी दे बेचारे भोले पाले जिहड़े किसान हन जिहड़े धरती ले उन्हां नूं अपनी सिंचाई दे लई पानी की लोड़ पैंदी हैगी है, ते ओह फिर किसी ना किसी टोटके वाले नूं पकड़ लैंदे हैगे। ओह टोटके वाला कहिंदा जी फलानी जगह ते पानी है, पर ध्यान रखी पूजा करन दी लोड़ है, पहले पूजा दिल लगा के करी तां उत्थों पानी निकलेगा। ओ बेचारे भोले पाले उहदी गल मान के कदी एक जगह पट देन, कदी दूजी जगह पट देन, कदी तीजी जगह पट देन। अज साइंस तरक्की कर गई है, साडे कोल मशीनां उपलब्ध हैगियां, मशीन दे राही ओह आके कई वारी वीर आके दस दिंदे हन कि इत्थे पानी है। हुण जिहड़े टोटके दे विच फसे होए ना, उन्हां नूं भावें मशीन वाला आके कह दे कि पानी इत्थों निकलना है, वह कहिंदे नहीं असीं गलत दी मननी है जिहड़े टोटके वाले कह रहे सानूं। वह पट्टी जांदे न विचों कढ़ी जांदे न मिट्टी कढ़ी जांदे न कढ़ी जांदे हैगे, होर कुछ होर विचों फलोरा फलारी करी जांदे न, अपना समा भी अपना माया भी ते अपना समा भी अपना व्यर्थ गवाई जांदे हैगे। गुरु साहब बार बार समझा रहे हैं कि सतगुरु बाजो होर कच्ची है बाणी, बाणी तो कच्ची
सतगुरु बाजो होर कच्ची बाणी ते से मन मुख जो शब्द ना पछाणे शब्द नु बुझ नहीं रहे शब्द कह की रहा है वो भी नहीं समझ पा रहे। एक पासे गुरु दे बोलना विच दुविधा विच पे हो गए एक पासे गुरु की कह रहा है उस दुविधा विच भी पे है गए गुरु कह कुछ और रहा है असी समझी कुछ और जा रहे हैं करी कुछ और जा रहे हैं। से मन मुख जो शब्द ना पछाने गुर के पै की सार न जाने गुर के पै की सार सार तो पावे कदर गुर के पै की हूं असी मूल सिद्धांत मूल मंत्र पढ़ते है निर्भव आंद निर्भव जड़ा है वो परमात्मा का गुण है कि परमात्मा निर्भव है पर इत्थे गुरु साहब कह रहे हैं गुर के पै की गुरु दा पै दी सार न जाने कदर नहीं जान पा रहे बुझ नहीं पा रहे हुण गुरु दा पै की है गुरु दा की पै वे किहड़ा की सानू गुरु डरा रहा है की गुरु सानू धमका रहा है। देखो पै अखर भी समझण दी लोड़ हैगी सानू डड्डा डर उपजे डर जाए भगत कबीर जी दे बोलन डड्डा डर उपजे डर जाए डर जो पैदा हो जाता है तो डर चला जाता है जो शब्द के अर्थ समझांगे तो यही समझ विच आणगे। पर गुरु साहब एक गल समझाना कर रहे हैं कि एक पासे संसार दे बेअंत डर किधरे असी किस चीज तो चिंतावां तो फिकरां तो मेरा की होएगा मेरा फ्यूचर की होएगा मेरे बच्चों का की होएगा ना जाने कल का सानू किन्ने डर बैठे हुए हैं। एक पासे सानू कई किस्म दीआं चिंतावां फिकर बनिया हुई एक पासे असी कई किस्म दे भूत प्रेत जिन पैदा कर दिते हैगे असी उन्हां तों वी डरी जा रहे हैं। गुरु साहब कह रहे डरदा ही रहेगा सारी उम्र कहिंदे तू डरदा ही रहेगा सारी उम्र क्यों डरदा रहेगा क्योंकि डड्डा डर उपजे गुरु दा निर्मल पै परमात्मा दा निर्मल पै मन विच पैदा नहीं होया। जदों तक निर्मल पै पैदा नहीं होएगा ना तद तक तेरे संसार दे डर तेरे हिरदे विच बने रहणगे ते तू भटक्या भटकदा ही रहेगा डरिया होया जीवन व्यतीत करता रहेगा। गुरु साहब सानू समझा के साडे मन दे विच जागृत होया होया निर्मल पै मन विच वसा के संसार दे सारे पै दिल दे विचों कढ रहे हैं कि किधरे भयभीत ना हो जाइए। जदों असी भयभीत होंदे हां ना डरदे हां ते असी गुलाम बनदे हां जदों मन दे विच गुरु दा निर्बल पै मन दे विच वसदा है ना असी गुलामी दी जंजीरां तोड़ देंदे हां कदी असी विकारां दे गुलाम बन जांदे हां कदी असी धर्म दे पखंडां दे गुलाम बन जांदे हैगे। गुरु साहब सानू राजा बना रहे हैं पर असी अपनी डर दी वजह करके गुलामी वाला जीवन असी व्यतीत करते रहते हैं। गुरु साहब कह रहे हैं गुर के पै की सार ना जाने उसकी कदर नहीं कर पा रहे समझ नहीं पा रहे बुझ नहीं पा रहे। जे गुरु दे निर्मल पै साडे अंदर वस जाए ना ते मनुख जिस मनुख दे अंदर निर्मल पै वस जांदा है ना वो सुभाविक ही सहज अवस्था विच पहुंच जांदा है। इहो कारण है कि असी सहज तुरिया पद जिन्हों कहा जाता है सहज अवस्था जिन्हों कही जाती है वो अवस्था प्राप्त नहीं हो पा रही क्योंकि गुरु का निर्मल पै मन दे विच वस नहीं रहा। गुर के पै की सार ना जाने पै बिन क्यों निर्भव सच पाईए करन पै तो बिना क्यों क्यों तो पावे किस तरीके दे नाल निर्भव सच पाईए निर्भव सच ओ अटल सच जेडे मन दे विचों दुविधावां दूर कर दिंदा है मन दे विच दुविधा नहीं रह गई। उन्हें पहली पंक्ति विच भी आया ना से मनमुख जो शब्द ना पछाणे दुविधा नहीं रहेगी केड़े बोल पढ़ा केड़े बोल ना पढ़ा मन दे विचों हर किस्म की दुविधा दूर हो गई। पै बिन क्यों निर्भव सच पाईए पाओ नहीं प्राप्त हो सकता निर्भव सच की प्राप्ति नहीं हो सकती जम काड लेगा साहा है हुण जम काड लेगा साहा है जम ने स्वास साहा तो पावे स्वास जे असी गुरबाणी पढ़ीए स्वास ते तां वी कढे जाणे साडे साडी शरीरिक मौत ते जरूर होनी होनी है पर किस दा जिक्र कर रहे हैगे कि गुरु साहब कह रहे हैगे साह कढ़न तो पावे मौत हो जाना पर केड़ी मौत दा जिक्र कर रहे हैं। गुरु साहब कह रहे हैं जदों तक गुरु दा निर्मल पैर तेरे हिरदे विच नहीं वसेगा ना विकार रूप जम आके तेरे तेनू आत्मक मौत मार देगा तेरे विचों
मानो तेरे प्राण काट लेगा, तेनू आत्मक मौत मारदा रहेगा। पै बिन क्यों निर्भो सच पाइए, जम कांड लेगा साहा है। जी हरविंदर जी, जी। इस तो पहला देखो ना हूँ यह शब्द कहता पे कहता है से मनमुख जो शब्द ना पछाने। यह कह लो मनमुख की डेफिनेशन कह लो गुरु कहता पे जो शब्द की। इस तो पहले भी देखो ना जो कुछ बंद गए ने कहते सतगुरु सेवन से वडभागी, जो सतगुरु की सेवा करते हैं पाओ बाणी की विचार करते हैं, बाणी विचार तो की शब्द की पछाण ही करनी है ना, शब्द सानू मैसेज की देता पे पछाण ही करनी सी। ताहे गुरु कहते वडभागी कौन ने, कहते सतगुरु सेवन से वडभागी। या कल एक होर पंक्ति आई सी कहिंदा बिन सतगुरु सेवे होर अंधारा, गुरु की सेवा करन तो बिना शब्द की पछाण करन तो बिना साढ़े आत्मक जीवन विच मन खूब अनेरा होया होया। असी ओ कर्म करी जा रहे हैं जिन्होंने असी धर्म समझने पे हैं जिन्हों विच धर्म है नहीं। कहिंदा भी शब्द सो से मनमुख जो शब्द ना पछाण है, ओ गुरु कहिंदा की करन नू। एक होर एक पंक्ति आती है कहिंदा प्रभ कहे अवर अवर किच कीजे, सब बाद शिंगार फोकट फोकटिया। रब करने कुछ होर कहता है, रब नहीं कहता तीर संत जाके नाओ, रब नहीं कहता नंगे पैरी रहो, रब नहीं कहता उपास रखो, और रब तुम गिनती मिनती चकना च नहीं पाता। कहना प्रभ कहे अवर अवर कि जकी जे असी करने कुछ होर जाने पे हाँ, क्योंकि मनमुख बंदा है, मनमुख बंदा जो शब्द में समझ नहीं रहा। कहे प्रभ अवर अवर कि जकी जे, सब बाद शिंगार फोकट फोकटिया, किए शिंगार मिलन के ताई। किते ते सन किते वास्ते भी एड़ा एड़ा सी नंगे पैरी जाने पे आ, वर्त रखने पे आ, एड़ा सी सड़ा एड़ा जो करने पे तीर्था ते जाके नहाने पे आ, जो असी चोले शोले पाए हुए ने, पिछे दा मंतव की सी, क्योंकि शब्द नहीं पछाने आ ना साडा यही चीज किते में कहिंदे ने किए शिंगार मिलन के ताई। अगे कहिंदे ने प्रभ लियो सुहागन थूक मुख पईआ, तुहाडे मुंह ते केवल थूक पैनी है तुहाडे उत्ते, क्योंकि तुसीं शब्द नहीं पछाण रहे। जी सारी गल चलती पी ना, गुरु तुहानू शब्द के राही रब्बी हुक्मां की सांझ तुहानू दे रहा है। असी वह मनमुख है, मनमुख नॉर्मली साढ़े दिमाग में ऐसा तो शायद ख्याल हो सकता है कि बड़ा गालां कढ़न वाला बंदा, बड़ा तो घटिया किस्म का बंदा, वह जरूरी नहीं कि वह मनमुख हो सकता है कि एक बंदा बड़ा अच्छे चिट्टे कपड़े भी पाँदा हो, लंगर भी लगाता हो, लेकिन वह जीव कहते मनमुख भगत कर रहा है बिन सतगुरु। वह सतगुरु ने पूछता नहीं, वो भगति की जो कहते सतगुरु पूछना मार्ग चाली, वह मनमुख है। हो सकता है कि वह साढ़े नाल साफ कपड़े पाँदा हो, दिखन बड़ा वो कबीर साहब कहते कहते कबीर ऐसा जंत एक देखिया जैसी धोई लाख, मेरे वर्ड से तो हो सकते ने तो करेक्ट वर्ड टू वर्ड से ना हो, ऐसा जंत एक देखिया जैसे धोई लाख। लाख जो लाल जो सीलिंग वास्ते पहले यूज करते ना टेंडर्स वगैरह वास्ते ना एनवलप सील करने वास्ते, वो रेड कलर का एक लाख की स्टिक आँदी सी, उन्होंने गर्म करो वो पिघल के गिर जाती मोमबत्ती हर तरह उठे छप्पा लगा जाए। कहते कबीर ऐसा जंत एक देखिया जैसी धोई लाख, कहते दीसे चंचल बहु गुना मत हीना ना पाक। दिखन नू ते बड़ा सोहना दिखता सी, ए बड़ा तो दे देख लू सी, उन्हें उत्तों भी कातरा पाया ते सारा कुछ ओहदा बिल्कुल धार्मिक दुनिया का वेश भूसा। कहते लेकिन वह मत हीना ना पाक, उन्हें गुरु को मत नहीं दिती। गल चलती भी साढ़े जीवन विच गुरु की लोड़ कितनी है, जे गुरु ना मिलिया गुरु शब्द की पछाण ना हुई साढ़ा जीवन जड़ा है ना वे कहना भी से मनमुख। मनमुख वह बंदा है जो शब्द नहीं पछाण रहा, शब्द कह की रहे हैं असी कर की रहे हैं, जो शब्द कह रहे झूठ नहीं बोलना, शब्द कह रहे सिंपल जीवन, असी व्यावा लखा रुपया खर्चा करने पे हाँ, जे साढ़ा असी झूठ बोलने पे, असी गुस्सा करने पे हाँ, असी लायतबारी करने पे हाँ, असी निंदा चुगली करने पे हाँ। एक शायद किसी भगत बाणी विचों आंदा है भी वो कहते अपना बिगाड़ बिराना संड है, भी जे कोई बंदा अपना बिगाड़ के भी किसी का सवारता हो, बंदा तो कहेगा अच्छा जीवन है ना। कहते अपना बिगाड़ बिराना संड है, कहते करे निंद बहु जोनी हांड है, जे फिर भी वह निंदा भी इंडल्ज करता है तो गुरु कहते नहीं वह बहु जोनी हांड है, तू भावे अपना बिगाड़ किसी का सवारता भी हो, लेकिन गुरु जे तू निंदा में इंडल्ज करना है तो गुरमुख बंदा ही हो जिसने गुरु को जीवन दी। एक होर शब्द है कहते मनमुख मूलो भुलिया, जसमीत गुरु जी भी कल शेयर करते बसंत, कहते मनमुख मूलो भुलिया
ਵਿੱਚ ਲਭ ਲੋਭ ਹੰਕਾਰ ਕਹਿੰਦੇ ਝਗੜਾ ਕਰਦੇ ਆ ਅੰਧਨ ਕੁਦਰੇ ਸ਼ਬਦ ਨਾ ਕਰੇ ਵਿਚਾਰ। ਉਹ ਸ਼ਬਦ ਕਹਿ ਕੀ ਰਿਹਾ ਨਾ ਉਹ ਸਮਝ ਨਹੀਂ ਪਾ ਰਿਹਾ ਜਿਹੜਾ, ਕਿਉਂਕਿ ਮਨ ਦੀ ਅਗਵਾਈ ਲੈਂਦਾ ਪਿਆ। ਕਹਿੰਦੇ ਕੋਈ ਗੱਲ ਨੀ ਝੂਠ ਬੋਲ ਦੋ ਜੀ, ਇਹਦੇ ਵਾਸਤੇ ਝੂਠ ਬੋਲਿਆ ਚੱਲ ਜਾਂਦਾ, ਧਰਮ ਧਾਰਮਿਕ ਕਿਰਿਆ ਵਾਸਤੇ ਝੂਠ ਬੋਲਣਾ ਉਹ ਕਹਿੰਦਾ ਚੱਲ ਜਾਂਦਾ। ਉਹ ਕਹਿੰਦਾ ਉਹ ਸ਼ਬਦ ਦੀ ਸ਼ਬਦ ਨੂੰ ਸਮਝ ਨਹੀਂ ਰਿਹਾ, ਸ਼ਬਦ ਨਹੀਂ ਪਛਾਣ ਰਿਹਾ। ਗੁਰ ਕੇ ਭੈ ਕੀ ਸਾਰ ਨਾ ਜਾਣੇ, ਗੁਰੂ ਦੇ ਭੈ ਵਿੱਚ ਜੀਣਾ ਕਿਤਨਾ ਇੰਪੋਰਟੈਂਟ ਹੈ। ਜੇ ਤੂੰ ਗੁਰੂ ਦੇ ਭੈ ਵਿੱਚ ਨਾ ਜੀਆ ਤੇ ਤੇਰਾ ਤੇਰਾ ਕੀ ਹਾਲ ਹੋਏਗਾ ਨਾ। ਵੀ ਉਹ ਕਹਿੰਦਾ ਉਹ ਸਮਝ ਨਹੀਂ ਪਾ ਰਿਹਾ, ਗੁਰੂ ਦਾ ਭੈ ਸਾਡੇ ਵਾਸਤੇ ਦੋ, ਜਿਹੜਾ ਸਤਬੀਰ ਜੀ ਕਹਿ ਰਹੇ ਸਨ ਕਿ ਬਿਲਕੁਲ ਠੀਕ ਹੈ, ਇੱਕ ਰੱਬ ਦਾ ਡਰ ਹੈ ਤੇ ਇੱਕ ਦੂਜਾ ਡਰ ਹੈ। ਡੱਡਾ ਡਰ ਉਪਜੇ ਡਰ ਜਾਈ, ਜਿਸ ਦਿਨ ਰੱਬ ਦਾ ਡਰ ਤੇਰੇ ਹਿਰਦੇ ਚ ਪੈਦਾ ਹੋ ਗਿਆ ਨਾ, ਬਾਕੀ ਸਾਰੇ ਡਰ ਤੇਰੇ ਜੀਵਨ ਵਿੱਚੋਂ ਨਿਕਲ ਜਾਣ। ਤੇ ਗੁਰੂ ਕਹਿੰਦਾ ਕਹਿੰਦਾ ਡਰੀਏ ਜੇ ਡਰ ਹੋਵੇ ਹੋਰ, ਜੇ ਤੂੰ ਰੱਬ ਤੋਂ ਛੁੱਟ, ਜੇ ਤੂੰ ਕਿਸੇ ਤੋਂ ਡਰਨਾ ਤੇ ਕਹਿੰਦੇ ਫਿਰ ਤੇ ਤੈਨੂੰ ਸੱਚੀ ਡਰਨ ਦੀ ਲੋੜ ਹੈ, ਕਿਉਂਕਿ ਤੇਰਾ ਜੀਵਨ ਹੁਣ ਜੋ ਨਾ ਬਿਲਕੁਲ ਪਿਓਰ ਭਟਕਣ ਵਾਲਾ ਜੀਵਨ ਬਣ ਜਾਣ ਵਾਲਾ ਹੈ। ਹੁਣ ਤੂੰ ਫੈਂਗ ਸ਼ੂਈ, ਵਾਸਤੂ, ਜੈਮੋਲੋਜੀ, ਨਿਊਮਰੋਲੋਜੀ ਸਾਰਿਆਂ ਦਾ ਗ੍ਰਾਹਕ ਬਣਨੇ ਵਾਲਾ ਹੈ। ਕਹਿੰਦਾ ਜਿਹੜਾ ਜਿਸ ਬੰਦੇ ਨੇ ਗੁਰੂ ਦੇ ਭੈ ਵਿੱਚ ਜੀਣਾ ਸਿੱਖ ਲਿੱਤਾ, ਗੁਰੂ ਦਾ ਭੈ ਵਿੱਚ ਜੀਣਾ ਕੀ, ਜੇ ਗੁਰੂ ਕਹਿੰਦੇ ਸਿੰਪਲ ਜੀਵਨ ਤੇ ਸਿੰਪਲ ਜੀਵਨ, ਗੁਰੂ ਕਹਿੰਦਾ ਵੀ ਉਹ ਝੂਠ ਨਹੀਂ ਬੋਲਣਾ ਤੇ ਝੂਠ, ਜੋ ਜੋ ਗੁਰ ਕਹੇ ਸੋਈ ਫਲ ਮਾਨੋ, ਇਹ ਗੁਰੂ ਦੇ ਭੈ ਪਾਉਣ ਵਿੱਚ ਜੀਣਾ। ਕਹਿੰਦਾ ਲੇਕਿਨ ਜਿਸ ਨੇ ਕਹਿੰਦੇ ਗੁਰ ਕੇ ਭੈ ਕੀ, ਜਿਹੜਾ ਮਨਮੁਖ ਬੰਦਾ ਹੈ ਨਾ, ਉਹ ਅਜੇ ਇਹ ਸਮਝ ਨਹੀਂ ਪਾ ਰਿਹਾ। ਇਹ ਬਾਣੀ ਬਹੁਤ ਸਾਰੀ ਥਾਵਾਂ ਤੇ ਨਾ ਸਾਨੂੰ ਸਿਧਾਂਤ ਮਿਲੇਗਾ, ਕਹਿੰਦਾ ਭੈ ਤੇ ਨਿਰਭਉ ਪਾਈਏ, ਵੀ ਉਹ ਜੋ ਨਿਰਭਉ ਪਰਮਾਤਮਾ ਹੈ ਉਹਦੇ ਡਰ ਅਦਬ ਵਿੱਚ ਜੀਆਂ ਹੀ ਉਹਦੇ ਨਾਲ ਸਾਂਝ ਬਣ ਸਕਦੀ ਹੈ। ਭੈ ਬਿਨ ਭਗਤ ਨਾ ਹੋਵੇ ਨਾਮ ਨਾ ਲੱਗੇ ਪਿਆਰ, ਜਦ ਤੱਕ ਉਸ ਰੱਬ ਦਾ ਡਰ ਨਹੀਂ ਹੋਏਗਾ ਨਾ, ਤੂੰ ਤੈਨੂੰ ਉਹਦੇ ਹੁਕਮਾਂ ਦੇ ਨਾਲ ਪਿਆਰ ਨਹੀਂ ਪਏਗਾ। ਭੈ ਬਿਨ ਭਗਤ ਨਾ ਹੋਵੇ ਨਾਮ ਤੋਂ ਪਾਓ ਹੁਕਮ ਨਾ ਲੱਗੇ ਪਿਆਰ, ਭੈ ਬਿਨ ਘਾੜਤ ਕੱਚ ਨੀ ਕੱਚ, ਅੰਧਾ ਸੰਚਾ ਅੰਧੀ ਸੱਟ। ਵੀ ਜਿਹੜੀ ਤੇਰੀ ਜੀਵਨ ਦੀ ਘਾੜਤ ਘੜੀ ਜਾਣੀ ਹੈ ਨਾ, ਜੇ ਰੱਬ ਦਾ ਡਰ ਨਹੀਂ ਹੈ ਨਾ, ਤੂੰ ਰਿਸ਼ਵਤ ਵੀ ਲਏਗਾ, ਤੂੰ ਜਿਹੜਾ ਨਾ ਉਹ ਲਾਇਤਬਾਰੀ ਵੀ ਕਰੇਗਾ, ਤੂੰ ਸਾਰੇ ਕੰਮ ਕਰੇਗਾ। ਕਹਿੰਦੇ ਭੈ ਬਿਨ ਤੇਰਾ ਜੀਵਨ ਘੜਿਆ ਜਿਹੜਾ ਜਾਣਾ ਸੀ ਨਾ, ਉਹ ਪ੍ਰਵਾਨ ਜੀਵਨ ਜੋ ਰੱਬ ਨੂੰ ਪ੍ਰਵਾਨ ਚੜ੍ਹ ਸਕਦਾ। ਉਹ ਰੱਬ ਸੂਚੋ ਸੂਚਾ ਹੈ, ਨਿਰਮਲ ਨਿਰਮਲ ਸੂਚੋ ਸੂਚਾ, ਸੂਚੋ ਸੂਚੋ ਸੂਚਾ ਹੈ ਉਹ। ਤੇ ਜੇ ਉਹ ਵਾਲਾ ਜੀਵਨ, ਜੇ ਤੂੰ ਪ੍ਰਵਾਨ ਜੀਵਨ ਚਾਹੁੰਦਾ, ਕਹਿੰਦਾ ਜੇ ਰੱਬ ਦਾ ਡਰ, ਰੱਬ ਦੇ ਸ਼ਬਦ ਦਾ ਡਰ, ਗੁਰੂ ਦੇ ਸ਼ਬਦ ਦਾ ਡਰ ਤੇਰੇ ਚ ਨਾ ਰਿਹਾ, ਕਹਿੰਦਾ ਭੈ ਬਿਨ ਘਾੜਤ ਕੱਚ ਨਹੀਂ ਕੱਚ। ਵੀ ਇੱਕ ਹੋਰ ਹੈ, ਵੈਸੇ ਹੈ ਇੱਕ ਹੋਰ ਥਾਂ ਦੇ ਉੱਤੇ ਨਾ, ਅਸੀਂ ਕਹਿੰਦੇ ਵੀ ਬਾਣੀ ਵਿਚਾਰਨ ਦਾ ਵਿਸ਼ਾ ਹੈ। ਤੇ ਹੁਣ ਇੱਥੇ ਹੀ ਅਸੀਂ ਸੰਦਰਭ ਅੰਦਰ ਵਿੱਚ ਆਸਾ ਦੀ ਵਾਰ ਅੰਦਰ ਇੱਕ ਥਾਂ ਤੇ ਜਾ ਕੇ ਗੁਰੂ ਸਾਹਿਬ ਇਹ ਵੀ ਕਹਿੰਦੇ ਨੇ ਵੀ ਉਹ ਕਨੇਹੀ ਚਾਕਰੀ ਜਿੱਦ ਭਾਉ ਖਸਮ ਨਾ ਜਾਏ। ਕਹਿੰਦੇ ਇਹ ਰੱਬ ਦੀ ਕਿਹੜੀ ਚਾਕਰੀ ਹੋਈ, ਰਾਜੇ ਰੱਬ ਤੋਂ ਡਰ ਹੀ ਨਹੀਂ ਜਾ ਰਿਹਾ। ਦੇਖੋ ਨਾ ਗੁਰੂ, ਅਸੀਂ ਬਾਣੀ ਅਸੀਂ ਕਹਿੰਦੇ ਪਿਆ ਬਾਣੀ ਇਹ ਮੁਦਾਨੀ ਹੈ, ਇਹ ਬੁਝਾਰਤ ਹੈ, ਤੁਹਾਨੂੰ ਬੁਝਣੀ ਪਏਗੀ, ਦੋਨੋਂ ਪਰਸਪੈਕਟਿਵ ਤੁਹਾਨੂੰ ਲੈ ਕੇ ਚੱਲਣੇ ਪਾਂਗੇ। ਜਿੱਥੇ ਇਹ ਬਹੁਤ ਸਾਰੀਆਂ ਥਾਵਾਂ ਤੇ ਨਾ ਵੀ ਉਹ ਇੱਕ ਅਸੀਂ ਆਸਾ ਦੀ ਵਾਰ, ਉਹ ਹੀ ਆਸਾ ਦੀ ਵਾਰ ਹੈ, ਉਹ ਕਹਿੰਦੀ ਵੀ ਨਾਨਕ ਜਿਨ ਮਨ ਭਾਉ ਤਿਨਾ ਮਨ ਪਾਓ। ਜਿਨ੍ਹਾਂ ਦੇ ਮਨ ਵਿੱਚ ਉਸ ਪਰਮਾਤਮਾ ਦਾ ਡਰ ਹੈ, ਮਨ ਉਹਨਾਂ ਦੇ ਮਨ ਵਿੱਚ ਹੀ ਪਰਮਾਤਮਾ ਦਾ ਪਿਆਰ ਹੈ। ਹਾਲਾਂਕਿ ਅੱਗੇ ਜਾ ਕੇ ਗੁਰੂ ਸਾਹਿਬ ਸਟੇਜ ਤੇ ਕਹਿੰਦੇ ਪਏ ਨੇ ਇੱਕ ਨਹੀਂ ਚਾਕਰੀ ਜਿੱਤ ਭਾਉ ਖਸਮ ਨਾ ਜਾਏ। ਕੋਈ ਇਹ ਕਹਿੰਦੀ ਚਾਕਰੀ ਹੋਏ ਤੂੰ ਸਰ, ਉਹ ਤੇਰੇ ਜੀਵਨ ਵਿੱਚ ਇੱਕ ਸਹਿਜ ਵਾਲੀ ਅਵਸਥਾ ਵੀ ਆਵੇ, ਜਦੋਂ ਨਾ ਵੀ ਤੂੰ ਕੋਂਸਟੈਂਟ ਫੇਅਰ, ਤੂੰ ਜਦੋਂ ਤੇਰਾ ਮਨ ਹੋ ਜਾਏਗੀ ਮੈਂ ਤੇ ਯਾਰ ਉਸ ਪਾਸੇ, ਅਸੀਂ ਕਹਿੰਦੇ ਵੀ ਚੌਥੇ ਪਦ ਮੇ ਸਹਿਜ ਹੈ ਮਨ ਚੜਿਆ ਦਸਵੇਂ ਆਕਾਸ਼ ਤਿੱਥੇ ਊਂਗ ਨਾ ਭੁੱਖ ਹੈ, ਤੇਰੇ ਜੀਵਨ ਉਹ ਸਟੇਜ ਵੀ ਆਵੇ ਕਿ ਵੀ ਤੂੰ ਮੈਂ ਤੇ ਸਾਰਾ ਕੰਮ ਨਾ, ਜਦੋਂ ਅਸੀਂ ਕਹਿੰਦੇ ਵੀ ਉਹ ਬੰਦਾ ਫਿਰ ਜਦੋਂ ਕੇਅਰ ਫਰੀ ਹੋ ਕੇ ਕੰਮ ਕਰੇ, ਉਹ ਇਸ ਦਬਾਅ ਦੇ ਹੇਠਾਂ ਕੰਮ ਨਾ ਕਰੇ। ਲੇਕਿਨ ਗੁਰੂ ਹਰ ਸਟੇਟ ਦੀ ਗੱਲ ਪੈ ਜਾਂਦਾ ਹੈ, ਕਹਿੰਦੇ ਵੀ ਮਨਮੁਖ ਕੌਣ ਹੈ, ਕਹਿੰਦਾ ਸੇ ਮਨਮੁਖ ਜੇ ਸ਼ਬਦ ਨਾ ਪਛਾਣੇ। ਕਹਿੰਦੇ ਗੁਰ ਕੇ ਭੈ ਕੀ ਸਾ, ਗੁਰੂ ਦਾ ਭੈ, ਗੁਰੂ ਦੀ ਭੈ ਪਾਉਣੀ ਕਿਤਨੀ ਇੰਪੋਰਟੈਂਟ ਹੈ, ਉਹ ਸਮਝ ਨਹੀਂ ਰਿਹਾ। ਕਹਿੰਦੇ ਨੇ ਭੈ ਬਿਨ ਕਿਉਂ ਨਿਰਭਉ ਸੱਚ ਪਾਈਏ, ਉਹ ਸੱਚ ਸੱਚ ਸਰੂਪ ਪਰਮਾਤਮਾ ਜੋ ਆਪ ਨਿਰਭਉ ਹੈ, ਨਿਰਭਉ ਸੱਚ, ਉਹ ਸੱਚ ਸਰੂਪ ਪਰਮਾਤਮਾ ਜੋ ਆਪ ਨਿਰਭਉ ਹੈ, ਉਸ ਨੂੰ ਉਸਦੇ ਡਰ ਅਦਬ ਚ ਜੀਣ ਤੋਂ ਬਿਨਾਂ ਕਿਵੇਂ ਮਿਲਿਆ ਜਾ ਸਕਦਾ ਹੈ। ਭੈ ਬਿਨ ਕਿਉਂ ਨਿਰਭਉ ਸੱਚ ਪਾਈ, ਉਹ ਰੱਬ ਦਾ ਉਹਦਾ ਸਰੂਪ ਹੈ ਕਿ ਉਹ ਨਿਰਭਉ ਹੈ, ਉਹ ਨਿਰਭਉ ਹੈ, ਨਿਰਵੈਰ ਹੈ। ਜੇ ਤੂੰ ਚਾਹੁੰਦਾ ਕਿ ਤੂੰ ਉਹਦੇ ਵਿੱਚ ਮਿਲਣਾ ਚਾਹੁੰਦਾ, ਜੇ ਤੂੰ ਉਹਦੇ ਨਾਲ ਸਾਂਝ ਕਰਨਾ ਚਾਹੁੰਦਾ, ਤੈਨੂੰ ਵੀ ਆਪਣਾ ਜੀਵਨ ਐਸਾ ਕਰਨਾ ਪਏਗਾ। ਜੇ ਤੈਨੂੰ ਰੱਬ ਦਾ ਡਰ, ਰੱਬ ਦਾ ਇਹ ਜੇ ਪੈਂਦਾ ਭੈ ਬਿਨ ਕਿਉਂ ਪਾਓ ਨਹੀਂ ਪਾਇਆ ਜਾ ਸਕਦਾ, ਭੈ ਤੋਂ ਬਿਨਾਂ ਕਿਵੇਂ, ਉਹ ਨਿਰਭਉ ਪਰਮਾਤਮਾ ਜੋ ਸੱਚ ਸਰੂਪ ਪਰਮਾਤਮਾ, ਉਹ ਕਿਵੇਂ ਪਾਇਆ ਜਾ ਸਕਦਾ। ਕਹਿੰਦਾ ਜਮ ਕਾੜ ਲਹੇਗਾ ਸਾਹਾ ਹੈ, ਜਿਹੜੇ ਵਿਕਾਰਾਂ ਨੂੰ ਵੀ ਜਮ ਨੇ ਨਾ,
ਉਹਨਾਂ ਨੂੰ ਤੇਰੇ ਆਤਮਕ ਜੀਵਨ ਦਾ ਸਾਹ ਘੁੱਟਣ ਘੋੜ ਦੇਣਗੇ। ਔਰ ਤੂੰ ਆਤਮਕ ਜੀਵਨ ਕਰਕੇ ਹੁਣ ਜਿਹੜੇ ਹੁਣ ਸਾਰੇ ਇਸ ਤੋਂ ਬਾਅਦ ਜਿਹੜੇ ਸ਼ਬਦ ਚੱਲਦੇ ਪਏ ਨਾ ਇਹਨਾਂ ਵੀ ਕੁਦੋਂ ਇਹ ਜੰਮ ਵਗੈਰਾ ਗੁਰੂ ਸਾਹਿਬ ਇਹਨਾਂ ਨੂੰ ਜਿਵੇਂ ਅਸੀਂ ਦੋ ਤਿੰਨ ਦਿਨ ਪਹਿਲਾਂ ਇਹ ਵਿਚਾਰ ਕੀਤੀ ਸੀ ਵੀ ਇਹ ਬ੍ਰਹਮਾ ਵਿਸ਼ਨੂੰ ਮਹੇਸ਼ ਇਹ ਮੰਨੋ ਜੋ ਰੱਬ ਨੇ ਸਿਸਟਮਸ ਪੈਦਾ ਕੀਤੇ ਨੇ ਉਹਨਾਂ ਨੂੰ ਸਮਝਾਉਣ ਵਾਸਤੇ ਸਾਨੂੰ ਗੱਲ ਪੇ ਕਰਦੇ ਨੇ ਤੇ ਉਹਨਾਂ ਨੂੰ ਇਸ ਪਰਸਨਲ ਆਈਡੈਂਟੀਟੀਜ਼ ਕਰਕੇ ਉਹ ਰਿਫਰ ਕਰਦੇ ਪਏ। ਹੁਣ ਇੱਥੇ ਵੀ ਜੰਮ ਕੋਈ ਪਰਸਨ ਨਹੀਂ ਹੈ, ਜੋ ਸਿਸਟਮ ਜੋ ਗੁਰੂ ਨੇ, ਲੇਕਿਨ ਗੁਰੂ ਸਾਹਿਬ ਗੱਲ ਕਰਦੇ ਹਾਂ ਤਾਂ ਕਿ ਸਾਨੂੰ ਸੌਖੇ ਤਰੀਕੇ ਦੇ ਨਾਲ ਸਮਝ ਆ ਜਾਵੇ ਵੀ ਜਿਹੜੇ ਵਿਕਾਰ ਰੂਪੀ ਜੰਮ ਇਹ, ਸਾਨੂੰ ਇਹ ਇਸ਼ਾਰਾ ਵੀ ਬਹੁਤ ਸਾਰੀ ਥਾਵਾਂ ਤੇ ਮਿਲ ਜਾਏਗਾ ਕਿ ਇਹ ਪੰਜ ਵਿਕਾਰ ਜਿਹੜੇ ਨੇ ਇਹ ਮਨੋ ਜੰਮ ਦਾ ਰੂਪ ਨੇ ਆਤਮਕ ਜੀਵਨ ਵਾਸਤੇ, ਫਿਜ਼ੀਕਲ ਜੀਵਨ ਵਾਸਤੇ ਨਹੀਂ। ਵਿਕਾਰ ਸਾਡੇ ਆਤਮਕ ਜੀਵਨ ਦੇ ਜੰਮ ਨੇ ਤੇ ਜਿਹੜੇ ਕਹਿੰਦੇ ਜੰਮ ਜਿਹੜਾ ਇਹਨਾਂ ਕਹਿੰਦੇ ਜੰਮ ਕਾੜ ਲਹੇਗਾ ਸਾਹ ਹੈ, ਵੀ ਜਿਸ ਤਰ੍ਹਾਂ ਫਿਜ਼ੀਕਲ ਜੀਵਨ ਵਿੱਚੋਂ ਸਾਹ ਨਿਕਲ ਜਾਏ ਤੇ ਫਿਜ਼ੀਕਲ ਜੀਵਨ ਖਤਮ, ਐਸੀ ਤਰੀਕੇ ਦੇ ਨਾਲ ਜਿਹੜੇ ਇਹ ਵਿਕਾਰ ਨੇ ਨਾ ਉਹ ਸਾਡੇ ਆਤਮਕ ਜੀਵਨ ਦਾ ਗਲਾ ਘੋੜ ਦਿੰਦੀਆਂ ਨੇ। ਬਹੁਤ ਸਾਨੂੰ ਆਤਮਕ ਤੌਰ ਤੇ ਅੰਤਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮੇ ਜੇ ਮਰੇ, ਸਾਡੀ ਐਸੀ ਹਾਲਤ ਕਰ ਦਿੰਦੇ ਨੇ। ਹਾਂਜੀ ਵੀਰ ਜੀ, ਭੁਪਿੰਦਰ ਵੀਰ ਜੀ ਪਹਿਲਾਂ ਸੁਖਵਿੰਦਰ ਦੀ ਕਰਨ ਪਲੀਜ਼। ਸੁਖਵਿੰਦਰ ਵੀਰ ਜੀ ਆਪ ਪਰਮ ਕਰਿਆ ਜੀ, ਆਪ ਜੀ ਦੀ ਆਡੀਓ ਆਫ ਹੈ। ਸੁਖਵਿੰਦਰ ਵੀਰ ਜੀ ਮਨਮੁਖ ਜੋ ਸ਼ਬਦ ਨਾ ਪਛਾਣੇ, ਇੱਥੇ ਸਾਨੂੰ ਦ੍ਰਿੜ ਕਰਨ ਦੀ ਗੱਲ ਹੈ ਕਿ ਕੋਈ ਵੀ ਇਨਸਾਨ ਪਹਿਲਾਂ ਮਨਮੁਖ ਨਹੀਂ ਬਣਦਾ ਤਾਂ ਕਰਕੇ ਉਹ ਸ਼ਬਦ ਨੂੰ ਨਾ ਪਛਾਣਦਾ, ਇਸ ਕਰਕੇ ਨਹੀਂ ਕਿ ਉਹ ਮਨਮੁਖ ਹੈ ਇਸ ਲਈ ਉਹ ਸ਼ਬਦ ਦੀ ਪਛਾਣ ਨਹੀਂ ਕਰ ਰਿਹਾ। ਨਹੀਂ, ਸਤਿਗੁਰੂ ਸਮਝਾ ਰਹੇ ਨੇ ਕਿ ਮੈਂ ਜਦੋਂ ਸ਼ਬਦ ਦੀ ਪਛਾਣ ਨਹੀਂ ਕਰਦਾ ਤਾਂ ਉਹ ਐਕਟ ਮੇਰਾ ਮਨਮੁਖ ਵਾਲਾ ਐਕਟ ਹੋ ਜਾਂਦਾ। ਸ਼ਬਦ ਨੂੰ ਨਾ ਕੋਈ ਮਨੁੱਖ ਮਨਮੁਖ ਨਹੀਂ ਹੁੰਦਾ, ਕੋਈ ਮਨੁੱਖ ਗੁਰਮੁਖ ਨਹੀਂ ਹੁੰਦਾ, ਅਸੀਂ ਲੇਬਲ ਨਹੀਂ ਲਗਾ ਸਕਦੇ। ਜਦੋਂ ਮੈਂ ਸ਼ਬਦ ਦੀ ਵਿਚਾਰ ਨੂੰ ਨਹੀਂ ਪਸੰਦ ਕਰਦਾ, ਸ਼ਬਦ ਦੀ ਵਿਚਾਰ ਦੇ ਅੰਦਰ ਨਹੀਂ ਤੁਰਦਾ, ਸ਼ਬਦ ਨੂੰ ਨਹੀਂ ਮੰਨਦਾ ਮਨ ਕਰਕੇ ਤਨ ਕਰਕੇ, ਤੇ ਉਸ ਮੇਰਾ ਉਹ ਐਕਟ ਮਨਮੁਖ ਵਾਲਾ ਐਕਟ ਹੈ। ਸਤਿਗੁਰੂ ਜੀ ਦੀ ਨਿਗਾਹ ਵਿੱਚ ਅਸੀਂ ਮਨਮੁਖ ਹਾਂ ਅਗਰ ਅਸੀਂ ਸ਼ਬਦ ਨੂੰ ਨਹੀਂ ਪਛਾਣ ਰਹੇ। ਇਸ ਨੂੰ ਅਸੀਂ ਹੋਰ ਥੋੜਾ ਜਿਹਾ ਸਮਝ ਲਈਏ, ਅਗਰ ਸਾਡੇ ਅੰਦਰ ਸਤਿਗੁਰੂ ਜੀ ਦੇ ਸਿਧਾਂਤਾਂ ਤੋਂ ਇਲਾਵਾ ਹੋਰ ਸਿਧਾਂਤ ਹੈ, ਚਾਹੇ ਅਸੀਂ ਦੇਖਣ ਨੂੰ ਸਿੱਖ ਲੱਗ ਰਹੇ ਹਾਂ, ਚਾਹੇ ਅਸੀਂ ਦੇਖਣ ਨੂੰ ਗੁਰਮੁਖ ਲੱਗ ਰਹੇ ਹਾਂ, ਪਰ ਅਸੀਂ ਆਪਣੇ ਆਪ ਨੂੰ ਗੁਰਮੁਖ ਨਾ ਸਮਝੀਏ, ਸਾਨੂੰ ਬੜੇ ਧਿਆਨ ਨਾਲ ਆਪਣੇ ਅੰਦਰ ਦੀ ਪੜਚੋਲ ਕਰਨੀ ਚਾਹੀਦੀ ਹੈ। ਸਤਿਗੁਰੂ ਦੀ ਡੈਫੀਨੇਸ਼ਨ ਬਿਲਕੁਲ ਕਲੀਅਰ ਹੈ ਸਾਰਿਆਂ ਵਾਸਤੇ, ਕਦੀ ਚੇਂਜ ਨਹੀਂ ਹੋਏਗੀ ਅਗਰ ਅਸੀਂ ਬਹੁਤ ਧਿਆਨ ਨਾਲ ਕਰੀਏ। ਜਿਸ ਨੂੰ ਉੱਪਰ ਬੋਲਣ ਜੋ ਸ਼ਬਦ ਨਾ ਪਛਾਣਿਆ ਉਸਨੂੰ ਥੱਲੇ ਆਖ ਰਹੇ ਨੇ, ਭੈ ਬਿਨ ਗੁਰ ਕੇ ਭੈ ਕੀ, ਭੈ ਤੋਂ ਬਿਨਾਂ ਇਸ ਸੰਸਾਰ ਵਿੱਚ ਕੌਣ ਹੈ। ਗੁਰਬਾਣੀ ਕਹਿੰਦੀ ਭੈ ਤੋਂ ਬਿਨਾਂ ਕੌਣ ਹੈ, ਭੈ ਤੋਂ ਬਿਨਾਂ ਹੈ ਨਿਰਭਉ। ਨਿਰਭਉ ਕੌਣ ਹੈ, ਸੱਚ ਨਾਮ। ਸਤਿਗੁਰੂ ਜੀ ਦੀ ਬਾਣੀ ਇਹ ਭੈ ਤੋਂ ਬਿਨਾਂ ਭਾਵ ਫੀਅਰਲੈਸ ਹੈ, ਸਤਿਗੁਰੂ ਜੀ ਦੀ ਬਾਣੀ ਨੂੰ ਹੀ ਨਿਰਭਉ ਆਖਿਆ ਜਾਂਦਾ ਹੈ, ਸਤਿਗੁਰੂ ਜੀ ਦੇ ਨਾਮ ਨੂੰ ਹੀ ਨਿਰਭਉ ਆਖਿਆ ਜਾਂਦਾ ਹੈ, ਸਤਿਗੁਰੂ ਜੀ ਦੇ ਬਾਣੀ ਨੂੰ ਹੀ ਹੁਕਮ ਆਖਿਆ ਜਾਂਦਾ, ਹੁਕਮ ਹੀ ਸੱਚ ਨੇ, ਇਹੀ ਨਿਰਭਉ ਨੇ। ਭੈ ਤੋਂ ਬਿਨਾਂ ਕਹਿੰਦੇ ਨੇ ਉੱਪਰ ਜਿਸਨੂੰ ਕਹਿ ਰਹੇ ਨੇ ਨਾ ਸ਼ਬਦ ਨਾ ਪਛਾਣਾ, ਉਸੇ ਨੂੰ ਥੱਲੇ ਆਖਦੇ ਨੇ, ਕਹਿੰਦੇ ਤੂੰ ਭੈ ਤੋਂ ਬਿਨਾਂ ਭਾਵ, ਭੈ ਤੋਂ ਬਿਨਾਂ ਕਿਹੜੀ ਵਾਲੀ ਬਾਣੀ ਹੈ, ਭੈ ਤੋਂ ਬਿਨਾਂ ਉਹ ਬਾਣੀ ਹੈ ਸ਼ਬਦ, ਸ਼ਬਦ ਹੀ ਹੈ ਜੋ ਫੀਅਰਲੈਸ ਹੈ, ਜਿਹਦੇ ਵਿੱਚ ਭੈ ਨਹੀਂ ਹੈ। ਔਰ ਕਹਿੰਦੇ ਤੂੰ ਭੈ ਤੋਂ ਬਿਨਾਂ ਸ਼ਬਦ ਦੇ ਨਾਲ ਜੁੜੇਗਾ, ਜਿਸਨੂੰ ਆਖਦੇ ਗੁਰ ਕੇ ਭੈ ਕੀ ਸਾਰ ਨਾ ਜਾਣਾ। ਗੁਰੂ ਹੀ ਹੈ ਜਿਹੜਾ ਨਿਰਭਉ ਹੈ, ਬਾਣੀ ਹੀ ਹੈ ਜਿਹੜਾ ਨਿਰਭਉ ਹੈ, ਗੁਰੂ ਦੀ ਮਤ ਹੀ ਨਿਰਭਉ ਹੈ, ਕੇਵਲ ਇਹ ਭੈ ਤੋਂ ਬਿਨਾਂ ਹੈ। ਅਸੀਂ ਗੁਰੂ ਦੀ ਬਾਣੀ ਨਾਲ ਗੁਰੂ ਦੀ ਮਤ ਨਾਲ ਜਦੋਂ ਜੁੜਦੇ ਹਾਂ ਤਾਂ ਹੀ ਸਾਨੂੰ ਨਿਰਭਉ ਅਵਸਥਾ ਪ੍ਰਾਪਤ ਹੁੰਦੀ ਹੈ, ਸਾਨੂੰ ਸੱਚ ਪ੍ਰਾਪਤ ਹੁੰਦਾ ਹੈ। ਨਹੀਂ ਤਾਂ ਕੀ ਕਹਿੰਦੇ ਨੇ, ਕਹਿੰਦੇ ਜਿਹੜੇ ਸੇ ਮਨਮੁਖ ਦੀ ਉੱਪਰ ਗੱਲ ਕਰ ਰਹੇ, ਕਹਿੰਦੇ ਮਨਮੁਖ ਕੀ ਕਰੇਗਾ, ਕਹਿੰਦਾ ਜੰਮ ਕਾਢ ਲਏਗਾ ਸਾਹ, ਜੰਮ ਵੀ ਮਾਰਦਾ ਹੈ। ਕਿਉਂ ਜੰਮ ਕਿਵੇਂ ਮਾਰਦਾ ਹੈ, ਉੱਪਰ ਇਹਨੂੰ ਐਕਸਪਲੇਨ ਕਰਕੇ ਕਹਿੰਦੇ ਇਹਨੂੰ ਦੂਜਾ ਭਾਵ ਵਰਤਾਂਦਾ ਮਨਮੁਖ। ਮਨਮੁਖ ਪੂਰੇ ਅੰਦਰ ਦੂਜਾ ਭਾਵ ਵਰਤਾਂਦਾ ਹੈ, ਦੂਜਾ ਭਾਵ ਨੂੰ ਹੀ ਜੰਮ ਆਖਿਆ ਗਿਆ ਹੈ। ਕਹਿੰਦੇ ਜੰਮ ਕਿ ਦੇਖੋ ਗੁਰਬਾਣੀ ਵਿੱਚ ਦੋ ਤਰ੍ਹਾਂ ਦਾ ਮ੍ਰਿਤਕ ਹੈ, ਜਿਹੜਾ ਕੋਈ ਜਮਾਂ ਦੇ ਵੱਸ ਪੈਂਦਾ ਹੈ ਉਹ ਵੀ ਮ੍ਰਿਤਕ ਹੁੰਦਾ ਹੈ, ਉਹ ਸਤਿਗੁਰੂ ਜੀ ਦੇ ਸ਼ਬਦ ਦੇ ਵਿੱਚ ਜਿਹੜੇ ਸ਼ਰਨ ਵਿੱਚ ਆਉਂਦਾ ਸਤਿਗੁਰੂ ਜੀ ਉਸਨੂੰ ਵੀ ਮ੍ਰਿਤਕ ਬਣਾਉਂਦੇ ਨੇ, ਉਸਨੂੰ ਵੀ ਮਾਰ ਦਿੰਦੇ ਨੇ। ਦੋਨੋਂ ਪੱਖ ਸਤਿਗੁਰੂ ਜੀ ਗੁਰਬਾਣੀ 'ਚ ਐਕਸਪਲੇਨ ਕਰਦੇ ਨੇ। ਕਹਿੰਦੇ ਇੱਕ ਤਾਂ ਹੈਗਾ ਕਿ ਜਿੰਨੀ ਸ਼ਬਦ ਸਤਿਗੁਰੂ ਜਿੰਨੀ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਅੰਤਰ ਗਿਆਨ ਨਾ ਆਇਓ, ਮ੍ਰਿਤਕ ਹੈ ਸਿੰਘਾ। ਕਹਿੰਦੇ ਮ੍ਰਿਤਕ ਹੈ ਸੰਸਾਰ, ਕਹਿੰਦੇ ਉਹ ਵੀ ਮ੍ਰਿਤਕ ਹੈ। ਜੰਮ ਨੂੰ ਆਪਾਂ ਕਹਿੰਦੇ ਨੇ ਨਾ
ਹੋਮੈ ਨਾਵੈ ਨਾਲ ਵਿਰੋਧ ਹੈ ਦੋਏ ਨਾ ਵਸੈ ਇੱਕ ਤਾਂ ਜਾਂ ਤਾਂ ਸਾਡੇ ਸਰੀਰ ਦੇ ਅੰਦਰ ਹੋਮੈ ਵਾਲੀ ਮੱਤ ਰਹਿ ਸਕਦੀ ਹੈ, ਦੂਜੇ ਭਾਉ ਵਾਲੀ ਮੱਤ ਰਹਿ ਸਕਦੀ ਹੈ, ਜਾਂ ਸਤਿਗੁਰੂ ਦੀ ਮੱਤ ਜਿਸਨੂੰ ਭੈ ਬਿਨ ਵਾਲੀ ਮੱਤ ਕਹਿ ਰਹੇ ਨੇ, ਨਿਰਭਉ ਮੱਤ ਨਿਰਭਉ ਸੱਚ ਸਾਡੇ ਅੰਦਰ ਵੱਸ ਸਕਦਾ ਹੈ, ਨਿਰਭਉ ਨਾਮ ਰਹਿ ਸਕਦਾ ਹੈ। ਜਮਾਂ ਵਾਲੀ ਮੱਤ ਵੀ ਸਾਨੂੰ ਅਗਿਆਨਤਾ ਵਿੱਚ ਮਾਰਦੀ ਹੈ, ਸਾਡੇ ਪੂਰੇ ਬੋਡੀ ਪਾਰਟਸ ਵਿੱਚ ਫਿਰ ਅਗਿਆਨਤਾ ਹੀ ਵੰਡਦਾ ਹੈ ਉਹ ਮਨ। ਤੇ ਸਤਿਗੁਰੂ ਫਿਰ ਕੀ ਕਰਦਾ ਹੈ, ਜਿਹੜਾ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ, ਜਿਹੜਾ ਸ਼ਬਦ ਨੂੰ ਪਛਾਣ ਲੈਂਦਾ ਹੈ, ਗੁਰੂ ਦੇ ਭੈ ਦੀ ਸਾਰ ਜਾਣ ਲੈਂਦਾ ਹੈ, ਸਤਿਗੁਰੂ ਉਹਨੂੰ ਵੀ ਮ੍ਰਿਤਕ ਬਣਾਉਂਦੇ ਨੇ। ਸਤਿਗੁਰੂ ਜੀ ਉਸਨੂੰ ਵੀ ਆਖਦੇ ਨੇ ਮ੍ਰਿਤਕ ਭਏ ਦਸੈ ਬੰਦ ਛੋਟੇ, ਉੱਥੇ ਵੀ ਮ੍ਰਿਤਕ ਬਣਾਉਂਦੇ ਨੇ ਸਤਿ ਉਹਦੇ, ਉਹ ਜਿਹੜੇ ਦਸੋ ਤ੍ਰਿਪਾਵ ਬੇਅੰਤ ਬੰਧਨ ਜਿਹੜੇ ਇਹਨਾਂ ਨੇ ਜਮਾਂ ਨੇ ਪਾਏ ਸੀ, ਉਹਨਾਂ ਨੂੰ ਸਤਿਗੁਰੂ ਜੀ ਉੱਥੋਂ ਵੀ ਉਹਨਾਂ ਨੂੰ ਮਾਰਦੇ ਨੇ, ਉਹ ਸਾਰਿਆਂ ਨੂੰ ਮਾਰਦੇ ਨੇ। ਮ੍ਰਿਤਕ ਭਏ ਦਸੈ ਬੰਦ ਛੋਟੇ, ਮਿੱਤਰ ਭਾਈ ਸਭ ਛੋੜੇ, ਪਰ ਕਦੋਂ ਕੈਤ ਕਬੀਰਾ ਜੋ ਹਰ ਤਿਆਵੈ ਜੀਵਤ ਬੰਧਨ, ਸਤਿਗੁਰੂ ਜੀ ਉਹਨੂੰ ਵੀ ਮ੍ਰਿਤਕ ਕਰ, ਸਤਿਗੁਰੂ ਦਾ ਨਾਮ ਵੀ ਮ੍ਰਿਤਕ ਕਰਦਾ ਹੈ, ਹੋਮੈ ਵਾਲੀ ਮਤ ਦੁਰਮਤ ਦੂਜਾ ਭਾਉ ਵੀ ਮ੍ਰਿਤਕ ਕਰਦਾ ਹੈ। ਜਦੋਂ ਅਸੀਂ ਸਤਿਗੁਰੂ ਜੀ ਦੀ ਨਿਰਭੈ ਵਾਲੀ ਗੁਣ ਨਿਰਭੈ ਹੋਏ ਕਹਿ ਗੁਣ ਰਵੈ, ਜਿਸਨੂੰ ਕਬੀਰ ਜੀ ਆਖਦੇ ਨੇ, ਕਬੀਰ ਐਸਾ ਏਕ ਆਦ ਜੋ ਜੀਵਤ ਮ੍ਰਿਤਕ ਹੋਏ, ਨਿਰਭੈ ਹੋਏ ਕਹਿ ਗੁਣ ਰਵੈ ਜਤ ਪੇਖੋ ਤਤ ਸੋਏ। ਜਦੋਂ ਅਸੀਂ ਨਿਰਭੈ ਹੋ ਕੇ ਸਤਿਗੁਰੂ ਜੀ ਦੇ ਗੁਣਾਂ ਨੂੰ ਆਪਣੇ ਅੰਦਰ ਵਸਾਉਂਦੇ ਹਾਂ, ਗੁਣਾਂ ਦੇ ਵਿੱਚ ਜੀਵਨ ਬਤੀਤ ਕਰਨ ਲੱਗਦੇ ਨੇ, ਉਸ ਨੂੰ ਵੀ ਸਤਿਗੁਰੂ ਆਖਦੇ ਨੇ ਗੁਣ ਰਵੈ ਨੂੰ ਹੀ ਏਕ ਆਦਿਕ ਕਹਿੰਦੇ। ਕਹਿੰਦੇ ਜਿਹੜਾ ਵੀ ਮਨੁੱਖ ਗੁਣ ਨੂੰ ਰਵੇਗਾ ਕਹਿੰਦਾ ਉਹ ਜੀਵਤ ਮ੍ਰਿਤਕ ਹੋ ਜਾਏ। ਜਮਾਂ ਵਾਲਾ ਨਹੀਂ, ਸਤਿਗੁਰੂ ਵੀ ਸਾਹ ਕੱਢਦਾ ਹੈ, ਸਤਿਗੁਰੂ ਜੀ ਵੀ ਸਾਹ ਕੱਢਦੇ ਨੇ। ਇਸੀ ਸ਼ਬਦ ਵਿੱਚ ਅੱਗੇ ਬੰਦ ਵਿੱਚ ਆਏਗਾ, ਜਮ ਵੀ ਸਾਹ ਕੱਢਦਾ ਹੈ ਪਰ ਸਤਿਗੁਰੂ ਜੀ ਵੀ ਸਾਹ ਕੱਢਦੇ ਨੇ। ਸਤਿਗੁਰੂ ਜੀ ਜਮਾਂ ਵਾਲਾ ਸਾਹ ਕੱਢ ਲਏ ਨੇ, ਭਾਵ ਜੀਵਤ ਮ੍ਰਿਤਕ ਵਾਲਾ ਬੰਧਨਾਂ ਵਾਲਾ ਵਿਕਾਰਾਂ ਦਾ ਸਾਹ ਕੱਢਦੇ ਨੇ, ਉਹਨਾਂ ਨੂੰ ਮਾਰ ਦਿੰਦੇ ਨੇ, ਭਾਵ ਵਿਕਾਰਾਂ ਦਾ ਸਾਹ ਕੱਢ ਕੇ ਉਹਨਾਂ ਨੂੰ ਮਾਰ ਦਿੰਦੇ ਨੇ। ਤੇ ਜਮ ਕੀ ਕਰਦਾ, ਜਿਹੜੇ ਅੰਦਰ ਸਾਡੇ ਅੰਦਰ ਜੀਵਤ ਵਾਲਾ ਜੀਵਤ ਮ੍ਰਿਤਕ ਹੋਏ, ਅਸੀਂ ਸਤਿਗੁਰੂ ਦੀ ਮੱਤ ਨਾਲ ਜਿਹੜੇ ਜੀਵਾਲ ਪੈਂਦੇ ਨੇ, ਜਿਸ ਨੂੰ ਸਤਿਗੁਰੂ ਆਖਦੇ ਨੇ ਮ੍ਰਿਤਕ ਕੋ ਜੀਵਾਲਣਹਾਰ, ਸਤਿਗੁਰੂ ਜੀ ਆਪਣੀ ਸਿੱਖਿਆ ਨਾਲ ਸਾਨੂੰ ਮਰਿਆਂ ਨੂੰ ਜੀਵਾਲ ਦਿੰਦੇ ਨੇ। ਪਰ ਜਦੋਂ ਅਸੀਂ ਸਤਿਗੁਰੂ ਜੀ ਦੀ ਮੱਤ ਨੂੰ ਛੋੜ ਦਿੰਦੇ ਹਾਂ ਤਾਂ ਜਮ ਬਿਰਤੀ ਸਾਡੇ ਚ ਹਾਵੀ ਹੋ ਜਾਂਦੀ ਹੈ, ਦੂਜਾ ਪਾਓ ਦੁਰਮਤ ਹੈਵੀ ਹੋ ਜਾਂਦੀ। ਦੁਰਮਤ ਸਾਡਾ ਫਿਰ ਉਹ ਵਾਲਾ ਸਤਿਗੁਰੂ ਜੀ ਦੀ ਮੱਤ ਵਾਲੇ ਜਿਹੜੇ ਸਾਡੇ ਵਿਚਾਰ ਆ ਉਹਨਾਂ ਨੂੰ ਮਾਰ ਦਿੰਦੇ ਨੇ, ਉਸਨੂੰ ਆਖਦੇ ਨੇ ਸਤਿਗੁਰੂ ਜੀ ਕਬੀਰ ਐਸਾ ਏਕ ਆਦਿ ਜੋ ਜੀਵਤ ਮ੍ਰਿਤਕ ਹੋਏ, ਨਿਰਭੈ ਹੋਏ ਕਹਿ ਗੁਣ ਰਵੈ। ਇਸੀ ਨੂੰ ਆਖਦੇ ਨੇ ਭੈ ਬਿਨ ਕਿਉਂ ਨਿਰਭਉ ਸੱਚ ਪਾਈ, ਅਸੀਂ ਨਿਰਭੈ ਹੋ ਕੇ ਨਿਰਭਉ ਸੱਚ ਨੂੰ ਪ੍ਰਾਪਤ ਕਰਨਾ ਹੈ। ਜਦੋਂ ਅਸੀਂ ਨਿਰਭਉ ਨਾਮ ਦੇ ਨਾਲ ਜੁੜਾਂਗੇ, ਪ੍ਰਾਪਤੀ ਕੀ ਹੋਏਗੀ, ਨਿਰਭਉ ਸੱਚ ਦੇ ਨਾਲ ਜੁੜਾਂਗੇ ਕੀ ਹੋਏਗਾ, ਨਿਰਭਉ ਬਣ ਪ੍ਰਾਪਤ ਹੋ ਜਾਏਗਾ, ਸੱਚ ਪ੍ਰਾਪਤ ਹੋ ਜਾਏਗਾ। ਜਿਸ ਨੂੰ ਕਹਿ ਰਹੇ ਨੇ ਸੱਚ ਪਾਈ ਹੈ, ਆਪਾਂ ਜਿਹੜੇ ਤਕਰੀਬਨ ਰੋਜ਼ ਵਿਚਾਰ ਕਰ ਰਹੇ ਹਾਂ, ਜਿੱਥੇ ਉਸ ਸ਼ਬਦ ਵਿੱਚ ਆਖਦੇ ਨੇ ਮਾਤਾ ਮੱਤ ਵਾਲੇ ਚ ਕਹਿ ਰਹੇ ਨੇ ਸੱਚ ਸੰਤਤ ਕਹੋ ਨਾਨਕ ਜੋਗ, ਸੱਚ ਰੂਪੀ ਪੁੱਤਰ ਪ੍ਰਾਪਤ ਹੋ ਜਾਏਗਾ। ਉਸੀ ਨੂਰੇ ਆਖਦੇ ਨੇ ਨਿਰਭਉ ਪਾਈ ਹੈ, ਸੱਚ ਪਾਈ ਹੈ। ਜਦੋਂ ਅਸੀਂ ਸਤਿਗੁਰੂ ਦੇ ਸ਼ਬਦ ਨੂੰ ਪਛਾਣ ਕੇ ਉਹਦੇ ਨਾਲ ਜੁੜ ਜਾਵਾਂਗੇ, ਸਾਨੂੰ ਨਿਰਭਉ ਭਾਵ ਸੱਚ ਪ੍ਰਾਪਤ ਹੋ ਜਾਵੇਗਾ। ਹਾਂਜੀ ਜੀ, ਆਪ ਜੀ ਨੇ ਬੜਾ ਅੱਛਾ ਸਮਝਾਇਆ ਹੈਗਾ ਕਿ ਸਤਿਗੁਰੂ ਜੀ ਵੀ ਸਾਹ ਕੱਢਦੇ ਹੈਗੇ, ਬਿਲਕੁਲ ਬਹੁਤ ਖੂਬਸੂਰਤੀ ਨਾਲ ਸਮਝਾਇਆ ਆਪਨੇ ਜੀ। ਭੁਪਿੰਦਰ ਵੀਰ ਜੀ, ਹਾਂਜੀ ਬਹੁਤ ਅੱਛੇ ਸੁਖਵਿੰਦਰ ਜੀ, ਇਹ ਜਿਹੜੀਆਂ ਅਸੀਂ ਡਿਫਰੈਂਟ ਟੈਂਜੈਂਟਸ ਲੈ ਕੇ ਡਿਫਰੈਂਟ ਡਾਇਮੈਂਸ਼ਨਸ ਲੈ ਕੇ ਅਸੀਂ ਸ਼ਬਦ ਨੂੰ ਐਕਸਪਲੋਰ ਕਰਦੇ ਹਾਂ ਨਾ, ਇਹਦੇ ਨਾਲ ਸਾਨੂੰ ਬੜੀਆਂ ਸਾਰੀਆਂ ਹੋਰ ਟਰਮਸ ਦੇ ਬਾਰੇ ਵੀ ਕਾਫੀ ਸਮਝ ਆਉਂਦੀ ਹੈ। ਗ੍ਰੇਟ, ਅਸੀਂ ਇਹਦੇ ਚੋਂ ਇੱਕ ਪੁਆਇੰਟ ਹੁਣ ਸਮਝਾਂਗੇ ਕਿ ਪ੍ਰੈਕਟੀਕਲ ਅਪਲਾਈ ਕਰਨ ਵਾਸਤੇ, ਮੈਂ ਕਿਸੇ ਨੂੰ ਕਰੈਕਟ ਨਹੀਂ ਕਰਦਾ, ਮੈਂ ਸਿਰਫ ਪ੍ਰੈਕਟੀਕਲ ਅਪਲਾਈ ਕਰਨ ਵਾਸਤੇ ਐਂਗਲ ਸਮਝਣ ਦਾ ਯਤਨ ਕਰਦਾ। ਸੇ ਸਨਮੁਖ ਜੋ ਸ਼ਬਦ ਨਾ ਪਛਾਣ ਹੈ, ਸ਼ਬਦ ਮੇਰੇ ਅੰਦਰ ਹੈ, ਹਰ ਕਿਸੇ ਦੇ ਅੰਦਰ ਰੱਬ ਜੀ ਵਸਦੇ ਨੇ, ਉਹਨਾਂ ਦਾ ਸੁਨੇਹਾ ਜਿਹੜਾ ਹੈ ਉਹ ਸੁਨੇਹੇ ਦੇ ਅਕੋਰਡਿੰਗ ਚੱਲੋ, ਉਹਨੂੰ ਰਜ਼ਾਤ ਚੱਲਣਾ ਕਹਿੰਦੇ ਨੇ। ਅੱਛਾ, ਇਸ ਸਾਰੀ ਸ੍ਰਿਸ਼ਟੀ ਚ ਇੱਕੋ ਹੀ ਇੱਕ ਚੀਜ਼ ਹੈ ਵਾਹਦ, ਇੱਕੋ ਹੀ ਇੱਕ ਐਂਟੀਟੀ ਹੈ ਜੋ ਰਜ਼ਾ ਤੇ ਨਹੀਂ ਚੱਲਦੀ, ਉਹ ਹੈ ਮੇਰਾ ਮਨ। ਇਸ ਕਰਕੇ ਮਨ ਨੂੰ ਕਿਹਾ, ਮਨ ਮੇਰੇ ਸਤਿਗੁਰ ਕਹਿ ਪਾਣ ਚ, ਮਨ ਨੂੰ ਕਿਹਾ ਹੁਕਮ ਰਜਾਈ ਚੱਲਣਾ, ਉਹ ਹੁਕਮ ਰਜਾਈ ਚੱਲੇਗਾ ਤੇ ਕੁੜਿਆਲ ਤੋਂ ਤਿਆਰ ਬਣ ਜਾਏਗਾ। ਸੋ ਸ਼ਬਦ ਨਾ ਪਛਾਣ ਹੈ, ਜਿਹੜਾ
जीड़ा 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 ख्याल मैनू हर्डल बनता है, रुकावट बनता है अंदर दे शब्द नू, अंदर दे हुकम नियम नू समझण दा। अंदर दा की है शब्द, शब्द नू पछाणन वास्ते जेड़ा जेड़ा मेरा ख्याल रुकावट पांदा है ना, वो सारे मनमुख दे लक्षण ने। इते मनमुख दे खखे नू औंकड़ नू जे असी प्लूरल समझिए ਤਾਂ ਮੇਰੇ ਲੱਖਾਂ ਖਿਆਲ ਹੁਣ ਆਈਡੈਂਟੀਫਾਈ ਕਰਾ ਰਹੇ ਨੇ ਮੈਨੂੰ ਕਿ ਉਹ ਮੇਰੇ ਉਹ ਵਾਲੇ ਖਿਆਲ, ਮਨ ਹੁਣ ਸਮਝ ਰਿਹਾ ਓ ਮਾਈ ਗੋਡ ਮੈਂ ਕਸ਼ਮਕਸ਼ੀ ਚ ਰਹਿੰਦਾ ਹਾਂ, ਕਨਫਿਊਜ਼ ਰਹਿੰਦਾ ਇਧਰ ਜਾਊਂ ਕਿ ਉਧਰ ਜਾਊਂ। ਹੁਣ ਉਹਨੂੰ ਸਮਝਾ ਰਹੇ ਨੇ, ਉਹਨੂੰ ਸਮਝ ਆ ਰਹੀ ਹੈ ਕਿ ਉਹ ਵਾਲੇ ਖਿਆਲ ਮਨਮੁੱਖ ਖਿਆਲ ਹੁੰਦੇ ਨੇ ਜਿਨ੍ਹਾਂ 'ਚ ਮੈਂ ਮਨ ਕੀ ਮਤ ਦੀ ਮੰਨਦਾ। ਮਨ ਕੀ ਮਤ ਕੁੜਿਆਰ ਮਤ ਹੁੰਦੀ ਹੈ, ਮਨ ਕੀ ਮਤ ਜਮਾ ਵਾਲੀ ਮਤ ਹੁੰਦੀ ਹੈ। ਮਨ ਕੀ ਮਤ ਦੇ ਜਿਹੜੇ ਜਿਹੜੇ ਖਿਆਲ ਹਨ ਨਾ, ਉਹ ਸਾਰੇ ਮਨਮੁੱਖ ਹਨ। ਸੁਖਵਿੰਦਰ ਜੀ ਨੇ ਇੱਕ ਪੁਆਇੰਟ ਬੜਾ ਸੋਹਣਾ ਬੋਲ ਦਿੱਤਾ, ਅਸੀਂ ਕਿਸੇ ਨੂੰ ਗੁਰਮੁਖ ਜਾਂ ਮਨਮੁੱਖ ਲੇਬਲ ਨਹੀਂ ਕਰ ਸਕਦੇ, ਅਸੀਂ ਕਿਸੇ ਨੂੰ ਪੁੰਨੀ ਜਾਂ ਪਾਪੀ ਲੇਬਲ ਨਹੀਂ ਕਰ ਸਕਦੇ। ਇਹ ਕਹਾਵਤਾਂ ਨੇ, ਅਸੀਂ ਕਿਸੇ ਨੂੰ ਸਾਕਤ ਔਰ ਕਿਸੇ ਨੂੰ ਸ਼ਰੀਫ ਲੇਬਲ ਨਹੀਂ ਕਰ ਸਕਦੇ। ਮੈਂ ਆਪਣੇ ਖਿਆਲ ਸੋਚਣਾ ਹੈ, ਜਿਹੜੇ ਮੇਰੇ ਸਾਕਤ ਖਿਆਲ ਹਨ ਉਹੀ ਮੇਰੇ ਮਨਮੁੱਖ ਖਿਆਲ ਹਨ, ਉਹੀ ਮੇਰੇ ਹਨੇਰੇ ਵਾਲੇ ਖਿਆਲ ਹਨ, ਉਹੀ ਮੇਰੇ ਕਾਲਖ ਵਾਲੇ ਖਿਆਲ ਹਨ। ਉਹਨਾਂ ਨੂੰ ਹੀ ਕੁੜਿਆਰ ਕਹਿੰਦੇ ਨੇ, ਉਹਨਾਂ ਨੂੰ ਹੀ ਮੈਲਾਈਨ ਥੋਟਸ ਕਹਿੰਦੇ ਨੇ, ਉਹਨਾਂ ਨੂੰ ਹੀ ਡਿਸੀਟਫੁਲਨੈਸ ਕਹਿੰਦੇ ਨੇ, ਉਹਨਾਂ ਨੂੰ ਹੀ ਬਿਗਾਈਲਿੰਗ ਥੋਟਸ ਕਹਿੰਦੇ ਨੇ। ਸੇਮ ਮਨਮੁੱਖ, ਉਹ ਸਾਰੇ ਖਿਆਲ ਨਾ ਮਨਮੁੱਖ ਖਿਆਲ ਨੇ। ਹੁਣ ਹਰ ਇਨਸਾਨ ਆਪਣੇ ਅੰਦਰ ਝਾਤੀ ਮਾਰ ਸਕੇਗਾ, ਕਿਸੇ ਹੋਰ ਨੂੰ ਲੇਬਲ ਨਹੀਂ ਕਰਾਂਗੇ। ਕਿਉਂਕਿ ਉਹਦੇ ਵਿੱਚ ਖਤਰਾ ਇਹ ਹੈ ਕਿ ਜਦੋਂ ਮੈਂ ਕਦੇ ਵੀ ਕਿਸੇ ਨੂੰ ਲੇਬਲ ਕੀਤਾ ਨਾ, ਗੱਲ ਸਾਂਝ ਕੀਤੀ ਸੀ ਨਾ, ਅਸੀਂ ਦੂਸਰਿਆਂ ਨੂੰ ਮੂਰਖ ਕਹਿ ਦਿੰਦੇ, ਉਹ ਇਹ ਗੱਲ ਸਮਝਦਾ ਨਹੀਂ ਹੈ, ਪਾਗਲ ਹੈ, ਕਰਮ ਕਾਂਡ ਕਰਦਾ ਰਹਿੰਦਾ, ਪਖੰਡ ਕਰਦਾ ਰਹਿੰਦਾ, ਉਹ ਇਹਨਾਂ ਦੇ ਬਿਲਕੁਲ ਅਕਲ ਨਹੀਂ ਹੈ, ਸਾਰੇ ਮੂਰਖ ਨੇ। ਤੇ ਜਦੋਂ ਸਾਡੇ ਨਾਲ ਗੱਲ ਕਰਨ ਔਰ ਸਾਡੀ ਗੱਲ ਨਾ ਸਮਝਣ, ਤਾਂ ਅਸੀਂ ਫਿਰ ਉਹਨਾਂ ਨੂੰ ਹੋਰ ਕਹਿੰਦੇ ਹਾਂ, ਉਹ ਇਹ ਮੂਰਖੇ ਨਾਲ ਨਾ ਲੁਜੀਏ। ਕਿਸੇ ਨੂੰ ਨਹੀਂ ਕਹਿਣਾ ਮੂਰਖ, ਮੇਰਾ ਮਨ ਮੂਰਖ ਹੈ, ਇਸ ਕਰਕੇ ਮਨ ਨੂੰ ਕਿਹਾ ਮਨ ਮੂਰਖ ਅੱਜ ਹੁਣ ਸਮਝਤ। ਕਿਉਂ ਨਹੀਂ ਸਮਝਦਾ? ਜਦੋਂ ਮਨ ਮੂਰਖ ਸਮਝਦਾ ਹੈ ਨਾ, ਸਿੱਧੇ ਪਾਸੇ ਪੈਂਦਾ ਹੈ ਨਾ, ਉਸ ਵੇਲੇ ਕਹਿੰਦਾ ਉਹ ਮੂਰਖ ਕਾਰੇ ਲਾਇਆ। ਕਿਤਨੀ ਨਮਰਤਾ ਦੀ ਅਵਸਥਾ ਆਉਂਦੀ। ਜੋ ਖਿਆਲ ਮੈਨੂੰ ਰੁਕਾਵਟ ਪਾਉਂਦੇ ਹਨ ਉਹ ਮਨਮੁੱਖ ਵਾਲੇ ਖਿਆਲ ਹਨ। ਗੁਰ ਕੇ ਭੈ ਕੀ ਸਾਰ ਨਾ ਜਾਣੇ। ਅੱਛਾ, ਭੈ ਦੇ ਬਾਰੇ ਆਮ ਤੌਰ ਤੇ ਪੂਰੀ ਦੁਨੀਆਂ ਚ ਰੱਬ ਨੂੰ ਨਾ ਪੇਸ਼ ਕੀਤਾ ਹੋਇਆ ਡਰਾਵਨਾ, ਉਹਨੂੰ ਕਹਿੰਦੇ ਨੇ ਡਰਦੀ ਰੱਬ ਰੱਬ ਕਰਦੀ। ਲੋਕੀ ਰੱਬ ਕੋਲੋਂ ਡਰ ਡਰ ਕੇ ਰੱਬ ਰੱਬ ਕਰਦੇ, ਔਰ ਕਹਿ ਦਿੱਤਾ ਰੱਬ ਕੋਲੋਂ ਡਰਨਾ ਚਾਹੀਦਾ ਹੈ। ਗੁਰਬਾਣੀ ਕਹਿੰਦੀ ਹੈ ਰੱਬ ਡਰਾਵਣਾ ਨਹੀਂ ਹੈ, ਰੱਬ ਆਪ ਨਿਰਭਉ ਹੈ, ਤੁਹਾਨੂੰ ਨਿਰਭਉ ਬਣਾਉਣਾ ਚਾਹੁੰਦਾ ਹੈ, ਰੱਬ ਲਵਿੰਗ ਹੈ। ਸੋ ਗੋਡ ਲਵਿੰਗ ਕੋਨਸੈਪਟ ਹੈ ਗੁਰਮਤ ਦਾ। ਸੋ ਜਦੋਂ ਭੈ ਆਏਗਾ ਨਾ, ਜਿਸ ਤਰ੍ਹਾਂ ਇੱਕ ਪੰਕਤੀ ਹੁਣੇ ਹਰਵਿੰਦਰ ਜੀ ਨੇ ਕੋਟ ਕੀਤੀ ਸੀ, ਜਿਨ ਮਨ ਭਾਓ ਤਿਨਾ ਮਨ ਭਾਓ, ਉਹ ਭਾਓ ਦਾ ਮਤਲਬ ਫੀਅਰ ਨਹੀਂ ਹੈ, ਡਰ ਨਹੀਂ ਹੈ, ਉਹ ਇੱਕ ਅੰਡਰਸਟੈਂਡਿੰਗ ਹੈ ਕਿ ਮੰਨ ਲਿਆ ਟ੍ਰੈਫਿਕ ਇਸ ਫੇਸ ਤੇ ਆਉਂਦਾ ਔਰ ਮੈਨੂੰ ਵੀ ਇਸੀ ਫੇਸ ਤੇ ਡਰਾਈਵ ਕਰਨਾ ਹੈ, ਜੇ ਮੈਂ ਪੁੱਠੀ ਚਲਾਵਾਂਗਾ ਤਾਂ ਮੇਰਾ ਨੁਕਸਾਨ ਹੋ ਜਾਏਗਾ, ਮੇਰੇ ਕਾਰਨ ਕਿਸੇ ਹੋਰ ਦਾ ਹੋਏਗਾ ਨਹੀਂ ਹੋਏਗਾ, ਪਹਿਲਾਂ ਮੇਰਾ ਨੁਕਸਾਨ ਹੋ ਜਾਏਗਾ। ਇਫ ਆਈ ਓਵਰ ਰੂਲ ਦਾ ਰੱਬ ਰਜ਼ਾ ਨਿਯਮ ਤਾਂ ਮੇਰਾ ਨੁਕਸਾਨ ਹੈ। ਇਹਨੂੰ ਨਿਰਮਲ ਭਾਉ ਕਹਿੰਦੇ ਨੇ,
ਸੋ ਗੁਰਮਤਿ ਚ ਜਦੋਂ ਵੀ ਰੱਬ ਜੀ ਦੇ ਭਾਉ ਬਾਰੇ ਗੱਲ ਆਏਗੀ ਉਹਨੂੰ ਅਸੀਂ ਸਮਝਣਾ ਹੈ ਕਿ ਐਕਚੁਅਲੀ ਚ ਗੁਰੂ ਸਾਹਿਬ ਇਹਨੂੰ ਨਿਰਮਲ ਭਾਉ ਕਹਿ ਰਹੇ ਨੇ ਨਿਰਮਲ ਭਾਉ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਦੂਰੇ ਹਦੂਰੇ ਕਿਵੇਂ ਦੇਖੀਦਾ ਹਦੂਰਿਆਂ ਚ ਦੇਖੀਦਾ ਗੌਰਮੈਂਟ ਨੇ ਲਾਅ ਬਣਾਇਆ ਹੈ ਇੰਡੀਆ ਵਿੱਚ ਖੱਬੇ ਪਾਸੇ ਕਾਰ ਚਲਾਓ ਅਮਰੀਕਾ ਵਿੱਚ ਰਾਈਟ ਪਾਸੇ ਚਲਾਓ ਤਾਂ ਇੰਡੀਆ ਵਿੱਚ ਗੌਰਮੈਂਟ ਤਾਂ ਨਹੀਂ ਨਾ ਖੜੀ ਆ ਸੜਕ ਤੇ ਅਮਰੀਕਾ ਵੀ ਗੌਰਮੈਂਟ ਨਹੀਂ ਖੜੀ ਹੈ ਪਰ ਕਈ ਕਹਿੰਦੇ ਪੁਲਿਸ ਵਾਲਾ ਨਹੀਂ ਖੜਾ ਰੈਡ ਲਾਈਟ ਕ੍ਰੋਸ ਕਰ ਲੈ ਪੁਲਿਸ ਵਾਲਾ ਖੜਾ ਹੈ ਜਾਂ ਨਹੀਂ ਖੜਾ ਹੈ ਹਰ ਵੇਖਿਆ ਰਾਮ ਅਧੂਰੇ ਮੈਂ ਤੇ ਉਹਦੀ ਸ਼ਰਨ ਵਿੱਚ ਰਹਿੰਦਾ ਮੈਨੂੰ ਰੋਂਗ ਕਰਨਾ ਹੀ ਨਹੀਂ ਇਹਨੂੰ ਨਿਰਮਲ ਭਾਉ ਕਹਿੰਦੇ ਨੇ ਇਹਨੂੰ ਗੁਰ ਕੇ ਪੈ ਕੀ ਗੁਰ ਕੇ ਪੈ ਦਾ ਮਤਲਬ ਨਿਯਮ ਨਿਯਮਾਂ ਦੇ ਅਧੀਨ ਰਹਿਣ ਦੀ ਹੰਬਲਨੈਸ ਓਬੇ ਕਰਨ ਦੀ ਹੰਬਲਨੈਸ ਕਿਉਂਕਿ ਇਹਦੇ ਚ ਮੇਰਾ ਭਲਾ ਗੁਰ ਕੇ ਪੈ ਕੀ ਸਾਰ ਨਾ ਜਾਣੇ ਕੌਣ ਮੇਰੇ ਉਹ ਵਾਲੇ ਖਿਆਲ ਜਿਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਸ਼ਬਦ ਨਾ ਪਛਾਣੇ ਵਾਲੇ ਜਿਹੜੇ ਖਿਆਲ ਮੈਂ ਬਣਾਏ ਹੋਏ ਨੇ ਜਿਹੜੇ ਮੇਰੇ ਆਉਂਦੇ ਨੇ ਮੈਨੂੰ ਸਾਨੂੰ ਸਭ ਨੂੰ ਸਾਈਕੈਟਿਸਟ ਦੀ ਲੈਂਗੁਏਜ ਵਿੱਚ 60,000 ਥੋਟਸ ਪਰ ਡੇ ਆਉਂਦੀਆਂ ਹੋ ਸਕਦਾ ਜ਼ਿਆਦਾ ਆਉਂਦੀਆਂ ਹੋਣਗੀਆਂ ਮੈਂ ਸਿਰਫ ਸੁਣਿਆ ਹੋਇਆ 60,000 ਤਾਂ ਇਸ ਤਰ੍ਹਾਂ ਮੈਨੂੰ ਲੱਖਾਂ 45 ਖਿਆਲ ਵੀ ਤੇ ਆਉਂਦੇ ਨੇ ਰੋਜ਼ ਤੇ ਮੇਰੀ ਜ਼ਿੰਦਗੀ ਕਿਤਨੀ ਸਾਰੀ ਹੈ ਪਰ ਡੇ ਮੈਨੀ ਈਅਰਸ ਮੈਂ ਉਹਦੀ ਸਾਰ ਨਹੀਂ ਜਾਣਦਾ ਸਾਰ ਜਾਣਨ ਦਾ ਮਤਲਬ ਹੁੰਦਾ ਹੈ ਕਿ ਜੇ ਮੈਂ ਉਹਨੂੰ ਫੋਲੋ ਕਰਾਂ ਤਾਂ ਮੈਨੂੰ ਬੈਨੀਫਿਟ ਕਿਤਨਾ ਹੈ ਮੈਂ ਕਿਤਨਾ ਫੀਅਰਲੈਸ ਹੋ ਜਾਵਾਂਗਾ ਮੈਂ ਕਿਤਨਾ ਵਰੀਲੈਸ ਹੋ ਜਾਵਾਂਗਾ ਮੈਂ ਕਿਤਨਾ ਰਿਲੀਵਡ ਰਿਲੈਕਸਡ ਹੋ ਜਾਵਾਂਗਾ ਮੇਰੇ ਭਾਣੇ ਪੈਨਲਟੀ ਹੁੰਦੀ ਹੈ ਕਿ ਨਹੀਂ ਹੁੰਦੀ ਹੈ ਮੈਨੂੰ ਨਹੀਂ ਪਤਾ ਇੰਝ ਤੇ ਜਦੋਂ ਇਹ ਨਿਯਮ ਸਮਝ ਆ ਜਾਣ ਭੈ ਬਿਨ ਕਿਉਂ ਨਿਰਭਉ ਸੱਚ ਪਾਈਏ ਜੇ ਇਹ ਨਹੀਂ ਸਮਝਿਆ ਕਿ ਅਧੀਨ ਰਹਿਣਾ ਜਿਹਦੇ ਅਧੀਨ ਅਸੀਂ ਰਹਿਣਾ ਨਾ ਉਹਨੂੰ ਕੁਦਰਤ ਦੇ ਨਿਯਮ ਕਹਿੰਦੇ ਨੇ ਜਿਹਦੇ ਅਧੀਨ ਅਸੀਂ ਰਹਿਣਾ ਉਹਨੂੰ ਹੁਕਮ ਰਜ਼ਾਈ ਚੱਲਣਾ ਕਹਿੰਦੇ ਨੇ ਉਹ ਸਾਰੇ ਕੁਦਰਤ ਦੇ ਖਰੇ ਸੱਚੇ ਨਿਯਮ ਇਨਐਵੀਟੇਬਲ ਉਹਨਾਂ ਨੂੰ ਉਹਨਾਂ ਦੀ ਸਾਰ ਸਮਝਦੇ ਆ ਉਹਨਾਂ ਨੂੰ ਸਮਝਣ ਵਾਸਤੇ ਅੰਦਰ ਦੀ ਜਿਹੜੀ ਸਾਡੀ ਆਵਾਜ਼ ਆਉਂਦੀ ਹੈ ਨਾ ਉਹਨੂੰ ਸ਼ਬਦ ਪਛਾਣਨਾ ਕਹਿੰਦੇ ਆ ਸਾਰ ਜਾਣ ਜਾਂਦੇ ਹਾਂ ਜਦੋਂ ਉਹ ਨਾ ਸਮਝੋ ਤਾਂ ਨਿਰਭਉ ਸੱਚ ਪਾਈਏ ਨਹੀਂ ਬਣੇਗਾ ਤਾਂ ਫਿਰ ਜਮ ਕਾਢ ਲਏਗਾ ਸਾਹਾ ਹੀ ਬਾਰ ਬਾਰ ਇਹ ਗੱਲਾਂ ਡਿਸਕਸ ਕਰਨੀ ਹੈ ਕਿ ਸਾਰੀ ਦੁਨੀਆ ਬਾਣੀ ਦੇ ਅਰਥ ਮਰਨ ਤੋਂ ਬਾਅਦ ਵਾਲੇ ਜਮਦੀ ਕਰਦੀ ਹੈ ਗੁਰਬਾਣੀ ਚ ਜਿੱਥੇ ਵੀ ਜਮ ਆਏਗਾ ਅਸੀਂ ਪ੍ਰੈਜੈਂਟ ਟੈਂਸ ਵਿੱਚ ਮੇਰੇ ਨੈਗੇਟਿਵ ਥੋਟਸ ਨੂੰ ਜਮ ਕਵਾਂਗੇ ਤੇ ਜੇ ਮੈਂ ਸਤਿਗੁਰ ਦੀ ਮਤ ਲੈ ਲਾਂ ਜਮ ਕੰਕਰ ਨੇੜ ਨਾ ਆਇਆ ਭੈੜਾ ਖਿਆਲ ਤੋਂ ਮੈਂ ਰਹਿੰਦਾ ਹੀ ਦੂਰ ਹਾਂ ਸਾਕਤ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ ਜਮ ਕੰਕਰ ਨੇੜ ਨਾ ਆਇਆ ਜਿਹਨੂੰ ਮੈਂ ਜੀਵਨ ਸਮਝਿਆ ਹੋਇਆ ਨਾ ਉਹ ਮੇਰਾ ਬਿਗਾਈਲਿੰਗ ਡਿਸੀਟਫੁੱਲ ਧੋਖੇਬਾਸ ਔਰ ਕੀ ਕਹਿੰਦੇ ਨੇ ਹਿਪੋਕ੍ਰੇਟ ਵਾਲਾ ਜੀਵਨ ਹੈ ਉਹਨੂੰ ਤੇ ਜੀਵਨ ਕਹਿੰਦੇ ਹੀ ਨਹੀਂ ਨੇ ਮਤ ਕੋਈ ਜਾਣੇ ਜਗ ਜੀਵਦਾ ਦੂਜੇ ਭਾਈ ਮੁਹੀਆਸ ਉਹਨੂੰ ਜੀਵਨ ਕਹਿੰਦੇ ਨਹੀਂ ਤੂੰ ਜਿਹਨੂੰ ਮਨਮੁਖੀ ਖਿਆਲਾਂ ਵਾਲੇ ਸਟੈਂਡਿੰਗ ਬਣਾ ਕੇ ਝੂਠਾ ਜੀਵਨ ਜਿਹੜਾ ਬਣਾਇਆ ਹੋਇਆ ਨਾ ਇਹ ਵਾਲੇ ਸਾ ਜਮ ਕੱਢ ਲੈਂਦਾ ਇਕਦਮ ਆਤਮਕ ਮੌਤ ਹੋ ਜਾਂਦੀ ਹੈ ਇਹ ਵਾਲੇ ਸਾ ਨੱਕ ਨਾਲ ਲੈ ਕੇ ਹਾਰਟ ਚਲਾਉਣ ਵਾਲੇ ਸਾਹ ਨੂੰ ਨਹੀਂ ਕਹਿੰਦੇ ਨੇ ਜਮ ਕਾਢ ਲਏਗਾ ਸਾਹਾ ਹੈ ਸਾਹਾ ਦਾ ਮਤਲਬ ਇਹ ਵਾਲੀ ਨੱਕ ਨਾਲ ਲੈਣ ਵਾਲੀ ਬ੍ਰੈਥ ਦੀ ਗੱਲ ਨਹੀਂ ਚੱਲ ਰਹੀ ਤੂੰ ਜਿਸ ਝੂਠੇ ਜੀਵਨ ਨੂੰ ਜੀਵਨ ਸਮਝਿਆ ਹੈ ਇਹ ਵਾਲੇ ਸਾ ਜਮ ਕੱਢ ਲੈਂਦਾ ਇਕਦਮ
जित वेला विसरै मेरा स्वामी तित वेला मर जाए जियो मेरा गल्ला उपर तपावस ना होवी विष खादी तत्काल मर जाए भाई साहब उसी टाइम मर जाते अंदर से स्वास्थ्य तो आते रहते हैं तुम्हारे देखने में तो हार्ट बीट चल रही है डॉक्टर ने नब्ज देख के बता दिया ये बंदा मरा नहीं है पर अंदर से मर गया है इसने अपनी आत्मा को मार दिया है इसने अपने जमीर को मार दिया है इसने अपने अंदर के भगवान को ही मार दिया है सुनता ही नहीं है उसकी सो विष खादी तत्काल मर जाए पॉइजनस थॉट्स खा दिया ना इनू ही कहते हैं जम काट लेगा साहा है लेगा ना तो फ्यूचर टेंस मरण तो बाद वाला नहीं है लेंदा ही है काट ही लेंदा है इमीडिएटली एकर करे सो एकर पाए मंदा सोचिया तू डिस्टर्ब हो गया नाउ यू आर नॉट बैलेंस्ड उन बारो बारो दिखा जो मर्जी कर जितना मर्जी दिखावा कर ले अंदरों तू गया सो एना एदे एदे प्रैक्टिकल अर्थ ठीक है मैं ना ज्यादा पंक्तियां जो अस कंप्यूटर खोलिए ना कंप्यूटर ते भरिए जम 4000 पंक्तियां आ जाएगियां कंप्यूटर ते खोलिए पै पौ आ जाएगियां पर सारी सुनन वाली संगत नाल नम्रता नाल मैं शेयरिंग कर रहा कि सोचना ए है कि जिस तरह मान लिया गड्डी दा कांटा होंदा है ना ए दिल्ली तो गड्डी जा रही है कांटा बदल गया ते गड्डी चंडीगढ़ पहुंच गई कांटा इस पासे होया ते गड्डी पंजाब पहुंच गई अमृतसर पहुंच गई जरा कांटा बदले है ना ये डिपेंड करता है तुसी उस दे अर्थ बाहरले समझते हो के अंदरले समझते हो कांटा जिथे बदलता है तुसी रब बाहरला समझते हो के अंदरला समझते हो कांटा बदलता है तुसी बाहर दे लिखे हुए लफ्जा नू शब्द गुरु कहते हो या जरा मेरी मन की सुरत अंदरों समझेगी और उन्हें फॉलो करेगी तुन में ध्यान करेगी उन्हें शब्द कहते हो इतो ही ना गड्डी का कांटा बदल जाएगा फॉर एग्जाम्पल असी सारिया ने पंक्ति सुनी है पढ़ी है लखां करोड़ां वारी तुसी सारे रोज शामी जपजी साहब 5 बजे सुन रहे हो लाइव टेलीकास्ट हो रहा है या यूट्यूब ते पेश होंदा ही है और मैं जिस पक्षों सांझ कीता है ना सिर्फ वो वाला एंगल सुनना है मनना नहीं है कि भुपिंदर सिंह ने अर्थ किए ने सानू मनने पैणगे नहीं सिर्फ सुनना है ध्यान नाल ए केड़े वाला एंगल है कांटा बदल गया किधर जा रही है गाड़ी उस एंगल को गाड़ी इधर जा रही है अगर इस वाले ट्रैक पे जा रही है तो हम ये समझते हैं भगवान जिसको मर्जी कीड़ा बना देता है और दोषी बना देता जे गाड़ी दा कांटा इथो बदल के एन सोचिए कि कीटा अंदर कीट कर दोषी दोष तरे रब मनु दोषी करदा है कीड़िया वाली भैड़ी सोचनी वाली जीवनी या मेरा मन मेरे मन दे मन मुखी ख्याल मेरे मन दे जमा वाले ख्याल तां असीं इहदे अर्थ सांझ कीते कीटा अंदर कीट कर दोषी दोष तरे रब मनु कीड़ा बना के दोषी नहीं ठहरांदा दरअसल मेरा मन मेरे कोलों विष्टा के कीड़े वाली नीनी मंदी नीच सोचनी वाली जीवनी वाले कर्म करांदा है कीटा दर कीट कर दोषी मेरा मन कांटा बदल गया हम सोच रहे थे भगवान को दोषी ठहराता है तो जो दोष करे जा रहे हैं वो कह रहे हैं हमारे बस में आई नहीं है तुम कहते भगवान कराता है ए कॉन्सेप्ट ना कांटा बदलन वाला जे मैं पेश कर सकिया ना तो इहदे बारे सोचना जी जी वीर जी आप जी ने
निर्मल वेनू जरा आप जी ने रिलेट किया है ना कि हुक्म दे नाल असी समझिए या नियम नु समझन दे नाल बड़े खूबसूरती दे नाल आप जी ने समझाना किया है उस चीज ने बड़ी अच्छी तरीके दे नाल सौखे अखरां विच आप जी ने समझाना किया है। अफरियो जम मारिया ना जाई गुर कै शब्द नेड़ न आई शब्द सुने ता दूरों पागे मत मारे हर जियो वे परवाह है। अफरियो जम मारिया ना जाई अफरियो जम हुन पिछली पदे दी आखरी पंक्ति लई है ना जम काड लेगा साहे जम ने सा कढ लेने आत्मक मौत मार देने अगेन गुरु साहब कह रहे हैं अफरियो जम मारिया ना जाई ए जड़ा अफरियो अखर है ना अफरियो नु असी वैसे अर्थ लईए ते आकड़े होया समझ लईए अमोड़ समझ लईए एंज समझ लईए जेड़े असी जेड़े एक तरह तो जेड़ी अपने मन दे पिछे लग के असी गलतियां कीतियां हैगियां ना ते उसका जेड़ा नतीजा निकल रहा है ना ते ओ अटल परमात्मा दे हुकम दे अंदर ही सब कुछ बरत रहा है ते ओ अटल हुकम उन मुड़ेगा नहीं। अफरियो जम मारिया ना जाई ओ अटल हुकम उन मुड़ना नहीं है। सैव जिया अपना किया हुन जो आप ही किता सीगा हुन असी कही है चल जाए चलना नहीं है अपना ही कीता सानू जिहड़ा हैगा सहना पैना फिर असी दोष होना भी दें ददे दोष ना दियो किसे दोष कर्मा अपने जो मैं किया सो मैं पाया दोष ना दीजे अवर जना गुर के शब्दे नेड़ ना आई हुन गुर के शब्दे शब्दे तो पावे शब्द दे नाल गुर के शब्दे और जदो सुरत गुरु दे शब्द विच टिक जांदी है गुर के शब्दे गुरु दे शब्द नाल जुड़ के सच वाला जीवन जदो बन जांदा है गुरु दे शब्द दी अगवाई विच जदो साडा जीवन बन जांदा है कहंदे फिर ए जेड़े विकार रूप जम मानना ए नेड़े नहीं आए गुर के शब्दे नेड़ ना आई विकारां ने नेड़े किधरों आना है क्योंकि जीवन ही पवित्र बन गया जिस तरह उन्हें ट्रैफिक का उदाहरण भुपिंदर वीर जी भी शेयर कर रहे थे जो असी नियम तुरना शुरू कर दिता तो फिर चलान किधरों कटिया जाना है जो असी नियमों समझ के नियमों के आधार से जीवन व्यतीत करना शुरू कर दिता तो विकार रूप जम आके सानू तंग नहीं करनगे शब्द सुने ता दूरों पा गए कहते शब्द सुनते सारी दूरों ही तोड़ दौड़ जाता है और निकट नहीं आता प्रभाव नहीं पा पाता अपने वस विच नहीं कर पाता असी ध्यान दईए ना जिस तरह ही साड़ी सुरत विकारां विच जुड़दी है तुरंत ही विकार अपनी गुलामी दे विच सानू पांदे हन एं समझिए जंजीरा सुटदे हन जंजीरा विच पांदे हन सानू अपनी गुलामी दे विच तरीक के ना जाने किधर लै जांदे हन काम दे वल साड़ी सुरत जरा जी टिकी काम रूप जम पकड़ के सानू ना जाने केड़ी जून विच लै जांदा है असी तुरंत उसी समय गुलामी विच आ गए लिव छुड़की लगी तृष्णा माया अमर वरताया माया ने अपना प्रभाव पा दिता उसी समय कदों जिस तरह ही असी गुरु दे शब्द तो सुरत नू हटाया गुरु दे शब्द रूप चानण दे विच्चों असी जिस तरह ही अज्ञानता दे अंधेरे वाले पासे पैर रखिया उसी टाइम जम अपने शिकंजे विच पकड़ के सानू गुलाम बना दिंदा है। गुरु साहब कह रहे आ तेनू मैं राजा बनावा असी अपने लालच की वजह करके राजा नहीं नौकर बन के गुलाम बन के असी अपना जीवन बना लेंगे है पहले साडा मन गुलाम बनता है फिर साडा तन भी गुलाम बन जाता है असी गुलामी वाला जीवन व्यतीत करी जाते हैं। गुरु साहब समझाना कर रहे शब्द सुने ता दूरों भागे दूरों ही दौड़ जाता है मत मारे हर जियो वे परवाह है कहने वो भी गुरु दे समझिए परमात्मा दे बनाए हुक्म विच बजा होया मत मारे हर जीओ वे परवाह है तो पावे ओ भी परमात्मा दे हुकम विच बज्जा होया है परमात्मा दे हुकम की हुकम है परमात्मा दा
ਜਦੋਂ ਕੋਈ ਗਲਤ ਰਾਹ ਤੇ ਟੁਰੇਗਾ ਉਹਦਾ ਨਤੀਜਾ ਗਲਤ ਨਿਕਲਣਾ ਹੈ, ਅਗਰ ਕੋਈ ਸੱਚ ਦੀ ਰਾਹ ਤੇ ਟੁਰ ਰਿਹਾ ਹੈਗਾ ਉਹਦਾ ਨਤੀਜਾ ਸੱਚ ਦਾ ਹੀ ਨਿਕਲਣਾ ਹੈਗਾ। ਮਤ ਮਾਰੇ ਹਰ ਜਿਓ ਵੇਪਾਰ ਵੇਪਰਵਾਹ ਭਾਓ, ਅਗਰ ਸੌਖੇ ਅੱਖਰਾਂ ਵਿੱਚ ਸਮਝੀਏ ਨਾ ਕਿ ਜਮ ਜਿਹੜੇ ਵਿਕਾਰ ਰੂਪ ਜਮ ਹਨ ਪਰਮਾਤਮਾ ਦੇ ਹੁਕਮ ਵਿੱਚ ਵੱਜੇ ਹੋਏ ਹੈਗੇ ਹਨ, ਉਹ ਹੁਕਮ ਤੋਂ ਬਾਹਰ ਨਿਕਲ ਕੇ ਮਨ ਦੇ ਉੱਤੇ ਪ੍ਰਭਾਵ ਨਹੀਂ ਪਾ ਨਹੀਂ ਸਕਦੇ, ਕਿਉਂਕਿ ਉਹ ਵੀ ਹੁਕਮ ਦੇ ਦਾਇਰੇ ਵਿੱਚ ਵੱਜੇ ਹੋਏ ਹੈਗੇ ਹਨ। ਹੁਕਮ ਵਿੱਚ ਹੀ ਰਹਿ ਕੇ ਉਹ ਜਿਹੜੇ ਕਾਰ ਵਿਹਾਰ ਕਰ ਰਹੇ ਹੈਗੇ ਹਨ, ਪਰਮਾਤਮਾ ਦੇ ਹੁਕਮ ਵਿੱਚ ਹੀ ਕਾਰ ਵਿਹਾਰ ਸਾਰੀ ਚੱਲ ਰਹੀ ਹੈਗੀ ਹੈ। ਜੀ ਹਰਵਿੰਦਰ ਜੀ, ਅਸੀਂ ਆਮ ਤੌਰ ਤੇ ਦੇਖਦੇ ਹਾਂ ਨਾ, ਜਿਹੜਾ ਬੰਦਾ ਜਿਤਨਾ ਤਾਕਤਵਰ ਹੋ ਜਾਂਦਾ ਨਾ ਉਤਨਾ ਹੰਕਾਰੀ ਹੋ ਜਾਂਦਾ, ਅਫਰੇ ਹੋ ਪਾਓ, ਬੜਾ ਹੰਕਾਰ ਵਿੱਚ ਆਕੜ ਵਿੱਚ ਜਿਹੜਾ ਬੰਦਾ ਤਾਕਤ ਜ਼ਿਆਦਾ ਆ ਗਈ ਬਈ ਮੇਰੇ ਕਿਹਾ ਵੀ ਸਾਰਾ ਕੰਮ ਹੋ ਜਾਂਦਾ ਹੈ, ਮੈਂ ਕਹਿੰਦਾ ਤੇ ਉਹ ਬੰਦਾ ਉਹ ਹੰਕਾਰ ਵਿੱਚ ਆਇਆ ਹੁੰਦਾ ਬੰਦਾ, ਕਹਿੰਦੇ ਇੱਥੇ ਕਹਿੰਦੇ ਅਫਰੇ ਹੋ ਜਮ ਪਾਓ, ਜਮ ਵੀ ਬੜੇ ਤਾਕਤਵਰ ਨੇ। ਜਿਹੜੇ ਨੇ ਨਾ ਵੀ ਇਹ ਜਿਹੜੇ ਰੱਬ ਨੇ ਉਹ ਇੱਕ ਸ਼ਬਦ ਆਉਂਦਾ ਕਹਿੰਦੇ ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਉਹ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲੇ ਡਰਾਈਵ ਕਰਨ ਵਾਲੇ ਜਿਹੜੇ ਨੇ ਨਾ ਇਹ ਜਿਹੜੇ ਪੰਜ ਵਿਕਾਰ ਨੇ ਨਾ ਇਹ ਇਤਨੇ ਸਟਰੋਂਗ ਨੇ, ਇਤਨੇ ਪਾਵਰਫੁੱਲ ਨੇ, ਉਹ ਹਰ ਕਿਸੇ ਨੂੰ ਆਪਣੇ ਵਾਲ ਪਾਸੇ ਉਹ ਖਿੱਚ ਹੀ ਲੈਂਦੇ ਨੇ। ਕਹਿੰਦੇ ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਲੇਕਿਨ ਅੱਗੇ ਗੁਰੂ ਸਾਹਿਬ ਇੱਕ ਹੋਰ ਕਹਿੰਦੇ ਨੇ ਕਹਿੰਦੇ ਰਾਮ ਭਗਤ ਕੇ ਪਾਣੀ ਹਾਰ, ਜਿਹੜੇ ਰੱਬ ਦੀ ਭਗਤੀ ਕਰਨਾ ਸ਼ੁਰੂ ਕਰ ਦਿੰਦੇ ਨੇ ਭਾਓ ਜਿਹੜੇ ਰੱਬੀ ਨਿਯਮਾਂ ਵਾਲਾ ਜੀਵਨ ਬਣਾ ਲੈਂਦੇ ਨੇ ਨਾ, ਮਾਨੋ ਇਹ ਜਮ ਜਿਹੜੇ ਨੇ ਨਾ ਇਹ ਕਹਿੰਦੇ ਨੇ ਅਫਰੋਯੋ ਜਮ ਮਾਰਿਆ ਨਾ ਜਾਈ, ਇਹ ਵਿਕਾਰ ਰੂਪੀ ਜਮ ਜਿਹੜੇ ਨੇ ਨਾ ਇਹਨਾਂ ਨੂੰ ਕੋਈ ਖਤਮ ਨਹੀਂ ਕਰ ਸਕਦਾ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ। ਆਹ ਗੁਰੂ ਦੇ ਸ਼ਬਦ ਦੇ ਰਾਹੀਂ ਇਹ ਆਪਣਾ ਪ੍ਰਭਾਵ ਤੇਰੇ ਉੱਤੇ ਨਹੀਂ ਪਾ ਪਾਣਗੇ, ਕਿਉਂਕਿ ਇਹ ਵੀ ਉਸ ਮਾਲਕ ਦੇ ਹੁਕਮ ਵਿੱਚ ਬਣਾਏ ਹੋਏ ਨੇ। ਕਹਿੰਦੇ ਵੀ ਸਕਲ ਸ੍ਰਿਸ਼ਟ ਕੇ ਪੰਚ ਸਿਕਦਾਰ, ਅੱਗੇ ਕਹਿੰਦੇ ਨੇ ਰਾਮ ਭਗਤ ਕੇ ਪਾਣੀ ਹਾਰ, ਔਰ ਜਿਹੜੇ ਰੱਬ ਦੇ ਬੰਦੇ ਨੇ ਕਹਿੰਦੇ ਉਹ ਮਨ ਉਹਨਾਂ ਵਾਸਤੇ ਪਾਣੀ ਭਰਦੇ ਨੇ ਉਹਨਾਂ ਦਾ, ਤੇ ਉਹ ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ ਰਾਮ ਭਗਤ ਕੇ ਪਾਣੀ ਹਾਰ, ਕਹਿੰਦੇ ਨੇ ਜਗਤ ਪਾਸ ਤੇ ਲੇਤੇ ਦਾਨ, ਸਾਰਿਆਂ ਕੋਲੋਂ ਤੇ ਜਿਹੜੇ ਬਾਕੀ ਜਿਹੜੇ ਸੰਸਾਰ ਸਾਰੇ ਬੰਦੇ ਨਾਲ ਉਹ ਸਾਰਿਆਂ ਨੂੰ ਤੇ ਡੰਡ ਲਗਾਉਂਦੇ ਨੇ, ਜਗਤ ਪਾਸ ਤੇ ਲੇਤੇ ਦਾਨ, ਕਹਿੰਦੇ ਨੇ ਗੋਬਿੰਦ ਭਗਤ ਕੋ ਕਰੇ ਸਲਾਮ। ਲੇਕਿਨ ਜਿਹੜੇ ਬੰਦੇ ਅਸੀਂ ਕਹਿੰਦੇ ਗੁਰਮੁਖ ਬੰਦੇ ਜਿਹਨਾਂ ਨੇ ਜਿਹੜਾ ਸੋ ਮਨਮੁਖ ਜੋ ਸ਼ਬਦ ਨਾਲ ਪਛਾਣ ਹੈ, ਜਿਹੜਾ ਗੁਰਮੁਖ ਹੈ ਜਿਹਨੇ ਸ਼ਬਦ ਦੀ ਪਛਾਣ ਕਰਨੀ ਸ਼ੁਰੂ ਕਰ ਲਿੱਤੀ, ਕਹਿੰਦੇ ਜਗਤ ਪਾਸ ਤੇ ਲੇਤੇ ਦਾਨ ਗੋਬਿੰਦ ਭਗਤ ਕੋ ਕਰੇ ਸਲਾਮ, ਲੂਟ ਲਹਿ ਸਾਕਤ ਪਤ ਖੋਵੈ। ਜਿਹੜਾ ਸਾਕਤ ਬੰਦਾ ਹੈ ਜਿਹਨੂੰ ਮਾਇਆ ਦੇ ਉੱਤੇ ਜ਼ਿਆਦਾ ਭਰੋਸਾ ਹੈ, ਰੱਬ ਦੇ ਉੱਤੇ ਭਰੋਸਾ ਨਹੀਂ ਹੈ, ਰੱਬੀ ਸਿਧਾਂਤਾਂ ਦੇ ਉੱਤੇ ਉਹਨੂੰ ਚਤਰਾਈਆਂ ਚਲਾਕੀਆਂ ਸਿਆਣਪਾਂ ਇਹਨਾਂ ਸਾਰਾ ਚੀਜ਼ ਤੋਂ ਜ਼ਿਆਦਾ ਭਰੋਸਾ ਹੈ, ਕਹਿੰਦੇ ਇਹਨਾਂ ਬੰਦੇ ਦੀ ਹਾਲਤ ਕੀ ਕਰਦਾ, ਕਹਿੰਦੇ ਲੂਟ ਲਹਿ ਸਾਕਤ ਪਤ ਖੋਵੈ, ਅੱਗੇ ਉਹਨਾਂ ਨੇ ਸਾਧ ਜਨਾ ਪਗ ਮਲ ਮਲ ਧੋਵੈ। ਲੇਕਿਨ ਜਿਹੜੇ ਪਰਮਾਤਮਾ ਦੇ ਬੰਦੇ ਨੇ ਕਹਿ ਲਓ ਜਿਹੜੇ ਰੱਬੀ ਸਿਧਾਂਤਾਂ ਨੂੰ ਮੰਨਣ ਵਾਲੇ ਬੰਦੇ ਨੇ, ਕਹਿੰਦੇ ਸਾਧ ਜਨਾ ਪਗ ਮਲ ਮਲ ਧੋਵੈ, ਅੱਗੇ ਵੀ ਕਹਿੰਦੇ ਪੰਜ ਪੂਤ ਜਨੇ ਇੱਕ ਮਾਏ, ਵੀ ਇਹ ਮਾਇਆ ਦੇ ਹੀ ਪੁੱਤਰ ਨੇ, ਮੰਨ ਲਓ ਜਿਹੜੇ ਵਿਕਾਰ ਰੂਪੀ ਜਿਹੜੇ ਪੰਜ ਜਿਹੜੇ ਵਿਕਾਰ ਹੋਰ ਵੀ ਹੈ, ਇਹਦੇ ਪੰਜ ਮੇਨ ਚਲੋ ਅਸੀਂ ਕਹਿੰਦੇ ਹਾਂ ਵੀ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਫਿਰ ਅੱਗੇ ਨਿੰਦਾ ਚੁਗਲੀ ਦੁਆ ਸਾਰੇ ਜਿਹੜੇ ਬੜੀ ਵੱਡੀ ਲਿਸਟ ਜਿਹੜੀ ਹੈ ਇਹਨਾਂ ਦੀ, ਕਹਿੰਦੇ ਵੀ ਇਹ ਹੈਨ ਬਹੁਤ ਤਾਕਤਵਰ, ਤਾਂ ਕਰਕੇ ਇਹਨਾਂ ਨੂੰ ਅਫਰੇ ਹੋ ਭਈ ਉਹ ਹੈਨ ਬੜਾ ਬੜਾ ਹੰਕਾਰ, ਕਿਉਂਕਿ ਸਾਰਾ ਸਾਰਾ ਸੰਸਾਰ ਹੀ ਉਹਨਾਂ ਸਾਹਮਣੇ ਗੋਡੇ ਟੇਕੀ ਬੈਠੇ ਆ। ਉਹ ਕਹਿੰਦੇ ਸ਼ਬਦ ਆਉਂਦਾ ਕਹਿੰਦੇ ਵੀ ਉਹ ਸਰਪਣੀ ਤੇ ਉੱਪਰ ਨਹੀਂ ਬਲੀਆ, ਇਹ ਸਰਪਣੀ ਪਾਓ ਮਾਇਆ, ਇਹ ਵਿਕਾਰ ਜਿਹੜੇ ਨੇ, ਕਹਿੰਦੇ ਪੰਚਭੂਤ ਜਨੇ ਇੱਕ ਮਾਏ ਉਤ ਕੁਝ ਖੇਲ ਕਰ ਜਗਤ ਵਿਆਏ, ਇਹ ਜਿਹੜੇ ਵਿਕਾਰ ਨੇ ਮਾਨੋ ਮਾਇਆ ਦੇ ਹੀ ਪੁੱਤਰ ਨੇ। ਹੋਰ ਕਹਿੰਦੇ ਵੀ ਜਿਸਨੇ ਉਹ ਜਿਹਨੇ ਬ੍ਰਹਮਾ ਵਿਸ਼ਨੂੰ ਵਰਗੇ ਜਿਹੜੇ ਵੱਡੇ ਵੱਡੇ ਮੰਨੇ ਜਾਂਦੇ ਨੇ ਉਹਨਾਂ ਨੂੰ ਛੱਲ ਲਿੱਤਾ ਹੋਵੇ, ਕਹਿੰਦੇ ਵੀਰ ਵੀ ਅਫਰਿਓ ਜਮ ਮਾਰਿਆ ਨਾ ਜਾ, ਜਿਹੜਾ ਬੜਾ ਤਾਕਤਵਰ ਜਮ ਹੈ ਜਿਹੜੇ ਵਿਕਾਰ ਨੇ ਜੋ ਬਹੁਤ ਇੱਕ ਨਾ ਮਾਇਆ ਮਮਤਾ ਕਰਤੇ ਲਾਈ ਹੈ, ਰੱਬ ਨੇ ਬੜਾ ਇਹਨਾਂ ਨੂੰ ਤਾਕਤ ਦੇ ਕੇ ਰੱਖੀ ਹੋਈ ਹੈ, ਇਹਨਾਂ ਨਾਲ ਹਰ ਬੰਦਾ ਅਟਰੈਕਟਡ ਹੈ। ਲੇਕਿਨ ਕਹਿੰਦੇ ਨੇ ਗੁਰ ਕੈ ਸ਼ਬਦੇ ਨੇੜ ਨਾ ਆਈ, ਜਿਹਦੇ ਜਾਂਦੀ ਉਹ ਆਪਣਾ ਪ੍ਰਭਾਵ ਉਹਨਾਂ ਮਨਾਂ ਉੱਤੇ ਨਹੀਂ ਕਰ ਸਕਦੀ ਜਿਹਦੇ ਅੰਦਰ ਗੁਰੂ ਦਾ ਸ਼ਬਦ ਵਸਦਾ ਹੋਵੇ, ਗੁਰੂ ਦੇ ਸ਼ਬਦ ਦੇ ਨਾਲ ਸਾਂਝ ਪੈ ਜਾਂਦੀ ਰੱਬੀ ਹੁਕਮਾਂ ਦੀ, ਉਹਨਾਂ ਉੱਤੇ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਕਹਿੰਦੇ ਸ਼ਬਦ ਸੁਣੇ ਤਾਂ ਦੂਰੋਂ ਭਾਗੈ, ਮਤ ਮਾਰੇ ਹਰ ਜੀਓ ਵੇ ਪਰਵਾਹ ਹੈ, ਇਹ ਜਦੋਂ ਦੇਖਦੀ ਨਾ ਸ਼ਬਦ ਸੁਣੇ ਤਾਂ ਦੂਰੋਂ ਭਾਗ, ਜਦੋਂ ਦੇਖ ਲੈਂਦੀ ਹੈ ਕਿ ਕਿਸੇ ਦੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਟਿਕਿਆ ਹੋਇਆ ਹੈ, ਕਿਸੇ ਦੇ ਜੀਵਨ ਵਿੱਚ ਉਹ ਗੁਰੂ ਦਾ ਸ਼ਬਦ ਵਰਤ ਰਿਹਾ ਹੈ,
ਕਹਿੰਦੇ ਫਿਰ ਇਹ ਸ਼ਬਦ ਇਹ ਹੁਣ ਇਹ ਸਾਰੇ ਅਸੀਂ ਇਹਨੂੰ ਪੁੜਾਵਾਦ ਕਹਿ ਲਓ ਵਰਨੈਕੁਲਰ ਕਹਿ ਲਓ ਵੀ ਇਹ ਜੋ ਨਿਯਮ ਨੇ ਜਾਂ ਜੋ ਇਹਨਾਂ ਨੂੰ ਵੀ ਵੱਖ ਤਰੀਕੇ ਦੇ ਨਾਲ ਜੋ ਇੱਕ ਆਮ ਤੌਰ ਤੇ ਬੰਦੇ ਨੂੰ ਸਮਝ ਆ ਜਾਵੇ ਨਾ ਕੋਈ ਜੰਮ ਕੋਈ ਪਰਸਨਲ ਬੰਦਾ ਹੈ ਨਾ ਕੋਈ ਮਾਇਆ ਕੋਈ ਪਰਸਨਲ ਕੋਈ ਕੋਈ ਲੇਡੀ ਹੈ ਉਹਨਾਂ ਦੇ ਸਾਰੇ ਕਹਿਣ ਦੇ ਤਰੀਕੇ ਨੇ ਤੇ ਉਹ ਕਹਿੰਦੇ ਵੀ ਸ਼ਬਦ ਸੁਣੇ ਤਾਂ ਦੂਰੋਂ ਪਾ ਕੇ ਜਿਹਨਾਂ ਜਿਹੜੇ ਵਿਕਾਰ ਨੇ ਨਾ ਉਹ ਜਦੋਂ ਦੇਖ ਲੈਂਦੇ ਨਾ ਵੀ ਕਿਸੇ ਵਿੱਚ ਗੁਰੂ ਦਾ ਸ਼ਬਦ ਵਰਤ ਰਿਹਾ ਹੈ ਕਿਸੇ ਵਿੱਚ ਕਹਿੰਦਾ ਸ਼ਬਦ ਸੁਣੇ ਤਾਂ ਦੂਰੋਂ ਪਾ ਕੇ ਕਹਿੰਦਾ ਮਤ ਮਾਰੇ ਹਰ ਜੀਓ ਵੇ ਪਰਵਾਹ ਹੈ ਵੀ ਰੱਬ ਕਿਤੇ ਸਾਡੀ ਸਾਨੂੰ ਹੀ ਸਜ਼ਾ ਨਾ ਲਗਾ ਦੇ ਉਹ ਪਰਮਾਤਮਾ ਦੇ ਵੇ ਪਰਵਾਹ ਹੈ ਇੱਕ ਹੋਰ ਸ਼ਬਦ ਆਉਂਦਾ ਕਹਿੰਦਾ ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ ਨਾ ਹੋ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਇਓ ਦੂਤ ਵੀ ਜਿਹਦੇ ਹਿਰਦੇ ਰੂਪੀ ਘਰ ਵਿੱਚ ਪਰਮਾਤਮਾ ਦਾ ਨਾਮ ਚਿੰਤਨ ਹੁੰਦਾ ਹੋਵੇ ਉਹ ਮਨੋ ਜਿਵੇਂ ਜਮਦੂਤ ਜਿਹੜਾ ਨਾ ਉਹ ਜਮਰਾਜ ਜਿਹੜਾ ਜਮਦੂਤਾਂ ਨੂੰ ਕਹਿੰਦਾ ਉਹਦੇ ਨੇੜੇ ਵੀ ਨਾ ਜਾਇਆ ਜੀ ਕਹਿੰਦਾ ਜੇ ਤੂੰ ਵੀ ਗਿਆ ਮੈਂ ਵੀ ਗਿਆ ਅਸੀਂ ਦੋਨੋਂ ਫਸ ਜਾਵਾਂਗੇ ਜਿੱਥੇ ਉਹ ਜਿਸ ਘਰ ਵਿੱਚ ਰੱਬੀ ਸਿਧਾਂਤ ਵਾਸਾ ਕਰਦੇ ਨੇ ਨਾ ਹੈ ਇਹ ਤਾਕਤ ਦੂਜੀ ਵੀ ਪਰਮਾਤਮਾ ਦੀ ਪੈਦਾ ਕੀਤੀ ਹੋਈ ਇਹ ਸਾਰਾ ਪ੍ਰਭਾਵ ਲੇਕਿਨ ਜਿਹਦੇ ਜਿਹਨੂੰ ਗੁਰੂ ਮਿਲ ਗਿਆ ਜਿਹਨੂੰ ਸ਼ਬਦ ਦੀ ਪਛਾਣ ਹੋ ਗਈ ਨਾ ਇਹ ਉਹਦਾ ਕੁਝ ਵਿਗਾੜ ਨਹੀਂ ਸਕਦੇ ਹਾਂਜੀ ਬੀਜੀ ਜੀ ਭੁਪਿੰਦਰ ਜੀ ਹਾਂਜੀ ਸੁਖਵਿੰਦਰ ਜੀ ਹਾਂਜੀ ਵੀਰ ਜੀ ਪਿਛਲੇ ਸ਼ਬਦ ਦੇ ਵਿੱਚ ਹੀ ਸਤਿਗੁਰੂ ਜੀ ਨਾਲ ਹੀ ਚੱਲ ਰਹੇ ਨੇ ਉਸੇ ਨੂੰ ਜੰਮ ਵਾਲੇ ਵਿਚਾਰ ਨੂੰ ਕੰਟੀਨਿਊ ਕਰ ਰਹੇ ਨੇ ਅੱਗੇ ਵਿੱਚ ਵੀ ਕਹਿੰਦੇ ਨੇ ਦੇਖੋ ਅਸੀਂ ਜੇ ਇੱਥੇ ਇਸ ਨੂੰ ਮਰਨ ਦੇ ਬਾਅਦ ਵਾਲੇ ਜੰਮਣੇ ਨਾਲ ਲੇਟ ਕਰਕੇ ਗੱਲ ਸੋਚਾਂਗੇ ਨਾ ਗੁਰਬਾਣੀ ਦੇ ਅਰਥ ਜੇ ਅਸੀਂ ਮਰਨ ਦੇ ਬਾਅਦ ਵਾਲੇ ਜੰਮਾਂ ਦੇ ਨਾਲ ਕਰਾਂਗੇ ਤਾਂ ਮਰਨ ਤੋਂ ਬਾਅਦ ਵਾਲਾ ਜਿਹੜਾ ਜੰਮ ਹੈ ਨਾ ਜੋ ਵਿਚਾਰ ਦੁਨੀਆਂ ਨੇ ਦਿੱਤੀ ਹੈ ਕਿ ਮਰਨ ਤੋਂ ਬਾਅਦ ਇੱਕ ਜੰਮ ਆਉਂਦਾ ਹੈ ਉਹ ਸਾਡੀ ਆਤਮਾ ਨੂੰ ਪਕੜ ਕੇ ਲੈ ਜਾਂਦਾ ਤੇ ਬਸ ਉਹ ਆਤਮਾ ਕੁਝ ਨਹੀਂ ਕਰ ਸਕਦੀ ਬਸ ਹੁਣ ਤਾਂ ਉਹਦਾ ਲੇਖਾ ਹੋਣਾ ਹੈ ਨਾ ਉਹ ਜਮਾਂ ਨੂੰ ਕੁਝ ਭਜਾ ਸਕਦੀ ਹੈ ਨਾ ਜਮਾਂ ਨੂੰ ਮਾਰ ਸਕਦੀ ਹੈ ਬਸ ਹੁਣ ਤਾਂ ਉਸਦਾ ਜੰਮ ਨੇ ਪਕੜ ਕੇ ਉਹਨੂੰ ਧਰਮਰਾਜ ਦੇ ਅੱਗੇ ਲੈ ਜਾਣਾ ਤੇ ਉਹਦੇ ਅੱਗੇ ਜਾ ਕੇ ਬਸ ਆਤਮਾ ਦਾ ਹੁਣ ਤਾਂ ਲੇਖਾ ਬਾਕੀ ਹੈ ਹੁਣ ਆਤਮਾ ਕੁਝ ਨਹੀਂ ਕਰ ਸਕਦੀ ਤੇ ਜੇ ਅਸੀਂ ਇਹ ਜੰਮ ਇੱਕ ਵਾਰ 1% ਅਸੀਂ ਜੇ ਅਰਥ ਉਹ ਹੀ ਕਰੀਏ ਦੁਨਿਆਵੀ ਵੱਲੇ ਕਰੀਏ ਕਿ ਜੇ ਜੰਮ ਆਉਂਦਾ ਉਹ ਪਕੜ ਕੇ ਲੈ ਜਾਂਦਾ ਹੈ ਤਾਂ ਪਰ ਇੱਥੇ ਸਤਿਗੁਰੂ ਜੀ ਕਹਿੰਦੇ ਨੇ ਨਹੀਂ ਕਹਿੰਦੇ ਨੇ ਜਿਹੜਾ ਗੁਰੂ ਕਾ ਸ਼ਬਦ ਹੈ ਉਹ ਨੇੜਨਾ ਹੈ ਇਸਦਾ ਮਤਲਬ ਜੇ ਅਸੀਂ ਬਾਅਦ ਵਾਲੇ ਅਰਥ ਕਰਾਂਗੇ ਤਾਂ ਗੁਰੂ ਅਗਰ ਇਹਦੇ ਅਰਥ ਹੁਣ ਇੱਕ ਜੰਮ ਸਮਝਾਂਗੇ ਬਾਹਰ ਵਾਲੇ ਤੇ ਜੇ ਇਹਦੇ ਅਰਥ ਹੁਣ ਉਸ ਜੰਮ ਦੇ ਨਾਲ ਜੋੜਾਂਗੇ ਤੇ ਇੱਥੇ ਇਹ ਕਹਿੰਦੇ ਨੇ ਗੁਰ ਕਾ ਸ਼ਬਦ ਹੈ ਨੇੜਨਾ ਹੈ ਫਿਰ ਸਾਨੂੰ ਕੀ ਇਹ ਸਮਝਾ ਰਹੇ ਨੇ ਕਿ ਜਦੋਂ ਤੁਸੀਂ ਬਾਅਦ ਚ ਮਰੋਗੇ ਉਦੋਂ ਵੀ ਆਤਮਾ ਸ਼ਬਦ ਸੁਣ ਲਵੇ ਤੇ ਜਮਾਂ ਨੂੰ ਛੋੜ ਜਾਵੇ ਜੰਮ ਛੋੜ ਕੇ ਭੱਜ ਜਾਣਗੇ ਮਤਲਬ ਫਿਰ ਦੁਬਾਰਾ ਜੀ ਪਵੇਗਾ ਸ਼ਬਦ ਸੁਣਨ ਲੱਗ ਜਾਵੇ ਅਸੀਂ ਜਦੋਂ ਕੋਈ ਬੰਦਾ ਮਰਦਾ ਹੈ ਉਸਨੂੰ ਅਸੀਂ ਸ਼ਬਦ ਸੁਣਾਉਣ ਲੱਗ ਜਾਈਏ ਸ਼ਬਦ ਸੁਣਾਉਣ ਦੇ ਨਾਲ ਜਿਹੜੇ ਉਹਦੇ ਜੰਮ ਆਏ ਹੋਏ ਹਨ ਉਹ ਦੂਰੋਂ ਹੀ ਭੱਜ ਜਾਣਗੇ ਜਿਵੇਂ ਸਾਨੂੰ ਪਤਾ ਲੱਗ ਰਿਹਾ ਹੁੰਦਾ ਵੀ ਉਹ ਜੰਮ ਆ ਰਹੇ ਨੇ ਭੱਜਦੇ ਭੱਜਦੇ ਆ ਰਹੇ ਨੇ ਇਸਨੂੰ ਮਾਰਨ ਆ ਰਹੇ ਅਸੀਂ ਇਹਨੂੰ ਸ਼ਬਦ ਸੁਣਾਉਣ ਲੱਗ ਜਾਈਏ ਉਹ ਦੂਰੋਂ ਆ ਰਹੇ ਨੇ ਬਸ ਦੂਰੋਂ ਭੱਜ ਜਾਣਗੇ ਜਿਵੇਂ ਕਿ ਸਾਨੂੰ ਪਤਾ ਲੱਗ ਰਿਹਾ ਵੀ ਇਹ ਬੰਦਾ ਹੁਣ ਮਰਨ ਲੱਗਾ ਵੀ ਇਹਨੂੰ ਸ਼ਬਦ ਸੁਣਾਉਣ ਲੱਗ ਜਾਈਏ ਅਸੀਂ ਸ਼ਬਦ ਸੁਣਾਉਂਦੇ ਉਹ ਦੂਰੋਂ ਭੱਜ ਜਾਣਗੇ ਤੇ ਉਹ ਡਰ ਜਾਣਗੇ ਤਾਂ ਸ਼ਬਦ ਸੁਣਨ ਲੱਗ ਗਿਆ ਸ਼ਬਦ ਤਾਂ ਸਾਨੂੰ ਮਾਰ ਦੇਵੇਗਾ ਇਹ ਬਿਲਕੁਲ ਉਸਦੇ ਨਾਲ ਅਰਥ ਹੋ ਹੀ ਨਹੀਂ ਪਾ ਰਹੇ ਨਾ ਹੋਣੇ ਹੀ ਚਾਹੀਦੇ ਨਾ ਹੋਣਗੇ ਹੀ ਗੁਰਬਾਣੀ ਇੱਥੇ ਜਿਹੜੀ ਗੱਲ ਕਰ ਰਹੀ ਹੈ ਨਾ ਜਿਹੜੇ ਕਹਿੰਦੇ ਨੇ ਜੰਮ ਜਿਹੜਾ ਅਫਰਿਓ ਜੰਮ ਹੈ ਜਿਹਦਾ ਅਮਰ ਸਾਡੇ ਉੱਤੇ ਵਰਤ ਰਿਹਾ ਜਿਸ ਨੂੰ ਆਖਦੇ ਨੇ ਵੀਰ ਜੀ ਨੇ ਗੱਲ ਕੀਤੀ ਹੈ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ ਜਦੋਂ ਅਸੀਂ ਸਤਿਗੁਰੂ ਦੇ ਸ਼ਬਦ ਦੀ ਸਾਰ ਨਹੀਂ ਜਾਣਦੇ ਸਤਿਗੁਰੂ ਦੇ ਸ਼ਬਦ ਦੇ ਵਿੱਚ ਆਪਣੀ ਲਿਵ ਤੋੜ ਦਿੰਦੇ ਹਾਂ ਤਾਂ ਸਾਡੇ ਤੇ ਮਾਇਆ ਦਾ ਅਮਰ ਵਰਤ ਜਾਂਦਾ ਹੈ ਸਾਡੇ ਉੱਪਰ ਮਾਇਆ ਦੀ ਮੱਤ ਹੈਵੀ ਹੋ ਜਾਂਦੀ ਹੈ ਉਹ ਮੱਤ ਜਿਸ ਨੂੰ ਆਖਦੇ ਨੇ ਹੋਮੈ ਨਾਵੈ ਨਾਲ ਬਿਲੋ ਹੋਮੈ ਹੈਵੀ ਹੋ ਗਈ ਸਾਡੇ ਤੇ ਹੋ ਹੋ ਮੈਂ ਮੈਂ ਵਾਲੀ ਮੱਤ ਸਾਡੇ ਤੇ ਹੈਵੀ ਉਸਨੂੰ ਕਹਿੰਦੇ ਨੇ ਮਾਇਆ ਅਮਰ ਵਰਤਾਇਆ ਉਹ ਜਿਹੜੀ ਹੁਣ ਮੱਤ ਹੈਵੀ ਹੋ ਗਈ ਕਹਿੰਦੇ ਉਸਨੂੰ ਕੋਈ ਨਹੀਂ ਮਾਰ ਸਕਦਾ ਉਹ ਬਹੁਤ ਸਟਰੋਂਗ ਹੈ ਉਸਨੂੰ ਕਿਸੇ ਤਰੀਕੇ ਦੇ ਨਾਲ ਕਾਬੂ ਨਹੀਂ ਕੋਈ ਕਰ ਸਕਦਾ ਪਰ ਕਹਿੰਦੇ ਉਸਨੂੰ ਤਰੀਕੇ ਨਾਲ ਉਸਨੂੰ ਕਾਬੂ ਕਰਨ ਦਾ ਸਿਰਫ ਇੱਕੋ ਹੀ ਇੱਕ ਤਰੀਕਾ ਹੈ ਅਗਰ ਤੁਸੀਂ ਆਪਣੀ ਉਸ ਅਵਸਥਾ ਤੋਂ ਛੁੱਟਣਾ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਉਹ ਜਿਹੜੇ ਬੁਰੇ ਖਿਆਲ ਤੁਹਾਡੇ ਉਹ ਵਿਕਾਰੀ ਖਿਆਲ ਜਿਹਦੇ ਵਿੱਚ ਅਸੀਂ ਗ੍ਰਸਤ ਹੋ ਚੁੱਕੇ ਹਾਂ ਉਹ ਤੁਹਾਡੇ ਨੇੜੇ ਨਾ ਆਉਣ ਉਹ ਸਾਡੇ ਨੇੜੇ ਨਾ ਆਉਣ ਅਗਰ ਅਸੀਂ ਇਹ ਅਵਸਥਾ ਦੀ ਪ੍ਰਾਪਤੀ ਦੀ ਚਾਹਤ ਰੱਖਦੇ ਹਾਂ ਨਾ ਜਦੋਂ ਅਸੀਂ ਚਾਹੁੰਦੇ ਹਾਂ ਕਿ ਨਹੀਂ ਮੈਂ ਹੁਣ ਬਹੁਤ ਪਰੇਸ਼ਾਨ ਹੋ ਗਿਆ ਇਹ ਵਿਕਾਰਾਂ ਤੋਂ ਇਹਨਾਂ ਨੇ ਮੈਨੂੰ ਬੜਾ ਨੁਕਸਾਨ ਕਰ ਦਿੱਤਾ ਹੋਇਆ ਮੈਂ ਹੁਣ ਇਹ ਨਹੀਂ ਚਾਹੁੰਦਾ ਮੈਂ ਚਾਹੁੰਦਾ ਹਾਂ ਕਿ ਮੇਰਾ ਹੁਣ ਜੀਵਨ ਉਹ ਬਣੇ ਜਿਹਦੇ ਵਿੱਚ ਮੈਨੂੰ ਕੋਈ ਵੀ ਭੈੜਾ ਖਿਆਲ ਮੇਰੇ ਨੇੜੇ ਨਾ ਆਵੇ ਭਾਵ ਮੇਰੇ ਜੰਮ ਮੇਰੇ ਨੇੜੇ ਨਾ ਆਵੇ ਮੈਨੂੰ ਆ ਕੇ ਜਿਸ ਨੂੰ ਆਖਦੇ ਨੇ ਨਾ ਜੰਮ
मार दिंदा साढ़े सह कट लेगा जम काट लेगा सा कहिंदे मैं नहीं हुण चाहुंदा कि मैनू जम बार बार आके मैनू मारे। फिर कहिंदे तू की एक काम कर, तू गुरु दे शब्द दे चले जा, तू जिवें गुरु दे शब्द दी शरण च चल जाएगा, तू नाम दी शरण च चले जाएगा, तेरे अंदरों होमै दूर हो जाएगी। गुरु दे शब्द दे विच जदों असीं जुड़ जाने आ, गुरु दे शब्द दी विचारधारा जदों असीं लै लैंदे आ, सिर्फ उसनू सुनदे नहीं आ, उसनू कितें गाउंदे नहीं आ, जदों गुरु दे सिद्धांतां नू गुरु दी विचारधारा नू असीं अपने मन दे विच दृढ़ कर लैंदे आ, तां कहिंदे ने दृढ़ होंदे सार ही इसनू छोड़ना नहीं पैंदा, इसनू मारना नहीं पैंदा, इह आप ही दौड़ जांदा, इह आंदे ही नहीं, इह रह ही नहीं सकदे। भाव के गुरु दे शब्द दी जिथे विचारधारा है उत्थे मनमती विचारधारा मन दे विकार रह ही नहीं सकते, नेड़े आ ही नहीं सकते, दोनों विचों एक ही नेड़े रहेगा, गुरु दे शब्द दे नाले नेड़े नहीं आ सकते। ते इस तरह सतगुरु जी समझाते कहिंदे इस तरह है कि शब्द सुने ता दूरों भागे, इस तरह भजदा भी कि इहनू पता भी हुण ता इह वे प्रवाह हो गया। वे प्रवाह की गल तो पहला ना सतगुरु जी उहदे विच समझांदे आसा दी वार दे विच, वे प्रवाह किवें हुंदा है, बंदा साडा मन वे प्रवाह कदों बनदा है, जदों ये परवाह ना ही किसी केरी बाज सच्चे ना करदा, जिसनू उपर कहते ने गुरु का शब्द। हुण मन जदों गुरु दे शब्द तो सिवाए किसी की परवाह नहीं करता, इसनू आखदे ने परवाह ना ही किसी केरी बाज सच्चे ना, बस हुण सच्चे ना सच्चे परमात्मा गुरु दे शब्द तो सिवाए इहनू कोई परवाह नहीं। ते हुण जिहड़ी जम बुद्धि सी दूजा भाव सी उसनू हुण पता लग गया वी इह हुण ना पहला साडी परवाह कर लैंदा सी, पहला साडी अपनी लिव विच ना साडी मत भी लै लैंदा सी, कहिंदे नहीं हुण इह परवाह करनी छोड़ गया, हुण पहला साडी मत दी वी इह परवाह कर लैंदा सी, पर कहिंदा नहीं हुण इह साडी सुणदा ही नहीं पिया, हुण तां शब्द नूं सुणन लग गया है, इह शब्द नूं सुणन लग गया, कहिंदे हुण इहनूं परवाह नहीं, हुण इहनूं बाज सच्चे ना शब्द तो सुन रहा है, शब्द तो सिवा हुण इह किसे दी सुण ही नहीं रहा, मन ही नहीं रहा। तां कहिंदे फिर हुण इत्थे सानूं रहण दा कोई फायदा नहीं है, इह दुरमत आखरी कहिंदे ओह जम सानूं समझाण लई सतगुरु जी इह व्यंग बना रहे ने कि जम आख रहा कि नहीं ये तो जो हम हरजी हुआ ना ये बेप्रवाह हो गया, ये मन बेप्रवाह किवें होया, पहला कहिंदे लापरवाह सी, कहिंदे लापरवाह हुंदा सी, असी जो मत देंदे सी वह भी लै लैंदा सी, हुण कहिंदे केवल ते केवल ना शब्द नूं सुनन लग गया, उस करके कहिंदा साडे वल्लों लापरवाह बेप्रवाह हो गया, हुण इहनूं परवाह नहीं साडी, हुण सच्चे नाम तो बिना सच्चे शब्द तो बिना साडी परवाह नहीं, कहिंदे हुण असी इत्थे नहीं रह सकते, हुण असी इहनूं मत दे ही नहीं सकते क्योंकि लैंदे ही नहीं साडी, इहदी लिव हुण छुटकदी ही नहीं, ये लापरवाह हुंदा ही नहीं, ये हुण साडे वल्लों बेप्रवाह हो गया मन, क्यों, क्योंकि इहनूं हुण किसे दी परवाह नहीं, इसनूं आखदे ने परवाह ना ही किसे किहदी बाज सच्चे ना, इसनूं कहिंदे ने गुर कै शब्द, हुण इहनूं गुरु दे शब्द रूपी नाहा परमात्मा दी परवाह हो गई है, किसे दी परवाह नहीं करदी, इसनूं कहिंदे ने ऐसी जो जो असीं करांगे, असीं भी जदों शब्द नूं अपने हिरदे च वसा लेंगे, सिर्फ शब्द नूं ही सुन लग जावांगे, तां अपने आप ही भैड़ी मत दुरमत विकार साडे अंदर दौड़ जाणगे। हाँ जी जी जी, बड़े अच्छे नाल आप जी ने समझाणा कीता, इह जिहड़े बाद वाले जम हैगे ना, मरण उपरंत वाले जम सानूं दिखा के बड़े समय तो सानूं ठगिया जा रहा, उसका डर बिठा के भावें स्वर्ग नरक के रूप ही साडे सामने टिका दिते, अज शब्द अज तू परमात्मा का नाम लै तेनू कल मरण उपरंत स्वर्ग की प्राप्ति होगी। एवो जी गल्लां कर करके सानू बहुत डराया गया, भावे राहु केतु बिठा के भावे स्वर्ग नरक दिखा के भावे शनि मंगल बना के सानू हमेशा ही डरा के सानू भयभीत करके जिहड़ा हैगा गुरु साहब जिहड़े हैगे ना साडे सारे ही भुलेखे सारे ही डर जिहड़े हैगे दूर कर रहे, जिस मरने ते जग डरे मेरे मन आनंद मरने ही ते पाईए पूर्ण परमानंद। जी भुपिंदर वीर जी। हाँ जी, बहुत अच्छा एक्सप्लेन हो गया, उन्हों मन उन्ना कॉन्फिडेंस हो गया कि जे कुछ भी मंदा सोचो ना तां उदे च मेरा डेफिनेटली नुकसान होना ही होना है, वो पॉइजन है, वो इंजूरियस थॉट्स ने, ते उन्हां नू जे एक बारी भी पॉइजन नू खाओ तां डेथ श्योर हो जाती है। इस तरह एग्जाम्पल है कि बई जम इनएविटेबल है, भैड़ी मत लई तेरा नुकसान, ज्यों ही भैड़ी मत लैंदे हां असी रब जी तो दूर हो जांदे हां,
ਅਸੀਂ ਇੱਕ ਵਾਰੀ ਇੱਕ ਸ਼ਬਦ ਵਿਚਾਰਿਆ ਸੀ, ਟੂਟ ਪ੍ਰੀਤ ਗਈ ਬੁਰ ਬੋਲ, ਬੁਰੇ ਬੋਲ ਬੋਲੇ ਨਾ ਤਾਂ ਅੰਦਰ ਦੇ ਰੱਬ ਜੀ ਦੇ ਨਾਲ ਪ੍ਰੀਤ ਮੇਰੀ ਟੁੱਟ ਗਈ। ਹੁਣ ਇਸ ਤੋਂ ਅੱਗੇ ਇਹਨੂੰ ਵਿਚਾਰਾਂਗੇ, ਅੰਦਰ ਦੇ ਰੱਬ ਨਾਲ ਪ੍ਰੀਤ ਟੁੱਟ ਗਈ ਮੀਨਸ ਮੈਂ ਆਪਣੇ ਆਪ ਨਾਲ ਹੀ ਪਿਆਰ ਨਹੀਂ ਕਰਦਾ। ਤੇ ਜਿਹੜਾ ਮਨੁੱਖ ਆਪਣੇ ਆਪ ਨਾਲ ਹੀ ਪਿਆਰ ਨਹੀਂ ਕਰਦਾ ਉਹ ਫਿਰ ਬਾਹਰ ਵੀ ਲੋਕਾਂ ਨਾਲ ਬੁਰੇ ਬੋਲ ਬੋਲੇਗਾ। ਇਹਦਾ ਮਤਲਬ ਜੋ ਕੁਛ ਵੀ ਅਸੀਂ ਮਾੜਾ ਖਿਆਲ ਆਪਣੀ ਧਰਤੀ ਤੇ ਆ ਨਾ, ਉਹਨੂੰ ਹੀ ਕਹਿੰਦੇ ਨੇ ਜਿਹਾ ਬੀਜੇ ਸੋਲੂ, ਉਹਨੂੰ ਹੀ ਕਹਿੰਦੇ ਨੇ ਲੋੜੇ ਦਾਖ ਬਜੋਰੀਆਂ ਕਿੱਕਰ ਬੀਜੇ ਜੱਟ, ਉਹਨੂੰ ਹੀ ਸਤਬੀਰ ਜੀ ਨੇ ਉਹਨੇ ਕੋਟ ਕੀਤਾ, ਸੋਵੇ ਦੀ ਆ ਆਪਣਾ ਕੀ ਹੈ, ਤੂੰ ਆਪ ਇਹ ਕੀਤਾ ਭੁਗਤ। ਮਤਲਬ ਅਸੀਂ ਆਪਣੀਆਂ ਹੀ ਪਾਈਆਂ ਹੋਈਆਂ ਫਾਹੀਆਂ ਆਪਣੇ ਗਲੇ ਚ ਪਾਉਂਦੇ ਹਾਂ। ਤੇ ਆਮ ਇੱਕ ਕਹਾਵਤ ਹੈ, ਆਪਣੇ ਹੱਥ ਨਾਲ ਗੰਢਾਂ ਬੰਨੀਆਂ ਹੋਈਆਂ ਨਾ ਅੱਖਾਂ ਨਾਲ ਖੋਲੀਆਂ ਪੈਂਦੀਆਂ, ਤਾਂ ਉਹ ਇਹ ਮੁਸ਼ਕਲ ਹੋ ਜਾਂਦਾ। ਸੋ ਇਹਦਾ ਮਤਲਬ ਜਮ ਜਮ ਦਾ ਜਿਹੜਾ ਵੀ ਖਿਆਲ ਅਸੀਂ ਲੈਂਦੇ ਹਾਂ ਉਹ ਇਨਐਵੀਟੇਬਲ ਹੈ, ਉਹਨੂੰ ਭੁਗਤਣਾ ਪੈਂਦਾ। ਇਹ ਗੱਲ ਮਨ ਨੂੰ ਕੌਨਫੀਡੈਂਸ ਹੋ ਗਿਆ, ਉਹਨੂੰ ਮਨਮੁੱਖ ਅਤੇ ਸ਼ਬਦ ਵਿੱਚ ਮਨ ਦੇ ਮੰਦੇ ਖਿਆਲਾਂ ਵਰਸਿਸ ਗੁਰੂ ਦੇ ਮੁੱਖ ਤੋਂ ਨਿਕਲੀ ਬਾਤ ਵਿੱਚ ਨਾ ਡਿਫਰੈਂਸ ਸਮਝ ਆਈ ਜਾ ਰਿਹਾ ਕਿ ਉਹਦੇ ਨਾਲ ਮੈਂ ਸੁਖੀ ਹੁੰਦਾ, ਉਹਦੇ ਨਾਲ ਮੈਂ ਦੁਖੀ ਹੁੰਦਾ, ਜਾਂ ਮਤ ਦੇ ਨਾਲ ਡੀਮਨ ਥੋਟਸ ਦੇ ਨਾਲ, ਈਵਲ ਥੋਟਸ ਦੇ ਨਾਲ। ਸੋ ਉਹਨੂੰ ਇਹ ਸ਼ੋਰ ਹੋ ਗਿਆ ਕਿ ਗੁਰ ਕੈ ਸ਼ਬਦੇ ਨੇੜ ਨਾ ਆਈ, ਜੇ ਮੈਂ ਵਿਜਮ ਤੇ ਚੱਲਦਾ ਤਾਂ ਭੈੜੇ ਖਿਆਲ ਆਉਂਦੇ ਹੀ ਨਹੀਂ ਨੇ, ਮੈਨੂੰ ਬੋਦਰ ਹੀ ਨਹੀਂ ਕਰਦੇ ਨੇ, ਮੈਨੂੰ ਮਾਰਦੇ ਹੀ ਨਹੀਂ ਹਨ ਆਤਮਕ ਮੌਤ। ਸ਼ਬਦ ਸੁਣੇ ਤਾਂ ਦੂਰੋਂ ਪਾ ਗਿਆ, ਉਹਨੂੰ ਪਤਾ ਲੱਗ ਗਿਆ ਕਿ ਹੁਣ ਇਸ ਰਸਤੇ ਤੇ ਤਾਂ ਟੁਰਨਾ ਹੀ ਹੈ। ਮਤ ਮਾਰੇ ਹਰ ਜੀਉ ਵੇ ਪਰਵਾਹ ਹੈ, ਇਹ ਹਰ ਜੀਉ ਕੌਣ ਹੈ? ਅਸੀਂ ਸਾਰਿਆਂ ਨੇ ਹਰ ਜੀਉ ਰੱਬ ਨੂੰ ਕਿਹਾ ਹੋਇਆ। ਹੁਣ ਇਸ ਜਗ੍ਹਾ ਪਹੁੰਚ ਕੇ ਨਾ ਉਹਨੂੰ ਹਰ ਜੀਉ ਬਣਨ ਦਾ, ਉਸ ਮਹਿਲ ਦੇ ਅੰਦਰ ਐਂਟਰ ਕਰਨ ਦਾ ਪੂਰੀ ਤਰੀਕੇ ਨਾਲ ਕੌਨਫੀਡੈਂਸ ਬਣ ਗਿਆ। ਤਾਂ ਨਮਰਤਾ ਨਾਲ ਹੁਣ ਕਹਿ ਰਿਹਾ, ਹਰਜਨ ਐਸਾ ਚਾਹੀਏ ਜੈਸਾ ਹਾਰੀ ਹੋਏ, ਮੈਂ ਤੇ ਹੁਣ ਤੁਹਾਡੇ, ਤੁਹਾਡਾ ਜਿਹੜਾ ਖਜ਼ਾਨਾ ਹੈ ਇਸ ਖਜ਼ਾਨੇ ਦੇ ਨਾਲ ਤੇ ਮੈਨੂੰ ਹਨੇਰੇ ਵਿੱਚ ਰਤਨ ਜਵਾਹਰ ਮਾਣਿਕ ਵਰਗੀ ਬੜੀ ਫਸਟ ਕਲਾਸ ਲਾਈਟ ਮਿਲਦੀ ਹੈ। ਮੇਰੇ ਮਾਇਆ ਵਾਲੀ ਥੋਟ ਵਾਲੇ ਸੱਪ ਦੀ ਮਣੀ ਜਗ ਪੈਂਦੀ ਹੈ, ਮੈਨੂੰ ਤੇ ਬੜਾ ਸੁੱਖ ਪ੍ਰਾਪਤ ਹੁੰਦਾ ਹੈ। ਇਸ ਕਰਕੇ ਉਹ ਵੀ ਰੱਬ ਬੇਪਰਵਾਹ ਹੈ ਤਾਂ ਇਹ ਮਨ ਵੀ ਬੇਪਰਵਾਹ ਹੋਣ ਲੱਗ ਪੈਂਦਾ ਹੈ। ਇੱਥੇ ਆ ਕੇ ਮਨ ਹਰਜੀ ਬਣ ਜਾਂਦਾ ਆਪਣੇ ਸਾਰੇ ਇਸ ਬੋਡੀ ਦੇ ਅੰਗਾਂ ਵਾਸਤੇ, ਮਨ ਨੂੰ ਕੌਨਫੀਡੈਂਸ ਹੋ ਗਿਆ, ਹਰਜੀ ਬਣ ਜਾਂਦਾ। ਬਾਣੀ ਅੰਦਰ ਮਨ ਜਦੋਂ ਟਰਾਂਸਫਾਰਮ ਹੋ ਜਾਂਦਾ ਹੈ, ਗੁਰ ਕੇ ਮਹਿਲ ਦੇ ਅੰਦਰ ਐਂਟਰ ਕਰ ਜਾਂਦਾ ਹੈ ਔਰ ਚੰਗੇ ਗੁਣ ਪ੍ਰਾਪਤ ਕਰ ਲੈਂਦਾ ਹੈ, ਉਹਨਾਂ ਨੂੰ ਅਪਲਾਈ ਕਰਨ ਲੱਗ ਪੈਂਦਾ, ਕੂੜ ਦੂਰ ਹੋ ਜਾਂਦੀ ਹੈ, ਸੱਚਖੰਡ ਦੇ ਅੰਦਰ ਐਂਟਰ ਕਰ ਦਿੰਦਾ ਹੈ, ਤਾਂ ਮਨ ਦੀ ਉਸ ਅਵਸਥਾ ਨੂੰ ਹਰ ਜੀਉ ਵੀ ਕਹਿੰਦੇ ਨੇ। ਮਨ ਦੀ ਉਸ ਨੂੰ ਹਰਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਕਹਿੰਦੇ ਨੇ, ਤਾਂ ਮਨ ਨੂੰ ਪ੍ਰਭ ਵੀ ਕਹਿੰਦੇ ਨੇ, ਮਨ ਨੂੰ ਪਰਮੇਸ਼ਰ ਵੀ ਕਹਿੰਦੇ ਨੇ, ਮਨ ਨੂੰ ਇਸ ਜਗਤ ਦਾ ਈਸ਼ ਵੀ ਕਹਿੰਦੇ ਨੇ, ਜਗਦੀਸ਼ ਵੀ ਕਹਿੰਦੇ ਨੇ। ਸੋ ਉਹ ਆਪ ਹੁਣ ਜਮਾ ਵਾਲੇ ਖਿਆਲਾਂ ਤੋਂ ਪੂਰੀ ਤਰ੍ਹਾਂ ਬੇਪਰਵਾਹ ਹੋ ਗਿਆ, ਹੁਣ ਨੈਗੇਟਿਵ ਥੋਟਸ ਨੂੰ ਬਿਲਕੁਲ ਵੀ ਤਰਜੀਹ ਨਹੀਂ ਦਿੰਦਾ। ਹਮ ਕਾਹੂ ਕਿ ਕਾਣ ਨਾ ਕੱਢਤੇ ਆਪਣੇ ਗੁਰਪ੍ਰਸਾਦ ਦੇ, ਮੈਂ ਹੁਣ ਕਿਸੇ ਦਾ ਮੁਖਾਜ ਨਹੀਂ ਰਿਹਾ, ਕਿਸੇ ਦਾ ਮਤਲਬ ਜਮਾ ਵਾਲੀ ਥੋਟਸ ਦਾ, ਜੇ ਮੈਂ ਜਮਾ ਵਾਲੀ ਥੋਟਸ ਦਾ ਮੁਖਾਜ ਹਾਂ ਨਾ, ਤਾਂ ਸੜਕ ਤੇ ਕੋਈ ਵੀ ਮਨੁੱਖ ਦੇ ਨਾਲ ਜ਼ਰਾ ਦੀ ਉੱਚੀ ਨੀਵੀਂ ਹੋ ਜਾਏਗੀ, ਘਰ ਅੰਦਰ ਉੱਚੀ ਨੀਵੀਂ ਹੋ ਜਾਏਗੀ, ਆਫਿਸ ਅੰਦਰ ਉੱਚੀ ਨੀਵੀਂ ਹੋ ਜਾਏਗੀ, ਉਸੀ ਵੇਲੇ ਮੈਂ ਜੰਮ ਦਾ ਪੱਲਾ ਫੜ ਲਾਂਗਾ, ਮੈਂ ਉਹਨੂੰ ਦੋ ਦੀਆਂ ਚਾਰ ਸੁਣਾਵਾਂਗਾ, ਮੈਂ ਬਦਲਾ ਲੈਣ ਦੀ ਭਾਵਨਾ ਰੱਖਾਂਗਾ, ਉਹ ਨਫ਼ਰਤ ਕਰਦਾ ਮੈਂ ਵੀ ਨਫ਼ਰਤ ਰੱਖਾਂਗਾ, ਉਹ ਨਹੀਂ ਬੁਲਾਉਂਦਾ ਮੈਂ ਵੀ ਬੋਡੀ ਐਂਡ ਕਰਕੇ ਲੰਘ ਜਾਵਾਂਗਾ, ਮੈਂ ਉਹਨੂੰ ਰਿਅਲਾਈਜ਼ ਕਰਾਂਗਾ ਟਿਟ ਫੋਰ ਟੈਟ। ਜਿਹੜੇ ਲੋਕੀ
बेपरवाह होना चाहते ने वो जम वाली थॉट दी टेक नहीं रखते ने दे डोंट वॉन्ट टू फॉलो द नेगेटिव लोकां दे भाणे अपना जीवन नहीं बनाते ने सो वो आप भी बेपरवाह हो जाता है जम दिया मत्तां वल्लों पैड़े ख्यालां वल्लों जी जी विजय विजय आप जी मन नू प्रभ करके आप जी बयान कर रहे हो बाहर जेड़ा परमात्मा हुकम रूप विच वरत रहा थे एक भुलेखा पै रहा कि सिर्फ मन ही परमात्मा है बाहर नहीं है परमात्मा ओ भुलेखा थोड़ा जा क्लियर कर दो जिदे नाल संगत दे सवाल भी आ रहे है कि बाहर दा परमात्मा ते अंदर दा परमात्मा दा जेड़ा फर्क है उस बारे भी जेड़ा है हरजी तेरे नाल है दा मतलब की है अंदर ने तेरे जेडे बार वाले रब दी गल है ना ओदे बारे तो फरीद जी सानू समझा रहे ने फरीदा जंगल जंगल क्या पावे मड़कंडा मोड़े वसी रब हयाली है अंदर के भगवान की बात करो ना यार वसी रब हयाली है जंगल क्या ढूंढे असी जंगल दे दो अर्थ समझे सी एक बारले ए दुनियावी जंगल ता असी क्या ले असी सारे ते शहर च रहंदे आ असी ते कदी जंगल गए ही नहीं सतबीर सिंह जी नहीं गए सुखविंदर सिंह जी नहीं गए हरविंदर सिंह जी नहीं गए गुरप्रीत सिंह जी नहीं गए जसविंदर सिंह जी नहीं गए साढ़े जो कौन गया जंगल रब नूं लभण शब्द नूं जदों आपणे ते अप्लाई करांगे इस शरीर नूं वी बन कहिंदे ने जंगल कहिंदे ने नगर कहिंदे ने गांव कहिंदे ने शहर कहिंदे ने जे ऐ जमा वाली मत दे नाल रहिंदा है तां इहदा शरीर अबचल नगर नहीं बनदा मैं बाहर वाला अबचल नगर दे अंदर वाले अबचल नगर दी गल कर बाहर करतारपुर दे बदले अंदर वाले करतारपुर दी गल समझनी है सी बाहर वाले शहर अंदर बेगमपुरा शहर को नाव दी गल समझ तानू ये जा समझाई जा रही है तू मिल सकदा है तेरे अंदर वसदे ने वसी रब ही जंगल क्या ढूंढे हुन सारी संगत ने मैं नम्रता सहित बेनती करदा कि बाणी पढ़ पढ़ के इस समझ आई जा रही है कि रब अंदर वसता है अच्छा एक एंगल और समझ लिए सतबीर जी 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 वीर जी जेडी आप जी गल कर रहे ना एक सेकंड बस विचार मैं सॉरी रोक गया टीचर ने सारी क्लास नु कहा तुसी क्लास विच 40 बच्चे हो तुहानू सब नु मैं एक एक कबूतर दिंदा ते इस कबूतर नु जाके उथे मारना जिथे कोई ना दिखदा होवे सो सारे बच्चे मार के लै आए एक बच्चा आके कहंदा मैं नहीं मार पाया टीचर ने क्या क्यों तेनू कोई कमरा कोई पेड़ दे पिछा पिछवाड़ा कोई दीवार दे पिछे कोई बंद कमरा कोई जगह कोई गुफा पत्थर दे पिछे नहीं छूट के मार सकदा कहंदा नहीं मैं ना मैं देख रहा सी मेरे अंदर दी अखां वेख रही सी तुसी कहना जिसे कोई ना वेखदा होवे वो जिहड़ा प्रतीक है ना उस स्टोरी दा प्रतीक है साढ़े अंदर दा रब जदों असी महसूस करदे आ नेड़ा है दूर ना ही रे तां फिर असी सारी दुनिया विच सब जगह रब नूं हाजर नाजर समझदे तां समझ पांदे हां वो कहंदा मेरे अंदर वाला जिहड़ा इत्थों अखां तों देख रहा सी उहदे तों नहीं मैं छुपा पाया सर इस करके आई कुड नॉट हुण तुहाडे क्वेश्चन दा आंसर करां दूजा बाणी मन सिखारी है बाहर पीतर एको जानो ए गुर ज्ञान बताई पर हुन पीतर वाला समझण वास्ते जन नानक बिन आपा चीने मिटे ना प्रम की काई
ਤਾਂ ਬਾਹਰ ਵਾਲਾ ਮੈਨੂੰ ਐਕਸਪਲੇਨ ਕੀਤਾ ਪੂਹਪ ਮਦ ਜੋ ਬਾਸ ਬਸਤਾ ਹੈ ਫੂਲ ਮੇ ਜੈਸੇ ਖੁਸ਼ਬੂ ਹੋਤੀ ਹੈ ਮੁਕਰ ਮਾਏ ਜੈਸੇ ਛਾਈ ਤੈਸੇ ਹੀ ਯਾਰ ਬਸਿਆ ਨਿਰੰਤਰ ਘਾਟੀ ਖੋਜੋ ਪਾਈ ਉਹ ਰੱਬ ਦਾ ਤੇਰੇ ਅੰਦਰ ਰਹਿੰਦਾ ਫੁੱਲ ਦੀ ਜਿਵੇਂ ਖੁਸ਼ਬੂ ਹੁੰਦੀ ਹੈ ਜਿਨ੍ਹਾਂ ਨੇ ਅੰਦਰ ਨਹੀਂ ਨਾ ਸਮਝਿਆ ਉਹ ਬਾਹਰ ਵਾਲੇ ਰੱਬ ਦੀਆਂ ਗੱਲਾਂ ਕਰ ਰਹੇ ਨੇ ਪਰ ਮੈਂ ਨਿਮਾਣਾ ਜਿਹਾ ਯਤਨ ਇਹ ਕਰ ਰਿਹਾ ਅੰਦਰ ਵਾਲਾ ਰੱਬ ਸਮਝਣ ਦੀ ਕੋਸ਼ਿਸ਼ ਕਰੀਏ ਮੇਰੀ ਕੀ ਪਾਇਆ ਮੈਂ ਕਵਾਂ ਬਾਹਰ ਰੱਬ ਹੈ ਕਿ ਨਹੀਂ ਹੈ ਮੈਂ ਕੌਣ ਹੁੰਦਾ ਮੈਂ ਕੋਈ ਅਥੋਰਿਟੀ ਹਾਂ ਮੈਨੂੰ ਕੋਈ ਬਹੁਤ ਜ਼ਿਆਦਾ ਅਕਲ ਆ ਗਈ ਹੈ ਮੈਂ ਬੜਾ ਗਿਆਨਵਾਨ ਹੋ ਗਿਆ ਕੋਈ ਨਾ ਮੇਰੇ ਜ਼ਿਹਨ ਵਿੱਚ ਆ ਹੀ ਨਹੀਂ ਰਿਹਾ ਕਿ ਮੈਂ ਇਹ ਕਵਾਂ ਕਿ ਇੱਕ ਰੱਬ ਜੀ ਬਾਹਰ ਨੇ ਅਤੇ ਇੱਕ ਰੱਬ ਜੀ ਮੇਰੇ ਅੰਦਰ ਨੇ ਮੈਂ ਦੋ ਰੱਬ ਜੀ ਨਹੀਂ ਬਣਾ ਪਾ ਰਿਹਾ ਬਸ ਮੈਂ ਬਾਣੀ ਚ ਸਮਝ ਰਿਹਾ ਜਿਸ ਰੱਬ ਦੀ ਦੁਨੀਆਂ ਗੱਲਾਂ ਕਰਦੀ ਹੈ ਗੁਰੂ ਸਾਹਿਬ ਕਹਿੰਦੇ ਉਹ ਵਸੀ ਰੱਬ ਹੀ ਹੈ ਗੁਰੂ ਸਾਹਿਬ ਕਹਿੰਦੇ ਬਾਹਰ ਪਿੱਤਰ ਏਕੋ ਜਾਣੋ ਇਹ ਗੁਰ ਗਿਆਨ ਬਤਾਈ ਜੇ ਨਾਨਕ ਬਿਨ ਆਪਾ ਚੀਨਾ ਮਿਟੇ ਨਾ ਪ੍ਰਾਪਤੀ ਕਹੇ ਤੂੰ ਆਪਾ ਚੀਨਣਾ ਸ਼ੁਰੂ ਕਰਨਾ ਜਿਤਨਾ ਅਸੀਂ ਇਸ ਸਬਜੈਕਟ ਨੂੰ ਡਿਸਕਸ ਕਰਦੇ ਹਾਂ ਬਾਹਰ ਹੈ ਕਿ ਨਹੀਂ ਹੈ ਬਾਹਰ ਹੈ ਕਿ ਨਹੀਂ ਹੈ ਆਪਾ ਚੀਨਣਾ ਤੇ ਰਹਿ ਹੀ ਜਾਂਦਾ ਬਾਹਰ ਵਾਲਾ ਪ੍ਰੂਫ ਕਰਾਉਣਾ ਹਾਂ ਜੀ ਹੈ ਪਰ ਹੁਣ ਬਾਣੀ ਅਨੁਸਾਰ ਅੰਦਰ ਵਾਲਾ ਲੱਭਣਾ ਸ਼ੁਰੂ ਕਰੀਏ ਪਲੀਜ਼ ਬੇਨਤੀ ਹੈ ਅਰੇ ਕਰੋੜਾਂ ਸਾਲਾਂ ਤੋਂ ਇਹ ਸ੍ਰਿਸ਼ਟੀ ਬਣੀ ਹੋਈ ਹੈ ਮੈਂ ਕੌਣ ਹੁੰਦਾ ਜਾ ਕੇ ਕਵਾਂ ਭਗਵਾਨ ਨਹੀਂ ਹੈ ਮੇਰੀ ਕੀ ਪਾਇਆ ਇਟਸ ਜਸਟ ਨਥਿੰਗ ਪਰ ਮੱਛੀ ਕੋਲੋਂ ਗੁਰੂ ਸਾਹਿਬ ਨੂੰ ਐਗਜ਼ਾਮਪਲ ਸਮਝਾਉਂਦੇ ਨੇ ਤੂੰ ਦਰਿਆਓ ਦਾਨਾ ਬੀਨਾ ਮੈਂ ਮੱਛਲੀ ਕੈਸੇ ਅੰਤ ਲਾਹਾਂ ਜੈ ਜੈ ਦੇਖਾ ਤੈ ਤਾਂ ਤੂੰ ਹੈ ਹੁਣ ਬਾਹਰ ਵਾਲੇ ਰੱਬ ਦੀ ਗੱਲ ਚੱਲ ਰਹੀ ਹੈ ਅਲਟੀਮੇਟਲੀ ਮੈਨੂੰ ਅੰਦਰ ਵਾਲੇ ਦੀ ਗੱਲ ਸਮਝਾ ਰਹੇ ਨੇ ਤੁਝ ਤੇ ਨਿਕਸੀ ਫੂਟ ਮਾਰਾਂ ਦਾ ਮੂਮੈਂਟ ਆਈ ਮੇਕ ਯੂ ਐਬਸੈਂਟ ਤਾਂ ਅਸੀਂ ਦੁਨੀਆਂ ਦੇ ਸਾਰੇ ਲੋਕ ਜਦੋਂ ਰਿਸ਼ਵਤ ਲੈਂਦੇ ਹਾਂ ਜਦੋਂ ਜੂਆ ਖੇਡਦੇ ਹਾਂ ਜਦੋਂ ਦੂਜੇ ਦੀ ਗਰਦਨ ਕੱਟਦੇ ਹਾਂ ਜਦੋਂ ਦੂਜਿਆਂ ਨੂੰ ਲੁੱਟਦੇ ਹਾਂ ਤਾਂ ਅਸੀਂ ਬਾਹਰ ਵਾਲੇ ਨੂੰ ਹੀ ਤੇ ਐਬਸੈਂਟ ਕਰਦੇ ਹਾਂ ਨਾ ਅੰਦਰ ਵਾਲੇ ਦੀ ਤਾਂ ਅਸੀਂ ਗੱਲ ਕਰਦੇ ਹੀ ਨਹੀਂ ਹਾਂ ਜੋ ਬਾਹਰ ਵਾਲਾ ਨਾ ਨਹੀਂ ਉਹ ਨਹੀਂ ਦੇਖ ਰਿਹਾ ਗਰਦਨ ਕਾਟ ਲੋ ਇੰਜ ਹੀ ਕੀਤਾ ਨਾ ਅਸੀਂ ਤੇ ਜਿਹੜੇ ਲੋਕੀ ਬਾਹਰ ਵਾਲੇ ਰੱਬ ਦੇ ਬਾਰੇ ਗੱਲਾਂ ਕਰਦੇ ਹਨ ਨਾ ਉਹ ਹੀ ਪੁੱਛਦੇ ਨੇ ਨਿਰਭਯਾ ਕੇਸ ਸੇ ਲੇਕਰ ਜਬ ਕਿਸੀ ਇਸਤਰੀ ਕੋਈ ਇਨਸਾਨ ਉਸਕੀ ਇੱਜ਼ਤ ਪਰ ਹੱਥ ਡਾਲਤਾ ਹੈ ਤੋ ਬਾਹਰ ਵਾਲੇ ਭਗਵਾਨ ਦੀ ਆਦਤੇ ਕਿਉਂ ਨਹੀਂ ਹੈ ਵਿਚ ਸੇਮ ਕੁਐਸਚਨ ਗੋਸ ਨਾਓ ਸੌਰੀ ਟੂ ਇੰਟਰਪਟ ਯੂ ਸੇਮ ਕੁਐਸਚਨ ਸਾਡੇ ਵਿੱਚ ਆਉਂਦਾ ਜਿਸ ਇਨਸਾਨ ਨੇ ਕੀ ਸੋਚ ਰੱਖੀ ਨਿਰਭਯਾ ਉੱਤੇ ਉਸ ਇਨਸਾਨ ਨੇ ਬਾਹਰ ਵਾਲੇ ਰੱਬ ਉੱਤੇ ਐਬਸੈਂਟ ਕਰ ਦਿੱਤਾ ਪਰ ਅੰਦਰ ਵਾਲੇ ਦੇ ਬਾਰੇ ਵਿਚਾਰਿਆ ਹੀ ਨਹੀਂ ਕਿ ਮੇਰੇ ਅੰਦਰ ਵਾਲਾ ਰੱਬ ਤੇ ਦੇਖ ਰਿਹਾ ਹੈ ਅੰਦਰ ਵਾਲਾ ਤੇ ਰੱਬ ਮੌਜੂਦ ਹੈ ਅੰਦਰ ਵਾਲੇ ਰੱਬ ਦੀ ਵਿਚਾਰ ਕਰ ਲੈਂਦਾ ਤਾਂ ਉਹ ਕਹਿੰਦਾ ਜੇ ਇਹਦੇ ਬਦਲੇ ਮੇਰੀ ਭੈਣ ਹੁੰਦੀ ਤਾਂ ਬਸ ਉਸ ਵੇਲੇ ਛੁੱਟ ਜਾਣਾ ਸੀ ਦੁਨੀਆਂ ਦੇ ਅੰਦਰ ਜਿਤਨੇ ਲੋਕੀ ਰੇਪ ਕਰਦੇ ਨੇ ਨਾ ਅਸੀਂ ਉਹਨਾਂ ਨੂੰ ਫਾਂਸੀ ਦਈਏ ਜਾਂ ਨਾ ਦਈਏ ਇਹ ਸਾਰੇ ਸਾਡੇ ਸਮਾਜਿਕ ਸਿਸਟਮ ਵਿੱਚ ਤੇ ਹੈ ਉਹਦੇ ਬਾਰੇ ਮੈਂ ਕੋਈ ਸਟੇਟਮੈਂਟ ਨਹੀਂ ਦੇ ਸਕਦਾ ਪਰ ਜੇ ਅਸੀਂ ਬਚਪਨ ਤੋਂ ਇੱਕ ਇੱਕ ਮਨੁੱਖ ਨੂੰ ਰਿਅਲਾਈਜ਼ ਕਰਾਉਣਾ ਸ਼ੁਰੂ ਕਰ ਦਈਏ ਤੇਰੇ ਅੰਦਰ ਰੱਬ ਰਹਿੰਦਾ ਹੈ ਉਹਨੂੰ ਜ਼ਰੂਰ ਸਭ ਜਗ੍ਹਾ ਧਿਆਨ ਰੱਖੀ ਸਿਰਫ ਖੂਨ ਦੇ ਰਿਸ਼ਤੇ ਦੀ ਭੈਣ ਨਹੀਂ ਹੁੰਦੀ ਰੱਖੜੀ ਵਾਲੇ ਦਿਨ ਮੈਂ ਬੋਲਿਆ ਸੀ ਮੁੰਡੇ ਨੇ ਨਾ 8 ਰੱਖੜੀਆਂ ਬੰਨੀਆਂ ਹੋਈਆਂ ਸੀ ਸਾਈਕਲ ਚਲਾ ਕੇ ਜਾ ਰਿਹਾ ਸੀ 8 ਰੱਖੜੀਆਂ ਬੰਨ ਕੇ ਸਾਈਕਲ ਚਲਾਉਂਦਾ ਚਲਾਉਂਦਾ ਉਹਨੇ ਇੱਕ ਕੁੜੀ ਨੂੰ ਛੇੜਿਆ ਉਹ ਕੁੜੀ ਉਹਨੂੰ ਪਤਾ ਕੀ ਕਹਿੰਦੀ ਹੈ ਮੈਂ ਤੁਹਾਰੀ ਬਹਿਣ ਨਹੀਂ ਹੂੰ ਤੋ ਤੁਮਨੇ 8 ਬਹਿਨੋ ਸੇ ਰੱਖੜੀ ਬੰਧਵਾ ਕੇ ਸਰਟੀਫਿਕੇਟ ਲਿਆਓ ਕਿ ਸੜਕ ਪੇ ਜਿਸ ਮਰਜ਼ੀ ਇਸਤਰੀ ਕੋ ਛੇੜੋਗੇ ਤੁਮ ਵਾਹ ਸੜਕ ਤੇ ਜਾਂਦੀ ਮੈਨੂੰ ਭੈਣ ਕਿਉਂ ਨਹੀਂ ਲੱਗਦੀ ਸੜਕ ਤੇ ਜਾਂਦੀ ਮੈਨੂੰ ਮੇਰੀ ਮਾਂ ਕਿਉਂ ਨਹੀਂ ਲੱਗਦੀ
आम कहते हैं ना असी पर बेटी को बेटी जाने पर इसरी को माथ बखाना वेख पराइया चंगिया मावा धियां पैणा जाना है अंदर दे रब नू असी फ्रीलाइज करना है अंदर दा रब मेरी सृष्टि बना रहा है बनांदा है मेरे मन नू सुमत दिंदा है मेरे मन नू मर्ज कर दिंदा अपने नाल ये वाली जाच से बाणी सिखा रही है ना अंदर दा रब ते असी लभना है ना यार बाहर वाला तो सारे नू पता लग गया सारी दुनिया ही कही जा रही है भगवान है इसी करके अपनी नू नू दाज दे ना इठा साड़न तो बाद बार वाले रब नू खुश करना अखंड पाठ करांदी है ना नू नू साड़ दिता अपना पाप धोण वास्ते कचहरी च पैसे भी दे ले इस पासे अखंड पाठ करा के अपना पाप भी बख्शा लिया वीर जी बाणी ते मैनू अपने अंदर वाला रब लभना सिखा रही है बाणी मैनू कह रही है जे तू अकल लतीफ काले लिखना लेख आप नड़ा गिरवान मैं सिर नीवा कर वेख तेरे अंदर रब रहिंदा है ना अपनी विचार कर ले अंदर वाला देख ले तू अपने विचार करदा नहीं आपा चींदा नहीं इत्थे तू हर्डल क्रिएट कीती हुई है तेनू अंदर वाला नजर नहीं आ रहा बाहर वाला तेनू दिसदा वैसे ही नहीं है जो ब्रह्मंडे जो तू बार वाले रब की गल करता है जिदा सारी सृष्टि के नियम चल रहे है जो ब्रह्मंडे सोई पिंडे जो खोजे सो पावे तू अपना शुरू कर ना अंदर वाला रब लभना शुरू कर वीर जी सो मैं ते नम्रता नाल कहंदा बाहर वाले रब नू मैं मना नहीं कर सकता मेरी कोई पाया नहीं वीर जी एक मिनट गल कर जी परमात्मा जदों तो सृष्टि सजी है बाहर वाली उदों तो इहदे कण कण विच मौजूद है हुण पहला भी सी ते अगे भी रहेगा परमात्मा साडे अंदर भी मौजूद है लेकिन एक जगह है जिथे परमात्मा नहीं मौजूद एक तो सृष्टि तो बाद नहीं मौजूद परमात्मा जिहड़ा परमात्मा है ना वह सृष्टि के विच ही रहिंदा है एक होर जगह जिथे परमात्मा नहीं रहिंदा क्योंकि देखो परमात्मा ने सृष्टि इहदे सृष्टि के विच समाया होया परमात्मा विच समाया होया साडी बॉडी भी उसने बनाई साडे उहदे हुक्मां विच ही साडा शरीर बणिया उहदे विच भी उह अंदर बैठा होया जिसनु आखदे ने जो ब्रह्मंडे सो ही पिंडे ब्रह्मंड विच भी जिहड़ा है उह साडे पिंड विच लेकिन एक जगह ते परमात्मा नहीं है क्योंकि उत्थे भी वो अपनी मर्जी नाल आ सकदा सी कहिंदा ना कहिंदा बंदे में एक जगह ते परमात्मा नहीं है वो जगह है मन मन विच परमात्मा नहीं है उत्थे वो कहिंदा मैं जा सकदा पर नहीं यही खेल उहने रची है कहिंदे ने मैं बाहर ब्रह्मंड विच भी हाँ तेरे पिंड विच भी हाँ पर तेरे मन दे विच तैनू मैनू खुद बिठाउणा पवेगा मन दे विच इह जिहड़ी गुरबाणी दी सारी खेड है तुरकी बाणी ले जिहड़ा अंदर बैठा साडे मन हरजी तेरे नाल है उसनू जिसनू अज वाले शब्द दे जाकदे ने ना निर्भो सच पाई अंदर साडे रब है पर साडे मन विच नहीं है असी बाहर दुनिया विच भी रब है साडे अंदर परमात्मा दुनिया तो बाहर कोई रब नहीं है इको एक रब है उह दुनिया दे विच वसिया होया दुनिया तो बाहर कोई रब नहीं है वह साडे शरीर दे विच भी वसिया होया साडे नाल है पर वह अपनी मर्जी दे नाल साडे मन विच नहीं वसिया उसने कहा मन यही खेल उसने छड्ड दित्ती मन नू कहा तू मैनू वसा तू मेरे नाल चलेगा तो तेरा गुरमुख वाला जीवन हो जाएगा तो आ सारी खेड गुरमुख वाली जिहड़ी तेरे नाल वर्ती तेनू सच प्राप्त होएगा तो उहदे की फायदे गुरबाणी विच फल दसदे रहिंदे ने मन दे विच परमात्मा जी नहीं निवास करदे ने मन दे विच परमात्मा नू खुद मन ने बसाउणा है जिहड़ा परमात्मा सब जगह वसदा पर मन विच नहीं वसदा क्योंकि उन्होंने अपनी मर्जी नाल नहीं मन च वसा मन नू कहा तेरी मर्जी है मैनू वसा परमात्मा जी नू वसा जा ना वसा नहीं वसाएगा जम अली मत जम वाले जम दी सरकार तेरे उत्ते जम दा हुक्म चलेगा
परमात्मा जी कहते, परमात्मा जी कहते मैं बैठा तेरे नाल, मैनू पुछ मैं तेरे अंदर किवें आवांगा। आवांगा कहते मैं ही तेरा पुत्र बन के आवांगा, तेरे अंदर आके बैठांगा, तेरे अंदर समावांगा। पर तू अगर मैनू सतगुर की बाणी सत स्वरूप करके समझेगा, मैं सत स्वरूप परमात्मा ही है, सत स्वरूप आवेगा कहते तेरे अंदर आएगा, पर तेन मेरे मुताबिक सतगुर की बाणी सत सत कर जानना पेगा। की होएगा? गुरबाणी ही बन जाएगा, भाव मैं तेरे अंदर भी आ जावांगा। हाँ मैं तेरे नाल ही अंदर, पर अपने आप मैं तेरे अंदर नहीं बैठा। अगर अपने आप मन जी के अंदर भी सतगुरु जी आके बैठ जाते फिर खेल नहीं सी रहना। मन नू क्या, मन तू है जोत स्वरूप, पर मैं तेरे नाल हाँ मूल पछाण, तू मैनू बुला अपने घर, मैं अपने आप नहीं आवांगा तेरे अंदर। यही एक खेल है, मन दे अंदर परमात्मा नू बसाउणा, परमात्मा नू प्रगट करना, गुरु नू जानना। गुरु ही है, गुरु हमेशा रहेगा, हुक्म हमेशा साडे अंदर, हुक्म रूप विच परमात्मा जी साडे अंदर वस रहे ने, सृष्टि विच भी हुक्म रूप विच परमात्मा जी वस रहे, लेकिन मन उन्हां हुक्मां दे विच नहीं, मन विच हुक्म नहीं वस रहे, मन विच हुक्म रूपी परमात्मा नहीं वस रहा। असी मन नू, जिस नू ऐसी शब्द विच अगे आएगा, मन हुक्म नू मन्नेगा, मन हुक्मी बंदा बनेगा, हुक्म नू कमावेगा, ओह अंदर हुक्म नू वसावेगा। मन दे अंदर हुक्म नू वसाना, मन ने अंदर परमात्मा जी नू वसाना, मन दे अंदर परमात्मा जी नहीं वसरे, मन ने वसाना है। जदों मन दे अंदर परमात्मा जी वस जांदे ते मन ओह हर जीओ परमात्मा आप बन जांदा है, जिस नू आखदे ने हर जीओ वे प्रवाह, उदों ओह मन हर जीओ बन जांदा है। भाव हुण मन भी सृष्टि भी, बाहरली सृष्टि विच भी परमात्मा जी है, साडे शरीर दे विच भी परमात्मा जी पहले ही सन, उन्हां दे करके ही ये शरीर हो रहा है। हुण मन विच भी बैठ गए, हुण ओह मन हर जीओ बन गए है, जिथे पहले परमात्मा जी नहीं सन, हुण ओह हर जीओ परमात्मा जी मन दे विच भी बैठ गए हन, हुण ओह हर जगह पूरे हो गए। इहनूं संपूर्ण थिया कहिंदे ने, हो गया संपूर्ण थिया, जिथे ओह संपूर्ण नहीं सी ओह भी संपूर्ण थिया हो गया। मन हर जीओ बन गया, मन दे अंदर हर जीओ प्रगट हो गए, मन दे अंदर ਉਹ ਸੱਚ ਸੰਤਤ ਪ੍ਰਾਪਤ ਹੋ ਗਿਆ। ਸੱਚ ਜਿਸ ਨੂੰ ਉੱਪਰ ਆਖ ਰਹੇ ਨੇ ਨਾ, ਨਿਰਭਉ ਪੈ ਬਿਨ ਕਿਉਂ ਨਿਰਭਉ ਸੱਚ ਪਾਈਐ, ਜਿਹੜਾ ਨਿਰਭਉ ਸੱਚ ਪਰਮਾਤਮਾ ਮਨ ਨੇ ਪਾ ਲਿਆ, ਮਨ ਨਿਰਭਉ ਹਰ ਜੀਉ ਪਰਮਾਤਮਾ ਸੱਚ ਬਣ ਗਿਆ। ਹੁਣ ਮਨ ਉਹ ਸੱਚਾ ਹੁਕਮ ਹੀ ਬਣ ਗਿਆ, ਹੁਣ ਉਹ ਹੁਕਮ ਕਰ ਰਿਹਾ, ਕਿਉਂਕਿ ਹੁਣ ਹੁਕਮ ਬੁੱਝ ਰਿਹਾ, ਹੁਕਮ ਵਸ ਗਿਆ, ਹੁਕਮ ਕਰ ਰਿਹਾ। ਇਸ ਤਰ੍ਹਾਂ ਮਨ ਦੇ ਵਿੱਚ ਆ ਕੇ ਪਰਮਾਤਮਾ ਦੀ ਵਸਦੇ ਹਨ, ਮਨ ਦੇ ਵਿੱਚ ਰੱਬ ਜੀ ਨਹੀਂ ਵਸਦੇ, ਇਸੀ ਉਹਨੂੰ ਉੱਥੇ ਵਸਾਉਣਾ, ਇਹੀ ਗੁਰਬਾਣੀ ਦੀ ਖੇਡ ਹੈ। ਉਹ ਜਦੋਂ ਵਸ ਜਾਂਦਾ ਤੇ ਗੁਰਬਾਣੀ ਉਸੀ ਨੂੰ ਕਹਿੰਦੀ ਹੈ, ਮਨ ਜੀ ਹੁਣ ਤੁਸੀਂ ਮਨ ਨਹੀਂ ਹੋ, ਹੁਣ ਤੁਸੀਂ ਹਰ ਜੀ ਹੋ, ਭਾਵ ਮੈਂ ਹਰ ਜੀਓ ਹੀ ਉਹਦੇ ਮਨ ਵਿੱਚ ਵੈਸਾ, ਮਨ ਤਾਂ ਗਾਇਬ ਹੋ ਜਾਂਦਾ ਉਹਦੇ ਵਿੱਚ, ਹਰ ਹਰ ਜਾਂਦੋ ਏਕ ਹੋ ਜਾਂਦੇ ਨੇ, ਹੁਣ ਕੋਈ ਫਰਕ ਹੀ ਨਹੀਂ ਰਹਿੰਦਾ। ਸੁਣ ਸਖੀਏ ਜੀ ਮੈਂ ਪੀਓ ਬਸੈ, ਪੀ ਮੈਂ ਬਸੈ ਕੇ ਜੀਓ, ਜੀਓ ਪੀਓ ਬੂਝਾ ਨਾਹੀ, ਘੱਟ ਮੈਂ ਜੀਓ ਕੇ ਪੀਓ। ਘੱਟ ਵਿੱਚ ਵੀ ਹੁਣ ਪੀ ਵਸਦਾ, ਹੁਣ ਇੱਥੇ ਰੱਬ ਜੀ ਵੀ ਵਸਣ ਲੱਗ ਗਏ ਨੇ। ਹਾਂਜੀ, ਬਹੁਤ ਖੂਬਸੂਰਤੀ ਨਾਲ ਐਕਸਪਲੇਨ ਕਰਨਾ ਕੀਤਾ ਸੁਖਵਿੰਦਰ ਵੀਰ ਜੀ। ਭੁਪਿੰਦਰ ਵੀਰ ਜੀ, ਆਪ ਜੀ ਨੇ ਵੀ ਅੰਦਰ ਦੇ ਰੱਬ ਦੀ ਪ੍ਰਾਪਤੀ ਦੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਆਪਨੇ ਸਮਝਾਉਣਾ ਕੀਤਾ ਹੈਗਾ। ਸਾਨੂੰ ਬਾਹਰ ਰੱਬ ਨਹੀਂ ਦਿਖ ਰਿਹਾ ਕਿਉਂਕਿ ਸਾਡੇ ਅੰਦਰ ਰੱਬ ਨਹੀਂ ਵਸਿਆ ਅਜੇ ਤੱਕ, ਇਸੇ ਲਈ ਸਾਨੂੰ ਸਾਡੀ ਅੱਖਾਂ ਸੁੱਤੀਆਂ ਪਈਆਂ, ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ੋਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮਿੱਠੇ ਸਾਧ, ਮਨ ਸੋਇਆ ਮਾਇਆ ਵਿਸਮਾਦ, ਸਾਰੀ ਸੁੱਤੇ ਪਏ ਤੇ ਬਾਹਰ ਵਸਦਾ ਰੱਬ ਕਿਧਰੋਂ ਦਿਸਣਾ। ਜਦੋਂ ਅੰਦਰ ਰੱਬ ਵਸ ਗਿਆ ਤੇ ਹਰ ਕਿਣਕੇ ਵਿੱਚ ਹਰ ਜੀਉ ਵਸੇ, ਹਰ ਕਿਣਕੇ ਵਿੱਚ ਵਸਦਾ ਹਰ ਦਿਸਣ ਲੱਗ ਪੈਂਦਾ ਹੈਗਾ, ਫਿਰ ਸਾਰੀ ਸ੍ਰਿਸ਼ਟੀ ਜਿਹੜੀ, ਜਿਸ ਤਰ੍ਹਾਂ ਭੁਪਿੰਦਰ ਵੀਰ ਜੀ ਵੀ ਸਮਝਾਉਣਾ ਕਰ ਰਹੇ ਸੀਗੇ ਕਿ ਅੰਦਰ ਦੀ ਸ੍ਰਿਸ਼ਟੀ ਜਦੋਂ ਸੁਧਰ ਜਾਏਗੀ ਤੇ ਬਾਹਰ ਦੀ ਸ੍ਰਿਸ਼ਟੀ ਆਪਣੇ ਆਪ ਹੀ ਥੋੜੀ ਸਾਨੂੰ ਦਿਸਣ ਲੱਗ ਪਏਗੀ। ਬੜੀ ਖੂਬਸੂਰਤੀ ਦੇ ਨਾਲ ਜਿਹੜੇ ਵਿਸ਼ਾ ਖੁੱਲ ਕੇ ਆਇਆ ਸਾਹਮਣੇ ਅੱਜ ਜੀ। ਭੁਪਿੰਦਰ ਵੀਰ ਜੀ ਵਿਚਾਰ ਨਾਲ ਸਾਂਝ ਪਾਣਾ ਕਰ ਰਹੇ ਹਨ ਜੀ। ਹਾਂਜੀ ਤਕਬੀਰ ਜੀ, ਤੁਸੀਂ ਸਵਾਲ ਕੀਤਾ ਸੀ ਤੇ ਤੁਹਾਨੂੰ ਔਰ ਤੇਜਿੰਦਰ ਸਿੰਘ ਜੀ ਨੂੰ ਮੈਂ ਵਿੱਚ ਬੋਲਣ ਨਹੀਂ ਦਿੱਤਾ, ਮੇਰੇ ਉਸ ਐਗਰੈਸ਼ਨ ਨੂੰ ਮਾਫ ਕਰ। ਨਹੀਂ ਨਹੀਂ, ਬਿਲਕੁਲ ਉਹ ਸਮਝਦੇ ਹਾਂ ਅਸੀਂ, ਉਸ ਸਮੇਂ ਸੁਰਤ ਇੱਕ ਥਾਂ ਤੇ ਟਿੱਕੀ ਆਉਂਦੀ ਹੈ, ਸਾਨੂੰ ਵਿਚਕਾਰ ਨਹੀਂ ਟੋਕਣਾ ਚਾਹੀਦਾ ਸੀਗਾ, ਕਿਉਂਕਿ ਉਸ ਸਮੇਂ ਜਿਹੜਾ ਸੁਰਤ ਅਗਰ ਉਸ ਸਮੇਂ ਖਿੰਡਰ ਜਾਏ ਤੇ ਵਿਚਾਰ ਦੂਜੇ ਪਾਸੇ ਚਲੇ ਜਾਂਦੇ ਹੈਗੇ, ਕਿਉਂਕਿ ਉਸ ਸਮੇਂ ਜੋ ਵਿਚਾਰ ਚੱਲ ਰਹੇ ਹੁੰਦੇ ਹਨ, ਵਿਚਕਾਰ ਸਾਨੂੰ ਨਹੀਂ ਬੋਲਣਾ ਚਾਹੀਦਾ ਸੀ, ਅਸੀਂ ਵੀ ਮਾਫ਼ੀ ਮੰਗਦੇ ਹਾਂ ਆਪ ਜੀ ਦੇ। ਅੱਜ
ਜੀ ਬਾਹਰ ਵਾਲੀ ਸ੍ਰਿਸ਼ਟੀ ਦੇ ਵਿੱਚ ਨਾ ਪਰਮਾਤਮਾ ਜੀ ਵਸਦੇ ਨੇ ਪਰ ਅੰਦਰ ਵਾਲੀ ਸ੍ਰਿਸ਼ਟੀ ਦੇ ਵਿੱਚ ਸਾਨੂੰ ਵਸਾਉਣਾ ਪਵੇਗਾ ਅੰਦਰ ਵੀ ਸ੍ਰਿਸ਼ਟੀ ਹੈ ਉੱਥੇ ਆਪਣੀ ਮਰਜ਼ੀ ਨਾਲ ਨਹੀਂ ਉਹ ਬੈਠਦੇ ਪਰਮਾਤਮਾ ਜੀ ਕਹਿੰਦੇ ਮਨ ਤੂੰ ਅੰਦਰ ਵਾਲੀ ਸ੍ਰਿਸ਼ਟੀ ਦਾ ਤੈਨੂੰ ਰੱਬ ਬਣਾਇਆ ਤੂੰ ਮੈਨੂੰ ਅੰਦਰ ਤੂੰ ਮੇਰੇ ਮੁਤਾਬਕ ਚਲਾ ਮੈਂ ਬਾਹਰ ਹੁਕਮ ਰੂਪ ਵਿੱਚ ਚਲਾ ਰਿਹਾ ਇੱਥੇ ਤੇਰੇ ਤੇ ਸਿਰਫ ਇੰਨੇ ਵੀ ਜੀ ਅਗਰ ਇੰਨੀ ਕੁ ਵੀ ਸਾਨੂੰ ਅਗਰ ਸਾਡੇ ਤੇ ਇਹੀ ਤਾਂ ਕਹਿੰਦੇ ਨੇ ਲੋਕ ਸਭ ਕੁਝ ਰੱਬ ਦੇ ਹੱਥ ਨਹੀਂ ਹੈ ਉਹ ਕਹਿੰਦੇ ਜੇ ਮੈਂ ਸਭ ਕੁਝ ਤੁਹਾਡਾ ਆਪਣੇ ਹੱਥ ਕੀਤਾ ਫਿਰ ਸਾਡੇ ਹੱਥ ਕੀ ਹੈ ਸਾਡੇ ਹੱਥ ਇਹੀ ਹੈ ਸਾਡੇ ਅੰਦਰ ਵਾਲੀ ਸ੍ਰਿਸ਼ਟੀ ਰੱਬ ਨੇ ਕਿਹਾ ਲੈ ਮਨ ਤੂੰ ਤੈਨੂੰ ਇਹਦਾ ਸੁਲਤਾਨ ਬਣਾ ਦਿੱਤਾ ਤੈਨੂੰ ਰਾਜਾ ਬਣਾਤਾ ਤੂੰ ਚਲਾ ਅੰਦਰ ਵਾਲੀ ਸ੍ਰਿਸ਼ਟੀ ਪਰ ਚਲਾਏਗਾ ਮੇਰੇ ਮੁਤਾਬਕ ਤਾਂ ਸਾਰੀ ਤੇਰੀ ਪ੍ਰਜਾ ਤੇਰੀ ਸਾਰੀ ਅੰਦਰ ਵਾਲੀ ਸ੍ਰਿਸ਼ਟੀ ਅਵਿਨਾਸ਼ੀ ਰਾਜ ਰਹੇਗਾ ਤੁਹਾਡਾ ਤੁਹਾਡਾ ਰਾਜ ਕਦੀ ਮੁੱਕੇਗਾ ਹੀ ਨਹੀਂ ਤੇਰਾ ਕਹਿੰਦੇ ਤੂੰ ਮੇਰੇ ਮੁਤਾਬਕ ਮੈਨੂੰ ਨਾਲ ਲੈ ਕੇ ਚੱਲ ਮਨ ਹਰਜੀ ਤੇਰੇ ਨਾਲ ਹੈ ਸਤਿਗੁਰ ਕਾ ਉਪਦੇਸ਼ ਸੁਣ ਤੂੰ ਤੂੰ ਮੈਨੂੰ ਆਪਣੇ ਨਾਲ ਮੇਰੇ ਉਪਦੇਸ਼ਾਂ ਨੂੰ ਗੁਰੂ ਦੀ ਸਿੱਖਿਆ ਨੂੰ ਨਾਲ ਲੈ ਕੇ ਰਾਜ ਕਰੀ ਅੰਦਰ ਵਾਲੀ ਸ੍ਰਿਸ਼ਟੀ ਦਾ ਤੇਰੀ ਅੰਦਰ ਵਾਲੀ ਸ੍ਰਿਸ਼ਟੀ ਦਾ ਰਾਜ ਕਦੀ ਅਬਚਲ ਰਾਜ ਹੋਏਗਾ ਅਵਿਨਾਸ਼ੀ ਰਾਜ ਹੋਏਗਾ ਕਦੀ ਤੇਰਾ ਰਾਜ ਨਹੀਂ ਮੁੱਕੇਗਾ ਜਮ ਆ ਕੇ ਕਦੀ ਤੇਰੇ ਰਾਜ ਨੂੰ ਲੁੱਟ ਨਹੀਂ ਪਾਣਗੇ ਅੰਦਰ ਵਾਲੀ ਸ੍ਰਿਸ਼ਟੀ ਦਾ ਰਾਜਾ ਅੰਦਰ ਵਾਲੀ ਸ੍ਰਿਸ਼ਟੀ ਦਾ ਰੱਬ ਮਨ ਨੂੰ ਬਣਾਇਆ ਮਨ ਨੂੰ ਪਰ ਕਿਹਾ ਵੀ ਤੂੰ ਹੁਕਮ ਉਹੀ ਫੋਲੋ ਕਰੀ ਸਿੱਖਿਆਵਾਂ ਮੇਰੀਆਂ ਫੋਲੋ ਕਰੀ ਜਿਹੜੀ ਮੈਂ ਤੈਨੂੰ ਦੱਸਾਂਗਾ ਆਪਣੀ ਸਿੱਖਿਆ ਦੇ ਨਾਲ ਨਾ ਚਲਾਈ ਫਿਰ ਤੇਰਾ ਰਾਜ ਅਵਿਨਾਸ਼ੀ ਨਹੀਂ ਰਹੇਗਾ ਬਿਨ ਸਜਾਏਗਾ ਅੰਦਰ ਜਮ ਆ ਕੇ ਤੇਰੇ ਰਾਜ ਨੂੰ ਲੁੱਟ ਪੁੱਟ ਕੇ ਜਾਣਗੇ ਇਸ ਦੇਹੀ ਅੰਦਰ ਪੰਜ ਚੋਰ ਵਸੇ ਅੰਮ੍ਰਿਤ ਲੁੱਟ ਹੈ ਤੇਰੀ ਸ੍ਰਿਸ਼ਟੀ ਨੂੰ ਲੁੱਟ ਲੈਣਗੇ ਤੇਰੇ ਅੰਦਰਲੀ ਨਗਰੀ ਨੂੰ ਲੁੱਟ ਕੇ ਤੇਰੀ ਸਾਰੀ ਪ੍ਰਜਾ ਨੂੰ ਦੁਖੀ ਕਰਨਗੇ ਤੈਨੂੰ ਵੀ ਦੁਖੀ ਕਰਨਗੇ ਇਸ ਲਈ ਕਹਿੰਦੇ ਨੇ ਤੂੰ ਸਤਿਗੁਰੂ ਦੇ ਉਪਦੇਸ਼ ਲੈ ਉਹਦੇ ਨਾਲ ਚੱਲੀ ਬਸ ਹਾਂਜੀ ਜੀ ਵੀਰ ਜੀ ਅੰਮ੍ਰਿਤ ਲੁੱਟੇ ਇਸ ਦੇਹੀ ਅੰਦਰ ਪੰਜ ਚੋਰ ਵਸੇ ਅੰਮ੍ਰਿਤ ਲੁੱਟੇ ਕਿਉਂਕਿ ਜਦੋਂ ਉਸਦਾ ਅੰਦਰੋਂ ਅੰਮ੍ਰਿਤ ਲੁੱਟਿਆ ਜਾਂਦਾ ਹੈਗਾ ਉਹ ਵਿਕਾਰ ਉਸਦਾ ਅੰਮ੍ਰਿਤ ਲੁੱਟਦੇ ਹਨ ਤੇ ਉਹੀ ਮਨੁੱਖ ਵਿਕਾਰੀ ਬਣ ਕੇ ਬਾਹਰੋਂ ਲੁੱਟ ਪਾਟ ਕਰਦਾ ਹੈਗਾ ਇਸ ਦੇਹੀ ਅੰਦਰ ਜਦੋਂ ਪੰਜ ਚੋਰ ਵਸਦੇ ਨੇ ਤਾਂ ਅੰਮ੍ਰਿਤ ਲੁੱਟਦੇ ਨੇ ਜਦੋਂ ਮਨ ਬਿਲਕੁਲ ਚੋਰਾਂ ਨੂੰ ਆਪਣੇ ਜਿਸਨੂੰ ਆਖਦੇ ਨੇ ਲੱਭ ਪਾਪ ਦੋ ਰਾਜਾ ਮਹਿਤਾ ਕੂੜ ਹੋਆ ਸੀ ਕਾਮ ਨੇ ਕਾਮ ਨੂੰ ਵਿਕਾਰਾਂ ਨੂੰ ਪੁੱਛ ਪੁੱਛ ਕੇ ਰਾਜ ਚਲਾਉਂਦਾ ਨਾ ਤਾਂ ਅੰਮ੍ਰਿਤ ਲੁੱਟਦੇ ਨੇ ਅੰਦਰੋਂ ਗੁਣ ਤਾਂ ਇਹਦੇ ਗਲਦੇ ਨੇ ਜਦੋਂ ਮਨ ਰੱਬ ਜੀ ਦੀ ਅੰਦਰ ਵਸਦੇ ਰੱਬ ਜੀ ਦੀ ਅੰਦਰ ਵਸਦੇ ਨਾਮ ਦੀ ਸਿੱਖਿਆ ਦੇ ਨਾਲ ਰਾਜ ਕਰੇਗਾ ਉੱਥੇ ਨੀ ਅੰਮ੍ਰਿਤ ਲੁੱਟਿਆ ਜਾਂਦਾ ਉੱਥੋਂ ਮਨ ਕਿਸੇ ਨੂੰ ਨੀ ਪੁੱਛਦਾ ਜਿਸਨੂੰ ਆਖਦੇ ਨਾ ਕਿਛ ਨਾ ਪੁੱਛੇ ਕਿਛ ਨਾ ਟਾਹੇ ਕਿਸੇ ਤੋਂ ਸਲਾਹ ਲੈ ਕੇ ਨੀ ਮਨ ਉਦੋਂ ਫਿਰ ਸਤਿਗੁਰੂ ਜੀ ਦੀ ਸਲਾਹ ਜਦੋਂ ਮਨ ਸਤਿਗੁਰੂ ਜੀ ਦੀ ਸਲਾਹ ਦੇ ਨਾਲ ਅੰਦਰਲਾ ਰਾਜ ਚਲਾਉਂਦਾ ਨਾ ਫੇਰ ਨਹੀਂ ਵਿਕਾਰ ਲੁੱਟਦੇ ਅੰਦਰਲੇ ਨਗਰ ਨੂੰ ਹਾਂਜੀ ਜੀ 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 ਬੜਾ ਸੋਹਣਾ ਵਿਸ਼ਾ ਖੁੱਲ ਕੇ ਆਇਆ ਹੈਗਾ ਹੁਣ ਪਾਠ ਦੀ ਇੱਥੇ ਦੋ ਪਦਿਆਂ ਦਾ ਪਾਠ ਹੋਇਆ ਦੋ ਪਦਿਆਂ ਦੇ ਪਾਠ ਕਰ ਲਈਏ ਫਿਰ ਪਾਠ ਦੇ ਸੈਸ਼ਨ ਦੀ ਸਮਾਪਤੀ ਹੈਗੀ ਉਪਰੰਤ ਫਿਰ ਸਵਾਲ ਜਵਾਬ ਵਾਲਾ ਸੈਸ਼ਨ ਆਰੰਭ ਹੋਣਾ ਸੇ ਮਨਮੁਖ ਜੋ ਸ਼ਬਦ ਨਾ ਪਛਾਣੇ ਗੁਰ ਕੇ ਭੈ ਕੀ ਸਾਰ ਨਾ ਜਾਣੇ ਭੈ ਬਿਨ ਕਿਉ ਨਿਰਭਉ ਸੱਚ ਪਾਈਐ ਜਮ ਕਾਂਡ ਲਏਗਾ ਸਾਹਾ ਹੈ ਅਫਰਿਓ ਜਮ ਮਾਰਿਆ ਨਾ ਜਾਈ ਗੁਰ ਕੇ ਸ਼ਬਦੇ ਨੇੜ ਨਾ ਆਈ ਸ਼ਬਦ ਸੁਣੇ ਤਾਂ ਦੂਰੋਂ ਭਾਗੇ ਮਤ ਮਾਰੇ ਹਰ ਜੀਓ ਵੇ ਪਰਵਾਹ ਹੈ ਸ਼ਬਦ ਸੁਣੇ ਤਾਂ ਦੂਰੋਂ ਭਾਗੇ ਮਤ ਮਾਰੇ ਹਰ ਜੀਓ ਵੇ ਪਰਵਾਹ ਹੈ ਹੋਈਆਂ ਬੇਅੰਤ ਭੁੱਲਾਂ ਦੀ ਕਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਤਜਿੰਦਰ ਵੀਰ ਜੀ ਕੁਸ਼ਚਨ ਆਨਸਰ ਸੈਸ਼ਨ ਆਰੰਭ ਕਰ ਦਿਓ ਵੀਰ ਜੀ ਕੱਲ ਨਾ ਹਰਮਿੰਦਰ ਸਿੰਘ ਮਾਰਵਾ ਵੀਰ ਜੀ ਦਾ ਕੁਸ਼ਚਨ ਸੀਗਾ ਮੈਂ ਕੁਸ਼ਚਨ ਮੈਸੇਜ ਪਾ ਦਿੱਤਾ ਹੈ ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਦੁਬਾਰਾ ਕੁਸ਼ਚਨ ਬੋਲ ਕੇ ਰੱਖ ਦੇਣ ਵੀਰ ਜੀ ਆਵਾਜ਼ ਆ ਰਹੀ ਹੈ ਆ ਰਹੀ ਵੀਰ ਜੀ ਇਸ ਤਰ੍ਹਾਂ ਹੁੰਦਾ ਹੈ ਅਸੀਂ ਲੰਗਰ ਪ੍ਰਸਾਦ ਦਾ ਜੋ ਦਾਲ ਔਰ ਪ੍ਰਸ਼ਾਦਾ ਵਰਤਾਉਂਦੇ ਹਾਂ ਉਹ ਲੰਗਰ ਬਹੁਤ ਵਧੀਆ ਹੈ ਪਰ ਉਸਦੇ ਨਾਲ ਜੋ ਪਹਿਲੇ ਚੱਲਦਾ ਸੀ ਗੁਰਬਾਣੀ ਦਾ ਵੀ ਕੀਰਤਨ ਵੀ ਹੁੰਦਾ ਸੀ ਨਾਲ ਨਾਲ ਜਿਸ ਤਰ੍ਹਾਂ ਸਾਰੇ ਕਹਿੰਦੇ ਸੀ ਸਤਨਾਮ ਵਾਹਿਗੁਰੂ ਜਾਂ ਵਿਸਰ ਨਾ ਹੀ ਦਾਤਾਰ ਅਸੀਂ ਬਾਲਾ ਸਾਹਿਬ ਗੁਰਦੁਆਰੇ ਜਾਂਦੇ ਸੀ ਤੇ ਉੱਥੇ ਇੱਕ ਬਹੁਤ ਦੂਰ ਤੋਂ ਆਉਂਦੇ ਸੀ ਉਹਨਾਂ ਦਾ ਹੱਥ ਵੀ ਨਹੀਂ ਸੀ ਤੇ ਉਹ ਜਦ ਤੱਕ ਪੂਰਾ ਸ਼ਬਦ ਨਹੀਂ ਹੋ ਜਾਂਦਾ ਸੀ ਤਦ ਤੱਕ ਲੰਗਰ ਨਹੀਂ ਵਰਤਾਉਂਦੇ ਸੀ ਤੇ
ਅਸੀਂ ਚਾਹੁੰਦੇ ਹਾਂ ਜਿਹੜਾ ਹੁਣ ਵੀ ਹੋਵੇ ਇਸ ਚੀਜ਼ ਦੀ ਪ੍ਰਥਾ ਜਿਹੜੀ ਹੈ ਹੋਰ ਜ਼ਿਆਦਾ ਕੀਤੀ ਜਾਵੇ। ਕਮੇਟੀ ਵਿਚ ਹੈਗੇ ਆ ਤੇ ਅਸੀਂ ਉਹ ਵਾਲੇ ਸਵਾਲ ਇੱਥੇ ਕਰੀਏ ਜਿਹੜੇ ਗੁਰਮਤ ਵਿਚਾਰ ਵਾਲੇ ਹੈਗੇ ਨੇ, ਅਸੀਂ ਇੱਥੇ ਸਵਾਲ ਦਾ ਹੱਲ ਵੀ ਕੱਢ ਲਾਂਗੇ ਲੇਕਿਨ ਉਹ ਇੰਪਲੀਮੈਂਟ ਨਹੀਂ ਕਰ ਸਕਦੇ, ਸਾਡੇ ਹੱਥ ਵਿੱਚ ਉਹ ਪਾਵਰ ਨਹੀਂ ਹੈ। ਵੀ ਆਰ ਇਨ ਦਾ ਨਾਟ ਇਨ ਦਾ ਯਾ ਨਹੀਂ ਇੰਪਲੀਮੈਂਟ ਮੈਂ ਨਹੀਂ ਕਿਹਾ, ਤੁਸੀਂ ਕਹਿੰਦੇ ਹੋ ਵਿਚਾਰ ਕੁਝ ਰੱਖ ਸਕਦੇ ਹੋ ਕਿ ਹਾਂ ਬਈ ਇਸ ਤਰੀਕੇ ਨਾਲ ਕੁਝ ਦੱਸਿਆ ਜਾਏ। ਅਸੀਂ ਕਿਸੇ ਦੇ ਉੱਤੇ ਪਾਬੰਦੀ ਨਹੀਂ ਹੈਗੀ ਹੈ ਪਰ ਅਸੀਂ ਆਪਣਾ ਵਿਚਾਰ ਤੇ ਰੱਖ ਸਕਦੇ ਹਾਂ। ਜੀ ਵੈਸੇ ਇਹ ਜਿਹੜੀ ਰੀਤ ਆਪ ਜੀ ਕਹਿ ਰਹੇ ਹੋ ਨਾ ਜਿਹੜੀ ਸ਼ਬਦ ਦਾ ਉਹ ਕੀਤਾ ਜਾਂਦਾ ਸੀਗਾ, ਇਹ ਅਮੂਮਨ ਇਸ ਵਿਚਾਰਧਾਰਾ ਦੇ ਨਾਲ ਕੀਤਾ ਜਾਂਦਾ ਸੀ ਕਿ ਸਾਰਿਆਂ ਨੂੰ ਜਿਸਾ ਸੰਗਤ ਕਈ ਵਾਰੀ ਸੰਗਤ ਦਾ ਹੀ ਕਹਿ ਹੁੰਦਾ ਕਿ ਪਤਾ ਨਹੀਂ ਹੁੰਦਾ ਕਿ ਸੰਗਤ ਘੱਟ ਆ ਰਹੀ ਹੈ ਜਾਂ ਵੱਧ ਆ ਰਹੀ ਹੈਗੀ ਹੈ। ਕਦੀ ਲੰਗਰ ਬਣਿਆ ਹੁੰਦਾ ਹੈ, ਸੰਗਤ ਥੋੜੀ ਆਉਂਦੀ ਹੈ ਤੇ ਲੰਗਰ ਬਹੁਤ ਵੱਧ ਜਾਂਦਾ, ਕਦੀ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਤੇ ਲੰਗਰ ਕਿਧਰੇ ਘੱਟ ਨਾ ਜਾਏ। ਨੋਰਮਲੀ ਇਹ ਵਿਚਾਰ ਇਸ ਲਈ ਕੀਤਾ ਜਾਂਦਾ ਹੈ ਕਿ ਸੰਗਤ ਸਾਰੀ ਬਹਿ ਜਾਏ, ਉਹਨਾਂ ਨੂੰ ਇੱਕੋ ਵਾਰੀ ਵਰਤਾ ਦਿੱਤਾ ਜਾਏ, ਜੇ ਘੱਟੇ ਇੱਕ ਉਹਦਾ ਸ਼ੇਅਰਿੰਗ ਬਰਾਬਰ ਹੋ ਜਾਏ। ਵਿਚਾਰਧਾਰਾ ਉਸਦੇ ਪਿੱਛੇ ਇਹ ਵੀ ਸੀਗੀ। ਇੱਕ ਰੀਜ਼ਨ ਹੈ ਵੀ ਮੈਂ ਤੁਹਾਨੂੰ ਦੱਸਣਾ ਕਰ ਰਿਹਾ, ਜਿਸ ਤਰ੍ਹਾਂ ਤਜਿੰਦਰ ਵੀਰ ਜੀ ਨੇ ਵੀ ਕਿਹਾ ਨਾ, ਵੀ ਆਰ ਨੋਟ ਅਥੋਰਿਟੀ ਟੂ ਇੰਪਲੀਮੈਂਟ ਐਨੀਥਿੰਗ ਹੇਅਰ, ਠੀਕ ਹੈ ਡਿਸਕਸ਼ਨ ਆਪ ਜੀ ਕਹਿ ਰਹੇ ਹੋ ਤੇ ਡਿਸਕਸ਼ਨ ਇਸ ਦੇ ਬਾਬਤ ਵੀ ਇੰਨੀ ਅਸੀਂ ਕਰ ਸਕਦੇ ਹੈਗੇ ਹਾਂ ਕਿ ਇਹ ਜਿਹੜੀ ਰੀਤ ਚਲਾਈ ਗਈ ਸੀ ਚੰਗੀ ਭਾਵਨਾ ਦੇ ਨਾਲ ਚਲਾਈ ਗਈ ਸੀਗੀ ਕਿ ਸਾਰਿਆਂ ਨੂੰ ਵਰਤ ਜਾਏ, ਅਗਰ ਕਿਧਰੇ ਘੱਟ ਰਿਹਾ ਤੇ ਸ਼ੇਅਰਿੰਗ ਕਰ ਲਈਏ ਇੱਕ ਦੂਜੇ, ਉਸ ਤੋਂ ਪਹਿਲੇ ਜੂਠਾ ਨਾ ਕਰੀਏ, ਪਹਿਲੇ ਇੱਕ ਸ਼ੇਅਰ ਕਰਕੇ ਸਾਰਿਆਂ ਨੂੰ ਪਹੁੰਚ ਜਾਏ ਲੰਗਰ ਪਹੁੰਚਾ ਦਾ ਜਿਸ ਤਰ੍ਹਾਂ ਹੈਗਾ। ਅਰਵਿੰਦਰ ਵੀਰ ਜੀ ਇਹਨੂੰ ਇਸ ਤਰੀਕੇ ਦੇ ਨਾਲ ਸਮਝਣਾ ਕਰੀਏ, ਉਹਦੇ ਵਿੱਚ ਲੰਗਰ ਵਿੱਚ ਮਿਠਾਸ ਕਿਉਂ ਆਉਂਦੀ ਹੈਗੀ ਹੈ, ਕਿਉਂਕਿ ਸਾਡੀ ਮਨ ਦੇ ਵਿੱਚ ਭਾਵਨਾ ਜਿਹੜੀ ਹੈ ਉਹ ਸ਼ਾਂਤ ਹੋ ਜਾਂਦੀ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਸਾਡਾ ਮਨ ਸ਼ਾਂਤ ਹੋ ਜਾਂਦਾ ਹੈ ਤੇ ਆਟੋਮੈਟਿਕਲੀ ਰਸ ਆਉਣ ਲੱਗ ਜਾਂਦਾ ਹੈ। ਅਸੀਂ ਇਹ ਨਾ ਸਮਝੀਏ ਕਿ ਉਹ ਗੁਰਬਾਣੀ ਲੰਗਰ ਵਿੱਚ ਵੜ ਕੇ ਪੜ੍ਹ ਗਈ ਤੇ ਲੰਗਰ ਨੂੰ ਮਿੱਠਾ ਕਰ ਦਿੱਤਾ, ਗੁਰਬਾਣੀ ਸਾਡੇ ਮਨ ਵਿੱਚ ਵੜੀ, ਉਹਨੇ ਸਾਡੇ ਮਨ ਨੂੰ ਬਦਲ ਦਿੱਤਾ, ਸਾਡੇ ਮਨ ਦੇ ਪਿੱਛੇ ਭਾਵਨਾ ਬਦਲ ਗਈ, ਸਾਡੇ ਮਨ ਸ਼ਾਂਤ ਹੋ ਗਿਆ, ਸਾਡਾ ਮਨ ਟਿਕਾਓ ਵਿੱਚ ਆ ਗਿਆ, ਜਿਸ ਵਜ੍ਹਾ ਕਰਕੇ ਰਸ ਆਉਣ ਲੱਗ ਪਿਆ। ਉਹ ਤੇ ਸਾਨੂੰ 24 ਘੰਟੇ ਸਾਨੂੰ ਆਪ ਵੀ ਕਰਨਾ ਚਾਹੀਦਾ, ਸਾਨੂੰ ਆਪ ਵੀ ਗੁਰਬਾਣੀ ਦੇ ਚਾਨਣ ਵਿੱਚ ਰਹਿਣਾ ਚਾਹੀਦਾ। ਕਿਆ ਬਾਤ ਹੈ ਜੀ। ਜੀ ਹਾਂ ਜੀ ਤਜਿੰਦਰ ਵੀਰ ਜੀ। ਵੀਰ ਜੀ ਕੱਲ ਇੱਕ ਕੁਐਸਚਨ ਰਹਿ ਗਿਆ ਸੀਗਾ, ਵੀਰ ਜੀ ਦਾ ਨਾਂ ਹੈਗਾ, ਇੱਕ ਮਿੰਟ ਤਜਿੰਦਰ ਵੀਰ ਜੀ, ਇੱਧਰ ਮੈਂ ਕੁਛ ਕਹਿਣਾ ਚਾਹਾਂਗਾ। ਜਿਸ ਤਰ੍ਹਾਂ ਅਸੀਂ ਲੋਕ ਵਿਚਾਰ ਇੱਥੇ ਅਸੀਂ ਆਪਸ ਵਿੱਚ ਸਾਂਝਾ ਕਰਦੇ ਹਾਂ, ਹਰਮਿੰਦਰ ਵੀਰ ਜੀ ਨੇ ਵੀ ਕੋਈ ਕੁਐਸਚਨ ਕੀਤਾ ਹੈ, ਤੇ ਅਸੀਂ ਲੋਕ ਕਮੇਟੀ 'ਚ ਨਹੀਂ ਹੈਗੇ, ਠੀਕ ਹੈ ਨਾ, ਅਸੀਂ ਲੋਕ, ਮਗਰ ਅਸੀਂ ਲੋਕ ਆਪਣੇ ਵਿਚਾਰ, ਸਾਡੇ ਨਾਲ ਬੜੀ ਸੰਗਤ ਜੁੜੀ ਹੋਈ ਹੈ, ਨਾਲੇ ਯੂਟਿਊਬ 'ਤੇ ਵੀ ਅਸੀਂ ਪਾ ਰਹੇ ਹਾਂ, ਅਤੇ ਮੇਰੇ ਹਿਸਾਬ ਦੇ ਨਾਲ ਜਿਉਂ ਜਿਉਂ ਲੋਕ ਸੁਣਾਂਗੇ ਅਤੇ ਕਮੇਟੀ ਤੱਕ ਜਾਂ ਹੋਰ ਲੋਕਾਂ ਤੱਕ ਵੱਧ ਤੋਂ ਵੱਧ ਇਹ ਚੀਜ਼ ਸ਼ੇਅਰ ਹੋ ਜਾਏਗੀ ਅਤੇ ਆਪਣੇ ਆਪ ਚੇਂਜਿਸ ਹੌਲੀ ਹੌਲੀ ਆਉਣਾ ਸ਼ੁਰੂ ਹੋ ਜਾਣਗੇ। ਬਸ ਮੇਰਾ ਇੱਧਰ ਇਹੀ ਵਿਚਾਰ ਸੀ। ਪਵਨੀਤ ਵੀਰ ਜੀ ਦਾ ਇੱਕ ਵਿਚਾਰ ਕੱਲ ਕੁਐਸਚਨ ਰਹਿੰਦਾ ਸੀਗਾ, ਪਵਨੀਤ ਸਿੰਘ ਵੀਰ ਜੀ ਆਪਣੀ ਬੋਲ ਕੇ ਵਿਚਾਰ ਕਰ ਦਿਓ, ਜਾਂ ਤੁਹਾਡਾ ਜਿਹੜਾ ਕੁਐਸਚਨ ਮੈਸੇਜ ਵਿੱਚ ਆਇਆ ਭੁਪਿੰਦਰ ਵੀਰ ਜੀ, ਤੁਸੀਂ ਆਪਣੀ ਆਡੀਓ ਆਨ ਕਰਕੇ ਇੱਕ ਵਾਰੀ ਉਹ ਮੈਸੇਜ ਪੜ੍ਹ ਕੇ, ਉਹ ਕਹਿ ਰਹੇ ਨੇ ਮੇਰਾ ਮਨ ਕਿਦਾ ਕਿਦਾ ਦੱਸੇਗਾ ਕਿ ਵਟ ਇਜ਼ ਰਾਈਟ ਐਂਡ ਵਟ ਇਜ਼ ਰੋਂਗ, ਜੋ ਮਨ ਵਿੱਚ ਹੈ ਉਹ ਠੀਕ ਹੈ ਜਾਂ ਨਹੀਂ, ਕਿਦਾਂ ਪਤਾ ਚੱਲੇਗਾ, ਜਦ ਵੀ ਟਾਈਮ ਹੋਵੇ ਭੁਪਿੰਦਰ ਵੀਰ ਜੀ ਤੋਂ ਵਿਚਾਰ ਚਾਹ ਰਹੇ ਨੇ ਵੀਰ ਜੀ। ਅੱਛਾ, ਮੈਨੂੰ ਕੁਐਸਚਨ ਇਸ ਤਰ੍ਹਾਂ ਸਮਝ ਆਇਆ ਕਿ ਅਸੀਂ ਅੰਦਰੋਂ ਜਦੋਂ ਆਵਾਜ਼ ਆਉਂਦੀ ਹੈ ਉਹ ਕਿਵੇਂ ਡਿਸਾਈਡ ਕਰੀਏ ਕਿ ਮੇਰਾ ਮਨ ਕੀ ਆਵਾਜ਼ ਹੈ ਕਿ ਅੰਦਰ ਦੇ ਰੱਬ ਜੀ ਦੀ ਆਵਾਜ਼ ਹੈ। ਠੀਕ ਹੈ ਕੁਐਸਚਨ ਇੰਜ ਰਾਈਟ
ਜੀ ਸਵਾਲ ਇਸ ਤਰੀਕੇ ਦੇ ਨਾਲ ਪਵਨੀਤ ਜੀ ਨੇ ਕੀਤਾ ਹੈਗਾ ਕਿ ਜਿਹੜੇ ਵੀ ਵਿਚਾਰ ਸਾਡੇ ਮਨ ਵਿੱਚ ਆਉਂਦੇ ਹਨ ਉਹ ਮਨ ਕਿਸ ਤਰ੍ਹਾਂ ਪਰਖੇਗਾ ਕਿ ਕਿਹੜਾ ਵਿਚਾਰ ਠੀਕ ਹੈ ਕਿਹੜਾ ਗਲਤ ਹੈਗਾ ਜੀ? ਦੇਖੋ ਜਦੋਂ ਤੱਕ ਮਨ ਕੁੜਿਆਰ ਹੈ ਨਾ ਤਦ ਤੱਕ ਸਾਨੂੰ ਨੈਗੇਟਿਵ ਥਾਟਸ ਹੀ ਫੀਡ ਕਰਦਾ ਹੈ, ਸਾਨੂੰ ਮੈਨੂਵਰ ਕਰਦਾ ਹੈ ਮੰਦੇ ਪਾਸੇ। ਸੋ ਜਿਹੜਾ ਵੀ ਖਿਆਲ ਮੰਦਾ ਖਿਆਲ ਹੈ ਨਾ, ਜਿਹੜਾ ਵੀ ਖਿਆਲ ਇਨਸਾਨੀਅਤ ਭਰਪੂਰ ਨਹੀਂ ਹੈ ਨਾ, ਜਿਹੜਾ ਵੀ ਖਿਆਲ ਆਈਡੀਅਲ ਨਹੀਂ ਹੈ ਨਾ, ਉਹ ਖਿਆਲ ਮੰਨਦਾ ਹੈ। ਤੇ ਜਿਹੜਾ ਉਹਨੂੰ ਪਾਤਾਲੀ ਖਿਆਲ ਵੀ ਕਹਿੰਦੇ ਨੇ। ਤੇ ਜਿਹੜਾ ਖਿਆਲ ਮੈਨੂੰ ਆਵੇ ਕਿ ਇਹ ਇਕੁਐਲਿਟੀ ਦਾ ਹੈ, ਇਹ ਪਰ ਬੇਟੀ ਕੋ ਬੇਟੀ ਜਾਣਨ ਵਾਲਾ ਹੈ, ਇਹ ਦੂਜੇ ਦਾ ਖੂਨ ਨਹੀਂ ਚੂਸਣਾ, ਇਮਾਨਦਾਰੀ ਦੀ ਕਮਾਈ ਕਰਨੀ ਹੈ, ਇਸ ਤਰੀਕੇ ਦੇ ਨਾਲ ਨਫ਼ਰਤ ਨਹੀਂ ਕਰਨੀ ਹੈ, ਦੂਜੇ ਨੂੰ ਕ੍ਰੋਧ ਕਰਕੇ ਸਜ਼ਾ ਨਹੀਂ ਦੇਣੀ ਹੈ, ਜਿਹੜੇ ਇਹ ਖਿਆਲ ਆਉਂਦੇ ਨੇ ਇਹ ਰੱਬ ਜੀ ਦੇ ਖਿਆਲ ਨੇ। ਸੋ ਇਹਨਾਂ ਦੋਵਾਂ 'ਚ ਡਿਫਰੈਂਸ਼ੀਏਟ ਕਰਨ ਵਾਸਤੇ ਸਾਨੂੰ ਨਾ ਇੱਕ ਮਤ ਪ੍ਰਾਪਤ ਹੁੰਦੀ ਹੈ, ਸਾਡੇ ਅੰਦਰ ਹੀ ਆ ਉਹ ਪੁਰਜਾ। ਪੁਰਜਾ ਮੈਂ ਕਹਿ ਰਿਹਾ ਉਹ ਮੈਡੀਕਲ ਟਰਮਸ ਵਿੱਚ ਪੁਰਜਾ ਨਹੀਂ ਮਿਲੇਗਾ, ਉਹ ਪੁਰਜੇ ਨੂੰ ਕਹਿੰਦੇ ਹੈ ਹੰਸ ਬੁੱਧੀ। ਹੰਸ ਬੁੱਧੀ ਜਿਹੜਾ ਹੰਸ ਵਾਲਾ ਉਹ ਡਿਸਾਈਡ ਕਰ ਲੈਂਦਾ ਇਹ ਰਾਈਟ ਹੈ ਰੋਂਗ ਹੈ। ਅਤੇ ਹੰਸ ਬਿਰਤੀ ਨੂੰ ਅਸੀਂ ਵਿਵੇਕ ਬੁੱਧੀ ਕਹਿੰਦੇ ਹਾਂ, ਤੇ ਵਿਵੇਕ ਬੁੱਧੀ ਨੂੰ ਅਸੀਂ ਇੰਝ ਵੀ ਸਾਂਝ ਕਰਦੇ ਹਾਂ, ਵਿਵੇਕ ਬੁੱਧੀ ਡਸ ਨਾਟ ਮੀਨ ਕਿ ਇਹ ਰਾਈਟ ਹੈ ਰੋਂਗ ਹੈ, ਬਸ ਰਾਈਟ ਰੋਂਗ ਡਿਸਾਈਡ ਕਰਨਾ ਨਹੀਂ। ਇਸ ਤੋਂ ਅੱਗੇ ਵੀ ਹੈ ਵਿਵੇਕ ਬੁੱਧੀ ਦੇ ਪੈਕੇਜ ਦੇ ਅੰਦਰ, ਇੱਥੋਂ ਸ਼ੁਰੂ ਕੀਤਾ ਇੱਥੇ ਤੱਕ, ਇੱਥੋਂ ਸ਼ੁਰੂ ਕੀਤਾ ਵਿਵੇਕ ਬੁੱਧੀ ਨੂੰ ਪਹਿਲਾਂ ਸਮਝ ਆਉਂਦੀ ਹੈ ਵਟ ਇਜ਼ ਰਾਈਟ ਵਟ ਇਜ਼ ਰੋਂਗ, ਫਿਰ ਵਿਵੇਕ ਬੁੱਧੀ ਰੋਂਗ ਦੀ ਪ੍ਰੈਕਟਿਸ ਛੋੜਦੀ ਹੈ, ਫਿਰ ਵਿਵੇਕ ਬੁੱਧੀ ਰਾਈਟ ਦੀ ਪ੍ਰੈਕਟਿਸ ਕਰਦੀ ਹੈ, ਅਤੇ ਫਿਰ ਵਿਵੇਕ ਬੁੱਧੀ ਹਮੇਸ਼ਾ ਇੱਕਦਮ ਇਮੀਡੀਏਟਲੀ ਦੇਖਣ ਸਾਰ ਡਿਸਾਈਡ ਕਰ ਲੈਂਦੀ ਹੈ, ਕਨਫਿਊਜ਼ ਹੁੰਦੀ ਨਹੀਂ, ਰਾਈਟ ਦੇ ਨਾਲ ਹੀ ਚੱਲਦੀ ਹੈ। ਇਹ ਪੂਰੇ ਪੈਕੇਜ ਨੂੰ ਵਿਵੇਕ ਬੁੱਧੀ ਕਹਿੰਦੇ ਨੇ, ਇਹ ਪੂਰੇ ਪੈਕੇਜ ਨੂੰ ਸ਼ਬਦ ਵਿਚਾਰ ਕਰਨਾ ਕਹਿੰਦੇ ਨੇ, ਇਹ ਪੂਰੇ ਪੈਕੇਜ ਨੂੰ ਅੰਮ੍ਰਿਤ ਵੇਲਾ ਸੱਚਨਾ ਵਡਿਆਈ ਵਿਚਾਰ ਕਰਨਾ ਕਹਿੰਦੇ ਨੇ। ਸੋ ਵਿਵੇਕ ਬੁੱਧੀ ਹੰਸ ਬੁੱਧੀ ਕੰਮ ਕਰਦੀ ਹੈ ਨਾ ਜਦੋਂ, ਪਰ ਮੇਰੇ ਅੰਦਰ ਬਗਲਾ ਬਿਰਤੀ ਵੀ ਹੈ, ਹਿਪੋਕ੍ਰੇਸੀ, ਕਿ ਮੈਂ ਸੁਣ ਤੇ ਲਿਆ ਪਰ ਬਾਹਰ ਆ ਕੇ ਸੰਸਕਾਰ ਤੇ ਗਿਆ ਸੀ, ਬਾਹਰ ਆ ਕੇ ਪਾਠ ਕੀਤਾ ਸੀ, ਸਮਾਧੀ ਲਾਈ ਸੀ, ਮੈਡੀਟੇਸ਼ਨ ਕੀਤਾ ਸੀ, ਮਾਲਾ ਫੇਰੀ ਸੀ, ਵਾਹਿਗੁਰੂ ਵਾਹਿਗੁਰੂ ਕੀਤਾ ਸੀ, ਪਰ ਬਿਹੇਵੀਅਰ ਵੇਲੇ ਉਹ ਸਾਰੀ ਜਿਹੜੀ ਮੇਰੀ ਬਗਲਾ ਬਿਰਤੀ ਹੈ ਨਾ, ਉਹਨੂੰ ਕਹਿੰਦੇ ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ। ਸੋ ਮਨ ਨੇ ਇਹ ਦੋਨਾਂ ਅਵਸਥਾਵਾਂ ਚੋਂ ਅਲਟੀਮੇਟਲੀ ਵਿਵੇਕ ਬੁੱਧੀ ਵਾਲੀ ਲੈਣੀ ਹੈ। ਸੋ ਸਾਨੂੰ ਇਹ ਵਾਲੀ ਗੱਲ ਸਮਝਣੀ ਹੈ, ਚੰਗੇ ਖਿਆਲ ਆਉਂਦੇ ਨੇ, ਚੰਗੇ ਖਿਆਲਾਂ ਨੂੰ ਪਕੜਨਾ ਸਿੱਖ ਲਈਏ, ਪ੍ਰੈਕਟਿਸ ਕਰਨਾ ਸ਼ੁਰੂ ਕਰ ਦਈਏ, ਤਾਂ ਉਹ ਰਾਤ ਜੀ ਦੇ ਖਿਆਲ, ਉਹ ਗੁਰੂ ਦੀ ਮੱਤ ਹੈ, ਉਹ ਸ਼ਬਦ ਹੈ, ਉਹ ਤੱਤ ਗਿਆਨ ਹੈ, ਤੇ ਆਉਣੀ ਖਿਆਲ ਛੋੜਦੇ ਜਾਈਏ। ਇਹ ਡਿਫਰੈਂਸ਼ੀਏਟ ਕਰਨਾ ਤੇ ਆਵੇ ਪਹਿਲਾਂ, ਜਿਨ੍ਹਾਂ ਨੇ ਨਿਰਭਿਆ ਬੱਚੀ ਦੀ ਇੱਜ਼ਤ ਲੁੱਟੀ ਸੀ ਉਹਨਾਂ ਨੂੰ ਡਿਫਰੈਂਸ਼ੀਏਟ ਹੀ ਕਰਨਾ ਨਹੀਂ ਆਇਆ ਨਾ, ਡਿਫਰੈਂਸ਼ੀਏਟ ਕਰਨਾ ਆ ਜਾਂਦਾ ਉਹ ਆਤਮਕ ਮੌਤ ਨਾ ਮਰਦੇ, ਉਹ ਪਹਿਲਾਂ ਆਤਮਕ ਮੌਤ ਮਰੇ ਫਿਰ ਉਹਨਾਂ ਨੇ ਨਿਰਭਿਆ ਨੂੰ ਸਾਰਾ ਕੁਛ ਕੀਤਾ। ਠੀਕ ਹੈ ਨਾ, ਆਈ ਥਿੰਕ ਕੁਐਸਚਨ ਦਾ ਆਨਸਰ ਹੋ ਗਿਆ ਹੋਣਾ ਜੀ। ਪਵਨੀਤ ਜੀ, ਆਪ ਜੀ ਨੂੰ ਜਵਾਬ ਮਿਲ ਗਿਆ ਜੀ, ਉਹਨਾਂ ਦਾ ਮੈਸੇਜ ਆ ਗਿਆ। ਹਾਂਜੀ, ਥੈਂਕ ਯੂ। ਥੈਂਕ ਯੂ ਤਜਿੰਦਰ ਜੀ। ਅਗਲਾ ਸਵਾਲ ਹੈਗਾ, ਮੈਂ ਰਿਕੁਐਸਟ ਹੈਗੀ, ਪਹਿਲੇ ਵੀ ਜੀ ਦਾ ਸੀਗਾ ਲੇਕਿਨ ਆਰ ਐਸ ਨਾਰੰਗ ਥਾਈਲੈਂਡ ਵੀ ਜੀ ਨੇ ਹੈਂਡ ਰੇਸ ਕੀਤਾ ਤੇ ਮੈਂ ਬੀਂਗ ਹੋਸਟ ਉਹਨਾਂ ਨੂੰ ਫਸਟ ਚਾਂਸ ਦੇ ਰਿਹਾ ਕਿਉਂਕਿ ਉਹ ਕਾਫੀ ਟਾਈਮ ਤੋਂ ਜੁਆਇਨ ਹੈਗੇ ਨੇ, ਉਹਨਾਂ ਦਾ ਮੇ ਬੀ ਕੋਈ ਇੰਪੋਰਟੈਂਟ ਕੁਐਸਚਨ ਹੋਵੇ। ਵੀ ਜੀ ਆਪਣੀ ਆਡੀਓ ਆਨ ਕਰਕੇ ਪਲੀਜ਼ ਆਸਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਵੀ ਜੀ। ਹਾਂਜੀ ਵੀਰ ਜੀ, ਇਹ ਸਵਾਲ ਐਕਚੁਲੀ ਮੇਰੀ ਮਿਸਿਸ ਦਾ ਹੈ, ਉਹਨਾਂ ਨੂੰ ਐਕਚੁਲੀ ਹੀਅਰਿੰਗ ਲੋਸ ਹੈ ਤੇ ਫੋਨ ਰਾਹੀਂ ਸੁਣ ਨਹੀਂ ਸਕਦੀ, ਤੇ ਆਮ ਤੌਰ ਤੇ ਹਰ ਰੋਜ਼ ਸ਼ਾਮ ਨੂੰ ਮੈਂ ਕੋਸ਼ਿਸ਼ ਕਰਨਾ ਵਾ ਜੋ ਮੈਂ ਇੱਥੋਂ ਸੁਣਨਾ ਵਾ ਚੱਲਣਾ ਵਾ। ਤੇ ਸਭ ਤੋਂ ਪਹਿਲੀ ਤੇਰੇ ਪਿੱਛੇ ਇੱਕ ਇੱਕ ਵਿਚਾਰ ਆਈ ਸੀ ਕਿ
ਜਦੋਂ ਅਸੀਂ ਸੁਖ ਪ੍ਰਕਾਸ਼ ਕਰਨੇ ਆ, ਸੁਖਾਸਨ ਕਰਨੇ ਆ, ਤੇ ਵਾਕਿਆ ਦੇ ਪਾਸੋਂ ਲੈਣਾ ਚਾਹੀਦਾ। ਉਹ ਪੁਆਇੰਟ ਤਾਂ ਮੈਨੂੰ ਮੇਰੇ ਵਾਸਤੇ ਬਹੁਤ ਲਾਭਦਾਇਕ ਹੋਇਆ, ਕਿਉਂਕਿ ਜ਼ਿੰਦਗੀ ਵਿੱਚ ਮੈਂ ਹਲੇ ਅੱਜ ਤੱਕਨ, ਮੇਰੀ ਉਮਰ 50 ਤੋਂ ਉੱਪਰ ਟੱਪ ਚੁੱਕੀ ਹੈ, ਅੱਜ ਤੱਕਨ ਮੈਂ ਸਿਰਫ ਇੱਕੋ ਸਹਿਜ ਪਾਠ ਕਰ ਸਕਿਆ। ਤੇ ਇਸ ਲਈ ਜਦੋਂ ਅਗਰ ਅਸੀਂ ਫੋਲੋ ਕਰੀਏ ਜਿਸ ਤਰ੍ਹਾਂ ਸਾਰੀ ਦੁਨੀਆਂ ਕਰਦੀ ਹੈ ਲੈਫਟ ਰਾਈਟ ਵਾਲਾ, ਫਿਰ ਸਾਨੂੰ ਪੂਰਾ ਮੌਕਾ ਦੁਬਾਰਾ, ਜਿਸ ਤਰ੍ਹਾਂ ਸਾਰੇ ਵੀਰ ਜੀ ਨੇ ਕਿਹਾ ਸੀ ਕਿ ਫਿਰ ਸਾਨੂੰ ਉਹ ਵਾਕ ਕਦੀ ਪੜ੍ਹਨ ਦਾ ਮੌਕਾ ਹੀ ਨਾ ਮਿਲੇ। ਬਾਕੀ ਮੇਰੀ ਮਿਸਿਸ ਤਾਂ ਕਰਦੀ ਰਹਿੰਦੀ ਹੈ ਸਹਿਜ ਪਾਠ, ਉਸ ਪੁਆਇੰਟ ਦੇ ਮੈਂ ਸਿਰਫ ਆਪਣਾ ਪੱਖ ਰੱਖਣਾ ਚਾਹੁੰਦਾ ਕਿ ਇਹ ਪੁਆਇੰਟ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਪ੍ਰੈਕਟਿਸ ਕਰਨਾ ਸ਼ੁਰੂ ਕਰ ਦਿੱਤਾ ਕਿ ਜਿੱਥੋਂ ਵੀ ਵਾਕ ਆ ਜਾਵੇ, ਜਿੱਥੇ ਵੀ ਨਜ਼ਰ ਪੈ ਜਾਵੇ ਜਾਂ ਜਿੱਥੇ ਵੀ ਦਿਲ ਕਰੇ ਉਹ ਵਾਕ ਪੜ੍ਹ ਲਈਏ। ਬਾਕੀ ਜਿਹੜੀ ਮੇਰੀ ਮਿਸਿਸ ਦੀ ਜਿਹੜੀ ਹੈ ਕੁਐਸਚਨ, ਉਹ ਇਹ ਹੈ ਕਿ ਉਹ ਸ਼ੁਰੂਆਤ ਤੋਂ ਪ੍ਰੈਕਟਿਸ ਕਰਦੀ ਆ ਰਹੀ ਹੈ ਜਾਂ ਵੱਡਿਆਂ ਕੋਲੋਂ ਸੁਣਿਆ ਜਾ ਰਿਹਾ, ਮਾਫ਼ ਕਰਿਆ ਜੇ ਲੇਡੀਜ਼ ਵੀ ਹੋਣਗੇ ਇਸ ਗਰੁੱਪ ਵਿੱਚ, ਤੇ ਮੈਂ ਕਹਿਣਾ ਚਾਹੀਏ ਚਾਹ ਰਿਹਾ ਕਿ ਉਹ ਪੁੱਛਦੀ ਸੀ ਕਿ ਕਿਉਂ ਲੇਡੀਜ਼ ਨੂੰ ਪੀਰੀਅਡ ਦੇ ਟਾਈਮ ਤੇ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜਾਂ ਪ੍ਰਕਾਸ਼ ਨਹੀਂ ਕਰੀਦਾ ਜਾਂ ਸੁਖਾਸਨ ਨਹੀਂ ਕਰੀਦਾ, ਇਹ ਚੀਜ਼ ਹੋਣੀ ਚਾਹੀਦੀ ਹੈ ਵੀ ਜਾਂ ਨਹੀਂ ਹੈ ਵੀ, ਇਸਦਾ ਕੋਈ ਭਰਮ ਹੈ ਜਾਂ ਕੀ ਹੈ, ਇਸ ਗੱਲ ਨੂੰ ਜ਼ਰਾ ਥੋੜਾ ਖੁਲਾਸਾ ਕਰ ਦਿਓ ਜੀ। ਹਰਵਿੰਦਰ ਵੀਰ ਜੀ, ਨਿਰੋਲ ਭਰਮ ਹੈ, ਹੋਰ ਕੁਛ ਨਹੀਂ ਹੈ, ਬਸ ਇਹ ਮੇਲ ਸ਼ੁਭਿਜ਼ਮ ਜਿਹਨੂੰ ਕਹਿ ਲਾਉਣਾ, ਉਸ ਤੋਂ ਇਲਾਵਾ ਹੋਰ ਕੁਛ ਨਹੀਂ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਅੱਛਾ, ਗੁਰਮਤ ਕਹਿੰਦੇ ਜੋ ਗੁਰਦੀ ਆ ਸੋ ਮਨ ਕੇ ਕਾਮ। ਇਹ ਤੇ ਸਾਡਾ ਜਿਹੜਾ ਕਹਿ ਲਓ ਵੀ ਸੋ ਮੇਲ ਸ਼ੁਭਿਜ਼ਮ ਹੀ ਹੈ ਕਿ ਬਈ ਉਹ ਇਸ ਤੋਂ ਇਲਾਵਾ ਵੀ ਜਿਹੜੀ ਹੈ ਨਾ ਵੀ ਗੁਰਦੁਆਰ ਦਰਬਾਰ ਸਾਹਿਬ ਜਿਹੜੀ ਵੀ ਉਹ ਦੁੱਧ ਨਾਲ ਧੋਂਦੀ ਸੇਵਾ ਹੁੰਦੀ ਹੈ, ਉਹ ਵੀ ਕੇਵਲ ਅੰਮ੍ਰਿਤਧਾਰੀ ਜੈਂਟਸ ਹੀ ਕਰਨਗੇ, ਪਜਾਮਾ ਲਾ ਕੇ ਜਾਣਗੇ ਉਹਦੇ ਅੰਦਰ, ਜਿਹੜੀ ਪਾਲਕੀ ਆਏਗੀ ਉਹਨੂੰ ਵੀ ਜੈਂਟਸ ਹੀ ਹੱਥ ਲਗਾਉਣਗੇ। ਇਹ ਸਾਡਾ ਸਾਰਾ ਸਿਧਾਂਤ ਨਹੀਂ ਹੈ, ਸਾਡੀਆਂ ਕਮੀਆਂ ਹੋ ਸਕਦੀਆਂ ਨੇ, ਇਹ ਓਵਰ ਦੀ ਪੀਰੀਅਡ ਆਫ ਟਾਈਮ ਸਾਡੇ ਚ ਕਮੀਆਂ ਆ ਗਈਆਂ ਨੇ, ਸਾਡੇ ਸਿਧਾਂਤ ਵਿੱਚ ਇਹਦੇ ਚ ਕੋਈ ਕਮੀ ਨਹੀਂ। ਵੀ ਜਿਹੜਾ ਸਿਧਾਂਤ ਕਹਿੰਦਾ ਵੀ ਸੋ ਕਿਉਂ ਬੰਦਾ ਆ ਕੀ ਹੈ, ਜਿੱਦ ਜੰਮੇ ਰਾਜਾਨ, ਕਹਿੰਦਾ ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਈ, ਇੱਕ ਪਰਮਾਤਮਾ ਹੀ ਇਕੱਲਾ ਹੈ ਜਿਸ ਨੂੰ ਹੋਂਦ, ਜੋ ਆਪਣੇ ਆਪ ਹੋਂਦ ਵਿੱਚ ਆਇਆ, ਬਹੁਤ ਜਿਸ ਨੂੰ ਹੋਂਦ ਵਿੱਚ ਆਉਣ ਵਾਸਤੇ ਕਿਸੇ ਇਸਤਰੀ ਦੀ ਲੋੜ ਨਹੀਂ ਪਈ। ਲੇਕਿਨ ਬਾਕੀ ਸਾਰਾ ਜਿਹੜਾ ਹੈ ਨਾ ਇਹ ਤੇ ਹੋਰ ਸਾਡੇ ਉਦੋਂ ਸਾਡਾ ਜਿਹੜਾ ਕਲਰਜੀ ਕਲਾਸ ਹੈ ਨਾ ਬੜਾ ਖੁਸ਼ ਹੈ ਇਹਨੂੰ ਉਦੋਂ ਇਸ ਪ੍ਰਵਿਰਤੀ ਨੂੰ ਬਣਾ ਕੇ, ਯੂ ਸ਼ੁਡ ਜਸਟ ਲੀਵ ਦੇਮ, ਜਿਹੜਾ ਸਿਧਾਂਤ ਨਹੀਂ ਮੰਨਦਾ ਨਾ ਉਸ ਗੱਲ ਨੂੰ ਤੁਹਾਨੂੰ ਬਿਲਕੁਲ ਛੋੜ ਦੇਣਾ ਚਾਹੀਦਾ। ਉਹਨਾਂ ਦਿਨਾਂ ਵਿੱਚ ਉਹਨਾਂ ਦੇ ਹੱਥ ਤੋਂ ਗੁਰੂ ਕਹਿੰਦਾ ਵੀ ਉਹ ਕਹਿੰਦਾ ਜੋ ਜੋਰੂ ਸਿਰਨਾਵ ਨਹੀਂ ਆਵੇ ਵਾਰੇ ਵਾਰੋ ਵਾਰ, ਕਹਿੰਦਾ ਜੁੱਠੇ ਜੁੱਠਾ ਮੁੱਖ ਵਸੈ ਨਿਤ ਨਿਤ ਹੋਏ ਖੁਆਰ। ਵੀ ਉਸ ਤੋਂ ਉਲਟ ਇਹ ਦੇਖਣਾ ਚਾਹੀਦਾ ਕਿ ਅਸੀਂ ਜਿਸ ਤਰ੍ਹਾਂ ਉਹਨੂੰ ਆਉਂਦੀ ਹੈ, ਅਸੀਂ ਵੀ ਰੋਜ਼ ਝੂਠ ਬੋਲ ਬੋਲਣੇ ਪਏ, ਇਹਦੇ ਵਿੱਚ ਖੁਆਰ ਹੁੰਦੇ ਪਏ ਹਾਂ। ਬਾਕੀ ਉਹ ਤੇ ਰੱਬ ਦੀ ਕਿਰਿਆ ਹੈ ਨਾ, ਜਿਹੜੀ ਚੀਜ਼ ਰੱਬ ਨੇ ਬਣਾਈ ਹੋਈ ਉਹ ਪਵਿੱਤਰ ਕਿਵੇਂ ਹੋ ਸਕਦੀ? ਇਹ ਤੇ ਰੱਬੋਂ ਜੋ ਕਿਰਿਆ ਬੰਦੀ ਵੀ ਢਕੋਸਲਾਬਾਜੀ, ਹੋਰ ਕੁਛ ਨਹੀਂ। ਹੋਰ ਵੀਰ ਜੀ ਕੋਈ ਐਡ ਕਰਨਾ ਚਾਹੁੰਦੇ ਕਰ ਸਕਦੇ ਜੀ। ਨਾਰੰਗ ਵੀਰ ਜੀ, ਆਪ ਜੀ ਨੇ ਆਪ ਵੀ ਸਮਝਾ ਦਿੱਤਾ ਹੈਗਾ ਕਿ ਆਪ ਜੀ ਦੇ ਮਿਸਿਸ ਰੋਜ਼ਾਨਾ ਸਹਿਜ ਪਾਠ ਕਰਦੇ ਹੈਗੇ, ਤੇ ਰੋਜ਼ਾਨਾ ਵੀ ਇਸਦੇ ਸਾਰੇ ਦਿਨ ਆ ਗਏ, ਤੇ ਰੋਜ਼ਾਨਾ ਉਹ ਕਰਦੇ ਹੈਗੇ, ਤੇ ਉਹਨਾਂ ਨੂੰ ਬਿਲਕੁਲ ਬੇਨਤੀ ਕਰਿਆ ਜੇ ਕਿ ਕੋਈ ਵਹਿਮ ਭਰਮ ਨਾ ਕਰਨ। ਰੋਜ਼ਾਨਾ ਦਾ ਮਤਲਬ ਰੋਜ਼ ਹੀ ਹੈ, ਰੋਜ਼ ਦੇ ਵਿੱਚ ਸਾਰੇ ਦਿਨ ਆ ਜਾਂਦੇ ਹੈਗੇ, ਤੇ ਕੋਈ ਇਹ ਵਹਿਮ ਭਰਮ ਕਿਸੇ ਮਨੁੱਖ ਦਾ ਕ੍ਰੀਏਟ ਕੀਤਾ ਹੋਇਆ ਹੈਗਾ, ਔਰ ਇਹ ਕਿਸੇ ਗੁਰੂ ਦੀ ਮਤ ਨਹੀਂ ਹੈਗੀ, ਇਹ ਗੁਰੂ ਦੀ ਮਤ ਨਹੀਂ ਹੈਗੀ। ਬਾਕੀ ਹੁਕਮਨਾਮਾ ਵੀ ਅਸੀਂ ਸਮਝਣਾ ਕਰੀਏ ਨਾ, ਅਸੀਂ ਗੁਰੂ ਦੀ ਬਾਣੀ ਰੋਜ਼ ਪੜ੍ਹਨੀ ਹੈ, ਉਹ ਹੁਕਮਨਾਮਾ ਉਸ ਦਿਨ ਦਾ ਨਹੀਂ ਹੈ। ਹੁਕਮਨਾਮੇ ਦਾ ਆਪ ਜੀ ਨੇ ਜ਼ਿਕਰ ਕੀਤਾ, ਹੁਕਮਨਾਮਾ ਅਸੀਂ ਯਾਦ ਕਰ ਲਈਏ, ਉਹ ਜ਼ਿੰਦਗੀ ਭਰ ਵਾਸਤੇ ਯਾਦ ਕਰੀਏ। ਉਹ ਸਿੱਖਿਆ ਉਸ ਦਿਨ ਅਸੀਂ ਲਿੱਤੀ ਹੈ, ਉਹ ਸਿੱਖਿਆ ਸਾਡੇ ਵਾਸਤੇ ਜ਼ਿੰਦਗੀ ਭਰ ਵਾਸਤੇ ਹੈਗੀ ਹੈ ਕਿ ਅੱਜ ਨਵੀਂ ਸਿੱਖਿਆ ਸਿੱਖੀ ਹੈ, ਤੇ ਸਾਡੇ ਵਾਸਤੇ ਸਾਰੀ ਜ਼ਿੰਦਗੀ ਅਸੀਂ ਇਸ ਸਿੱਖਿਆ ਤੇ ਤੁਰਨਾ ਹੈਗਾ। ਇਹ ਨਹੀਂ ਕਿ ਸਿਰਫ ਅੱਜ ਦਾ ਹੁਕਮਨਾਮਾ ਹੈ, ਇਹ ਜੇ ਕਿ ਅੱਜ ਇਹ ਨਵੀਂ ਗੱਲ ਅਸੀਂ ਹੋਰ ਸਿੱਖੀ ਜੀ। ਵੀਰ ਜੀ ਥੈਂਕ ਯੂ ਜੀ। ਵੀਰ ਜੀ ਜੀ, ਨੈਕਸਟ ਕੁਐਸਚਨ ਹੈਗਾ ਹਰਜੀਤ ਸਿੰਘ ਆਈਪੈਡ, ਮੈਂ ਉਹਨਾਂ ਦੀ ਆਡੀਓ ਅਨਮਿਊਟ ਕਰਤੀ ਹੈ। ਵੀਰ ਜੀ ਆਪਣਾ ਕੁਐਸਚਨ ਰੱਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਨਹੀਂ ਆ, ਮੈਂ ਹਰਜੀਤ ਕੌਰ ਆ। ਓਕੇ ਜੀ, ਓਕੇ ਓਕੇ ਜੀ, ਕੋਈ ਗੱਲ ਨਹੀਂ। ਮੈਂ ਅੱਜ ਦਾ ਜਿਹੜਾ ਵਿਚਾਰ ਰੱਖੇ ਗਏ ਨੇ ਉਸਦੇ ਨਾਲ 100% ਸਹਿਮਤ ਹਾਂ। ਬਹੁਤ ਹੀ ਅੱਛੇ ਵਿਚਾਰ ਲੱਗੇ ਮੈਨੂੰ ਸੁਖਿੰਦਰ ਵੀਰ ਜੀ ਦੇ ਔਰ ਵੀਰ ਭੁਪਿੰਦਰ ਜੀ ਦੇ, ਕਿ ਉਹਨਾਂ ਨੇ ਬਹੁਤ ਅੱਛੇ ਵਿਚਾਰ ਦਿੱਤੇ ਕਿ ਅਸੀਂ ਬਾਹਰੋਂ ਅੰਦਰ ਨਹੀਂ ਔਰ ਅੰਦਰੋਂ ਬਾਹਰ ਜਾਣਾ ਹੈ। ਇਹ ਇੱਕ ਬੜੀ ਡਿਫਰੈਂਟ ਚੀਜ਼ ਸਿੱਖਣ ਨੂੰ ਮਿਲੀ,
कि असी अपने विचारां नूं शुद्ध करांगे ते असी अंदरों करेक्ट हो जावांगे और बाहर ऑटोमेटिकली सब ठीक हो जाएगा। आई थैंक्स थैंक्स अ लॉट दसदना। थैंक यू वीर जी। बस थैंक यू। थैंक यू पेंच जी। जी आया नूं। अगला क्वेश्चन है बलजीत कौर पेंच जी दा। अपनी ऑडियो ऑन करके प्लीज सवाल रख लो। इकबाल वीर जी कुछ कहना चाहते हैं? इकबाल वीर जी। हाँ जी वीडियो आई कॉल मैं ये सवाल जड़ा होने भैन जी उन्होंने कहा भी मैं अंदरों बाहर जाना बाहरों अंदरों नहीं आना। मैं ये दोनों विचार जड़े मैं अगे भी बेनती करता उन्हें भी तन और मन मन और तन दोनों रखना पेगा। अंदर नहीं जा सकता जिन्ना चिकर बंदा अपने आप कर्म इंद्रिया मन तक पहुँचाने की गल नहीं करेगा। कोई भी बंदा किसी भी जो मन की सुरत में देखना भी किमें पहुँचना है अपने कर्म इंद्रिया से ही सहारा लैके मन तक पहुँचना पेगा। कल मन की गल करते हैं भी मन तो मन साफ हो गया तो बाकी सारा कुछ आ रब जड़ा है अंदर बार दोने पासे आना। जो गुरबाणी इस गल की अगवाई करती है भरती है जिन्ना चिर सू बाहर दिसदा नहीं असं पता ही नहीं कर सकते सू अंदर की है। असी बाहर वो अश्चर्यता वो विस्मारता असं देखते हैं जो कहना वास्ते क्या कुदरत है क्या रब दियाँ खेडा क्या रब दियाँ बात फिर ही अंदर की पछाण करांगे। जी चीज़ सू अखा दिसदी नहीं पई हैगी बाबत तो साड़ी दूरअंदेशी उत्थे पहुँचना बहुत दूर की गल है। जिहड़ा दृष्टमान रब बैठा ये भी संसार तुम जो देख दे जब ये अश्चर्यता विपन्नता सुमेलता असं नहीं मनांगे नहीं देखांगे नहीं पछाणांगे अंदर दे रब ते कित्थे जावांगे जी। बिल्कुल नहीं हो सकता मेरे हिसाब ना अमली जीवन दे बातां गल्लां जो मर्जी कर लो जी बातां अमली रूप दे विच जदों होणियां जदों असीं एक व्यक्ति दे अंदर वर्तदा रब देखांगे तो फिर अहीं कहांगे वी क्या रब दी क्या जां गुरु वाला देखांगे गुरु वाला व्यक्ति देखांगे पहलां तां तुहानूं गुरु बारे बात गुरु दीआं बातां वड़ियाईआं तां गुण बहुत हन अंदर कितना असीं पछाण लांगे। अंदर जाने लिए भी बहुत कुछ करना पैंदा जी गल्लां दे नाल अंदर पहुँचना कोई जिन्ना जिहड़ा मर्जी पहुँच वे पर अमल रूप तन दे राही अंदर पहुँचना बहुत वड्डी खेड है। गुरमत दा कंसैप्ट तन मन अंदर बाहर अंतर बाहर हर प्रवे कुछ जद कहिंदी है गुरबाणी जो ब्रह्मंड सिकंदर वीर जी ने कहा ठीक है बिल्कुल वह सानू उन्हूं पछाणना पेगा वह दिसदा होगा तो अं अंदर की गल करांगे जी। हाँ जी वाहिगुरु जी का खालसा वाहिगुरु जी। हाँ जी इकबाल वीर जी ये तुसी बिल्कुल सही आख्या कि सानू तन की लोड़ पेगी ही अंदर लेकिन गुरबाणी तन नू भी एक्सप्लेन करती है। जिहड़ी गुरबाणी कहती है ना सानू अखां भी चाहिए ने चरण भी चाहिए ने हाथ भी चाहिए लेकिन वह बाहर वाले नहीं है। बाहर वाले अखां का सानू भुलेखा बिल्कुल नहीं होना चाहिए कि बाहर वाले अखां नाल असीं अंदर जा सकते हैं बाहर वाली अखां दे नाल असीं कुछ पढ़ांगे तां अंदर जावांगे बिल्कुल गुरबाणी इस नूं गुरबाणी दा तन ही नहीं है। बाहर वालियां अखां नाल देख के जी मैं तुहानूं विच ना बोलो सुनो सुखविंदर वीर जी एदां नहीं हुंदी जिन्ना जेकर बाहर वालियां अखां नहीं पढ़नगियां मन दियां अखां किवें जागणगियां। वीर जी मैं तुहाडा क्वेश्चन सुन लिया वीर जी हुण सुन जवाब तां दे दिओ ना वीर जी। हां जी प्लीज विच ना बोलना वीर जी हुण है। वीर जी गुरबाणी भी आखदी है कि सानू तन दी लोड़ है तन दे नाल ही बंदा अंदर जा सकदा लेकिन गुरबाणी दा बाहर वाली अखा नहीं गुरबाणी आखदी है भै के चरण कर भाव के लोयन सुरत कहे। लोयन रूपी अखा सानू चाहीदियां सुरत रूप दी सुरत दियां ध्यान रूपी अखा होणगियां सुरत दियां ध्यान रूपियां अखां होणगियां भै के चरण जिहड़ी अज असीं गल कीती है भै बिन क्यों निर्भो सच पाई है भै रूपी साडे चरण होणगे उस तन ओह तन जिहड़ा जिस तन दे नाल असीं अंदर जा सकदे जी। तुसीं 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 जो तुसीं बुग कह तन बिल्कुल सही कहा तन चाहीदा है गुरबाणी दा तन समझो गुरबाणी दा तन समझो मेरी बेनती सुणो जी वीर जी फिर जिहड़ियां अखां नहीं हैगियां ओह की करेगा। एक मिनट जी वीर जी तुसी हुण अपना क्वेश्चन मैं तुहाडा क्वेश्चन समझ गया मैनूं बोलण दो फिर तुसी सुण तो लो मेरा वी कोई गल नहीं नहीं मैं पता क्यों नहीं सुन रहा वीर जी तुसी क्योंकि तुसी ना हुक्म कर दिता कि मैं नहीं मंडदा ये गल तुसी असी लोग ना गुरबाणी दे विच इसलिए अपना वर्डिक्ट नहीं दे सकते असी शेयरिंग कर सकते हैं
ਤੁਸੀਂ ਇਸ ਤਰ੍ਹਾਂ ਜ਼ਿਆਦਾ ਬੋਲਿਆ ਕਰੋ ਕਿ ਮੇਰਾ ਇਹ ਵਿਚਾਰ ਹੈ, ਤੁਸੀਂ ਜਦੋਂ ਇਹ ਆਖਦੇ ਹੋ ਨਾ ਕਿ ਮੈਂ ਨਹੀਂ ਮੰਨਦਾ ਇਸ ਨੂੰ ਗੱਲ ਨੂੰ, ਫਿਰ ਇਸ ਮੀਨਸ ਕਿ ਤੁਸੀਂ ਵਰਡਿਕਟ ਦੇ ਰਹੇ ਹੋ ਵੀ ਅਸੀਂ ਸਾਰਿਆਂ ਨੂੰ ਹੁਣ ਮੰਨਣਾ ਹੀ ਪਏ, ਤੁਸੀਂ ਇਸ ਤਰ੍ਹਾਂ ਤਾਂ ਬੋਲ ਸਕਦੇ ਹੋ ਕਿ ਮੇਰਾ ਵਿਚਾਰ ਹੈ, ਇਹ ਠੀਕ ਹੋ ਸਕਦਾ ਜਾਂ ਗਲਤ, ਫਿਰ ਤਾਂ ਬਿਲਕੁਲ ਮਨਜ਼ੂਰ ਹੈ। ਨਹੀਂ ਵੀ ਜੀ, ਫਿਰ ਤੁਸੀਂ ਕਲੀਅਰ ਕਰਿਆ ਕਰੋ, ਵਿਚਾਰ ਕੋਈ ਵੀ ਰੱਖ ਸਕਦਾ ਹੈ ਹਰੇਕ ਦੀ। ਮੇਰੀ ਬੇਨਤੀ ਸੁਣੋ, ਤੁਸੀਂ ਕਿਹਾ ਨਾ ਭੈ ਕੇ ਕਰਨ ਕਾਰ ਕਰੂਗਾ ਕਿੱਦਾਂ ਦੁਬਾਰਾ ਵਿਚਾਰ ਦੇ ਦਿਆ ਜੇ ਤੁਹਾਡਾ ਵਿਚਾਰ ਦਿੱਤਾ ਹੈ ਨਾ ਭੈ ਕੇ ਚਰਨ ਕਰ, ਮੇਰਾ ਸਵਾਲ ਆਉਂਦਾ ਭੈ ਕੇ ਚਰਨ ਕਰੂਗਾ ਕਿੱਦਾਂ। ਜੀ ਜੀ, ਤੁਹਾਡਾ ਸਵਾਲ ਕਲੀਅਰ ਹੈਗਾ, ਬਿਲਕੁਲ ਠੀਕ ਹੈਗਾ ਵੀਰ ਜੀ। ਆਪ ਜੀ ਦਾ ਸਵਾਲ ਗਾਂ ਦਾ ਹੀ ਤਾਂ ਪਹੁੰਚੀਏ, ਗਾਂ ਵਿਚਾਰ ਤਾਂ ਕਰੀਏ, ਜੇ ਭੈ ਕੇ ਚਰਨ ਬਾਰੇ ਦੱਸੂਗਾ ਵੀ ਏਦਾਂ ਹੋਣਾ, ਦੱਸੋ ਕਿੱਦਾਂ ਹੋਊਗਾ ਵੀਰ ਜੀ। ਜੇ ਅਸੀਂ ਸਰੀਰ ਦੀ ਗੱਲ ਕਰਾਂਗੇ ਨਾ ਵੀਰ ਜੀ, ਫੇਰ ਤਾਂ ਇੱਕ ਗੱਲ ਤੁਸੀਂ ਸਿੱਧਾ ਸਮਝ ਲਓ ਕਿ ਜਿਨ੍ਹਾਂ ਦੇ ਬਾਹਰਲੇ ਪੈਰ ਚਰਨ ਨਹੀਂ ਹੈ ਉਹ ਤਾਂ ਗੁਰੂ ਤੱਕ ਪਹੁੰਚ ਨਹੀਂ ਪਾਣਗੇ, ਜਿਹੜੇ ਬਾਹਰੋਂ ਟੁੰਡੇ ਨੇ ਅੰਧਲੇ ਨੇ, ਜਿਹੜੇ ਬਾਹਰਲਾ ਅੰਧੇ ਵਿਅਕਤੀ ਉਹ ਤਾਂ ਫਿਰ ਗੁਰਬਾਣੀ ਪੜ੍ਹ ਹੀ ਨਹੀਂ ਸਕਣਗੇ, ਰੱਬ ਤੱਕ ਪਹੁੰਚਣ ਦੀ ਗੱਲ ਤਾਂ ਉਹਦੀ ਬੜੀ ਦੂਰ ਰਹੀ। ਜਿਹੜੇ ਅੰਧਾ ਵਿਅਕਤੀ ਵੀ ਸੁਰਤ ਦੀਆਂ ਅੱਖਾਂ ਦੇ ਨਾਲ ਪੜਦਾ ਵੈ, ਤੁਸੀਂ ਦੇਖੋ ਕਿਤਨੇ ਕਿਤਨੇ ਸੋਹਣੇ ਸੂਰਮੇ ਸਿੰਘ ਰਾਗੀ ਸਿੰਘ, ਕਿਤਨੇ ਕਿਤਨੀ ਬਾਣੀ ਉਹਨਾਂ ਨੂੰ ਯਾਦ ਹੈ ਕਿ ਉਹਨਾਂ ਨੇ ਅੱਖਾਂ ਦੇ ਨਾਲ ਬਾਣੀ ਯਾਦ ਕੀਤੀ, ਉਹਨਾਂ ਨੇ ਸੁਰਤ ਦੀਆਂ ਅੱਖਾਂ ਦੇ ਨਾਲ, ਸੁਰਤ ਸੀ ਉਹਨਾਂ ਦੇ ਕੋਲ, ਸੁਰਤ ਦਾ ਧਿਆਨ ਉਹਨਾਂ ਨੇ ਗੁਰਬਾਣੀ ਨਾਲ ਲਗਾਇਆ ਤਾਂ ਅੰਦਰ ਗਏ, ਬਾਲੀ ਅੱਖਾਂ ਕਰਕੇ ਨਹੀਂ ਗਏ। ਬਾਲੀ ਅੱਖਾਂ ਨਹੀਂ ਸੀ ਜਿਨ੍ਹਾਂ ਦੀ, ਉਹ ਵੀ ਅੰਦਰ ਗਏ। ਇਤਨੇ ਇਤਨੇ ਸੂਝਵਾਨ ਸਾਡੇ ਸੂਰਮੇ ਰਾਗੀ ਹੋਏ ਨੇ, ਔਰ ਭਾਈ ਗੁਰਮੇਜ ਸਿੰਘ ਜੀ ਵਰਗੇ, ਉਹਨਾਂ ਨੂੰ ਹਜ਼ਾਰਾਂ ਸ਼ਬਦ ਗੁਰਬਾਣੀ ਦੇ ਯਾਦ ਹੈ, ਔਰ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਰੇਲ ਲਿਖੀ ਦੇ ਵਿੱਚ ਖੁਦ ਉਹਨਾਂ ਨੇ ਆਪ ਉਹਨੂੰ ਲਿਖਿਆ। ਉਸ ਉਹਨਾਂ ਨੂੰ ਉਹਨਾਂ ਦੀ ਬਾਲੀ ਅੱਖਾਂ ਨਹੀਂ ਸਨ, ਲੇਕਿਨ ਉਹਨਾਂ ਦੀ ਜਿਹੜੀ ਗੁਰਬਾਣੀ ਵਾਲੀਆਂ ਜਿਹੜੀਆਂ ਤਨ ਗੁਰਬਾਣੀ ਆਖਦੀ ਹੈ ਨਾ ਕਿ ਜਿਹੜੀ ਲੋਇਨ ਸੁਰਤ ਕਰੇ, ਉਹਨਾਂ ਦੀਆਂ ਸੁਰਤ ਵਾਲੀਆਂ ਅੱਖਾਂ ਸਨ ਗੁਰਬਾਣੀ। ਬਾਲੀ ਅੱਖਾਂ ਦੇ ਨਾਲ ਅਸੀਂ ਅੰਦਰ ਨਹੀਂ ਜਾ ਸਕਦੇ, ਅਸੀਂ ਸੁਰਤ ਦੀਆਂ ਅੱਖਾਂ ਦੇ ਨਾਲ ਹੀ ਅੰਦਰ ਜਾ ਸਕਦੇ ਹਾਂ। ਬਾਹਰਲੀ ਅੱਖਾਂ ਨਹੀਂ ਵੀ ਹੋਣਗੀਆਂ ਤਾਂ ਵੀ ਅਸੀਂ ਅੰਦਰ ਜਾ ਸਕਦੇ ਹਾਂ, ਬਾਹਰਲੇ ਪੈਰ ਨਹੀਂ ਵੀ ਹੋਣਗੇ ਲੇਕਿਨ ਭੈ ਕੇ ਚਲਣ ਜ਼ਰੂਰ ਹੋਣੇ ਚਾਹੀਦੇ ਹਨ। ਬੋਲਣ ਦਾ 2 ਮਿੰਟ, ਬਾਹਰਲੇ ਹੱਥ ਨਹੀਂ ਹੋਣਗੇ ਫਿਰ ਵੀ ਭੈ ਕੇ ਚਰਨ ਕਰ, ਭਾਵ ਕੇ ਰੱਬ ਗੁਰੂ ਸਾਹਿਬ ਜੀ ਦੇ ਵਿੱਚ ਜਿਹੜਾ ਭਰੋਸਾ ਲੈਣਾ ਹੈ ਉਹ ਹੱਥ ਚਾਹੀਦੇ ਹੀ ਚਾਹੀਦੇ ਹੈ। ਬਾਲੀਆਂ ਅੱਖਾਂ ਨਹੀਂ ਹਨ ਤਾਂ ਵੀ ਸਰ ਜਾਏਗਾ, ਲੇਕਿਨ ਸੁਰਤ ਰੂਪੀ ਅੱਖਾਂ ਜ਼ਰੂਰ ਚਾਹੀਦੀਆਂ ਹਨ ਅੰਦਰ ਜਾਣ ਵਾਸਤੇ। ਬਾਹਰਲੀਆਂ ਅੱਖਾਂ ਤੋਂ ਬਿਨਾਂ ਵੀ ਜਾ ਸਕਾਂਗੇ, ਬਾਹਰਲੇ ਪੈਰਾਂ ਤੋਂ ਬਿਨਾਂ ਵੀ ਜਾ ਸਕਾਂਗੇ, ਲੇਕਿਨ ਪੈਰ ਰੂਪੀ ਪੈਰ ਤੋਂ ਬਿਨਾਂ, ਰੱਬ ਗੁਰੂ ਸਾਹਿਬ ਜੀ ਦੀ ਸਿੱਖਿਆ ਤੇ ਭਰੋਸੇ ਤੋਂ ਬਿਨਾਂ, ਸੁਰਤ ਰੂਪੀ ਅੱਖਾਂ ਤੋਂ ਬਿਨਾਂ ਅੰਦਰ ਨਹੀਂ ਜਾ ਸਕਦੇ, ਇਹ ਗੁਰਬਾਣੀ ਦਾ ਫਰਮਾਨ ਹੈ। ਹਾਂਜੀ ਵੀਰ ਜੀ, ਇੱਕ ਜਗ੍ਹਾ ਤੇ ਆਂਦਾ ਨਾ, ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਣ ਨਾ ਹੈ, ਅੰਧੇ ਸਹੀ ਨਾਨਕ ਜੋ ਖਸਮੁਖ ਹੋਤੇ ਜਾ। ਹਾਂਜੀ, ਗੁਰਬਾਣੀ ਦੀ ਹਰੇਕ ਡੈਫੀਨੇਸ਼ਨ ਉਹਨਾਂ ਨੇ ਐਕਸਪਲੇਨ ਕੀਤੀ ਹੋਈ ਹੈ ਠੀਕ ਹੈ, ਲੇਕਿਨ ਜੇ ਬੰਦਾ ਕਵੇ ਕਿਸੇ ਅੰਧੇ ਹੋਰ ਕੋਈ ਬਹਿਰਾ ਹੋਰ ਅੰਧਾ ਬੰਦਾ ਹੋਵੇ, ਉਹਨੂੰ ਤੁਸੀਂ ਜਿਹੜੀ ਮਰਜ਼ੀ ਸੰਗਤ ਵਿੱਚ ਰੱਖ ਲਓ, ਜਾਂ ਕੰਨ ਜਿਹੜੇ ਮਨ ਦੇ ਦਰਵਾਜ਼ੇ ਨੇ ਨਾ ਯੋ ਉਹ ਸਾਡੇ, ਜਾਂ ਅੱਖਾਂ ਤੇ ਕੰਨ, ਜੇ ਕਿਸੇ ਬਹਿਰੇ ਹੋਰ ਕਿਸੇ ਅੰਧੇ ਬੰਦੇ ਨੂੰ ਤੁਸੀਂ ਕਿਸੇ ਬਹੁਤ ਵਧੀਆ ਬੰਦੇ ਦੀ ਸੰਗਤ ਵਿੱਚ ਜਿਤਨੇ ਸਾਲ ਮਰਜ਼ੀ ਰੱਖ ਲਓ, ਉਹਦੇ ਪੱਲੇ ਕੱਖ ਨਹੀਂ ਪੈਣ ਵਾਲਾ। ਇਹ ਦਰਵਾਜ਼ੇ ਜਿਹੜੇ ਹੈ ਨਾ ਉਹ ਸਰੀਰ ਦੇ ਹੀ ਹੋਣਗੇ, ਜਿਹਨਾਂ ਨੂੰ ਅੱਖਾਂ ਨਹੀਂ ਨੇ ਉਹਨਾਂ ਨੇ ਕੰਨ ਦੇ ਰਾਹੀਂ ਸੁਣਿਆ, ਲੇਕਿਨ ਜਿਸ ਦੀਆਂ ਅੱਖਾਂ ਹੋਰ ਕੰਨ ਦੋਨੋਂ ਨਹੀਂ ਰਹਿਣਗੇ ਨਾ, ਉਹ ਜੋ ਮਰਜ਼ੀ ਕਰ ਲਓ ਗੁਰਮਤਿ ਦੇ ਸਿਧਾਂਤ ਦੇ ਬਿਲਕੁਲ ਲਾਭ ਬਹੁ ਹੀ ਨਹੀਂ ਸਕਦੇ। ਪਰ ਇਹੀ ਗੱਲ ਵੀ ਜੀ ਆ, ਗੁਰਬਾਣੀ ਵੀ ਇਹੀ ਗੱਲ ਆਖ ਰਹੀ ਹੈ। ਇੱਕ ਸੱਚਾਈ ਹੋਰ ਵੀ ਹੈ ਹਰਵਿੰਦਰ ਵੀਰ ਜੀ, ਕਿ ਸਾਡੇ ਕੋਲ ਅੱਖਾਂ ਵੀ ਹਨ ਤੇ ਕੰਨ ਵੀ ਹੈਗੇ, ਅਸੀਂ ਗੁਰੂ ਦੇ ਬੋਲ ਸੁਣ ਵੀ ਰਹੇ ਹਾਂ ਤੇ, ਪਰ ਸਫ਼ਰ ਕਿੰਨਾ ਤੈਅ ਹੋਇਆ ਅਸੀਂ ਸਾਰੇ ਜਾਣਦੇ ਹਾਂ। ਲੋੜ ਹੈ, ਹਾਂ ਅੱਖਾਂ ਹੋਣ ਕੰਨ ਹੁੰਦੇ, ਅਸੀਂ ਗੱਲ ਨਹੀਂ ਸੁਣਦੇ ਪਏ ਨਹੀਂ ਦੇਖਦੇ ਪਏ, ਉਹ ਗੱਲ ਵੱਖਰੀ ਹੈ, ਲੇਕਿਨ ਜੇ ਮਨ ਨੂੰ ਸੁਣਾਉਣਾ ਹੈ ਨਾ ਤੇ ਦਰਵਾਜ਼ੇ ਜਿਹੜੇ ਨੇ ਨਾ, ਦਰਵਾਜ਼ਾ ਜਾਂ ਅੱਖਾਂ ਜਾਂ ਕੰਨ ਹੀ ਹੋ ਸਕਦੇ ਨੇ, ਇਸ ਤੋਂ ਬਿਨਾਂ ਮਨ ਤੱਕ ਆਵਾਜ਼, ਇਹ ਖਿੜਕੀ ਜਿਹੜਾ ਨਾ ਇਨਪੁੱਟ ਜਿਹੜੇ ਡਿਵਾਈਸ ਜਿਹੜੀ ਹੈ ਨਾ, ਇਨਪੁੱਟ ਡਿਵਾਈਸ ਤੋਂ ਬਿਨਾਂ ਮਨ ਤੱਕ ਜਿਹੜਾ ਨਾ ਵੀ ਜਿਹੜਾ ਸਰਗੁਣ ਸਰੂਪ ਸਰੀਰ ਹੈ ਨਾ, ਜੇ ਦੋਨੋਂ ਇਨਪੁੱਟ ਡਿਵਾਈਸਿਸ ਬੰਦ ਕਰ ਦਿਓ ਤੁਸੀਂ ਉਹਦੀਆਂ ਅੱਖਾਂ ਹੋਰ ਕੰਨ, ਤੁਸੀਂ ਜਿਸ ਜਿਤਨਾ ਮਰਜ਼ੀ ਜਿਹਦੀ ਸੁਰਤ ਜਿਤਨੀ ਮਰਜ਼ੀ ਵਧੀਆ ਹੋਵੇ ਬੰਦੇ ਦੀ, ਉਹਨੂੰ ਜਿਤਨੀ ਮਰਜ਼ੀ ਵਧੀਆ ਸੰਗਤ ਵਿੱਚ ਬਿਠਾ ਲਓ,
ਉਹਦੇ ਪੱਲੇ ਕੱਖ ਨਹੀਂ ਪੈਣ ਲੱਗਾ। ਹਾਂਜੀ ਵੀਰ ਜੀ, ਜਿਹੜੀ ਅਸੀਂ ਇਹ ਜਿਹੜੀ ਅਸੀਂ ਵਿਚਾਰ ਕਰ ਰਹੇ ਹਾਂ ਨਾ ਜੀ, ਇੰਨੀ ਗੁਰਮਤ ਦੀ ਵਿਚਾਰਾਂ ਦੇ ਦੇਖੋ ਅੱਜ ਸਭ ਤੋਂ ਵਿਰੋਧੀ, ਸਭ ਤੋਂ ਜ਼ਿਆਦਾ ਵਿਰੋਧੀ ਕਿਹੜੇ ਨੇ, ਜਿਨ੍ਹਾਂ ਨੇ ਇਹ ਬਾਹਰਲੀਆਂ ਅੱਖਾਂ ਦੇ ਨਾਲ, ਜਿਨ੍ਹਾਂ ਕੋਲ ਬਾਹਰਲੀਆਂ ਅੱਖਾਂ ਬੜੀਆਂ ਸੋਹਣੀਆਂ ਨੇ, ਬਾਹਰਲੇ ਹੱਥ ਵੀ, ਇਹ ਬਾਹਰਲੇ ਸਾਰੇ ਦਰਵਾਜ਼ੇ ਹੈ, ਅੱਜ ਗੁਰਮਤ ਦੇ ਸਿਧਾਂਤਾਂ ਦੇ ਅਗੇਂਸਟ ਸਭ ਤੋਂ ਜ਼ਿਆਦਾ ਕਿਹੜੇ ਖੜੇ, ਜਿਹੜੇ ਕੋਲ ਬਾਹਰਲੇ ਵਾਲੇ ਬਾਹਰ ਵਾਲਾ ਤਨ ਬਿਲਕੁਲ ਪੂਰੇ ਰੂਪ ਵਿੱਚ ਹੈ, ਲੇਕਿਨ ਉਹੀ ਅੱਜ ਗੁਰਮਤ ਦੇ ਰਾਹ ਵਿੱਚ ਸਭ ਤੋਂ ਵੱਡੀ ਰੁਕਾਵਟ ਬਣ ਕੇ ਖੜੇ ਨੇ। ਬਾਹਰਲੇ ਦਰਵਾਜ਼ਿਆਂ ਦੇ ਨਾਲ ਕੁੱਝ ਨਹੀਂ ਹੁੰਦਾ, ਬਾਹਰਲੇ ਦਰਵਾਜ਼ਿਆਂ ਦਾ ਧਿਆਨ ਕਿੱਥੇ ਹੋਣਾ ਚਾਹੀਦਾ, ਸਤਿਗੁਰੂ ਜੀ ਉਹ ਗੱਲ ਕਰਦੇ ਨੇ। ਬਾਹਰਲੇ ਦਰਵਾਜ਼ਿਆਂ ਵੱਲ ਹੀ ਤਾਂ ਅੱਜ ਸਿੱਖੀ ਦੇ ਵਿੱਚ ਜਿਤਨੀ ਪ੍ਰੋਬਲਮ ਸੀ, ਇਹ ਬਾਹਰ ਵਾਲੇ ਤਨ ਵਾਲੇ ਬੰਦਿਆਂ ਦੇ ਕਰਕੇ ਹੀ ਸਾਰੀ ਪ੍ਰੋਬਲਮਸ ਨੇ, ਰੱਬ ਜੀ ਆ ਕੇ ਪ੍ਰੋਬਲਮਸ ਨਹੀਂ ਕ੍ਰੀਏਟ ਕਰ ਰਹੇ ਉਰੇ। ਅੱਜ ਜਿਤਨੀਆਂ ਪ੍ਰੋਬਲਮਸ ਨੇ, ਇਹ ਬਾਹਰ ਵਾਲੀਆਂ ਅੱਖਾਂ ਵਾਲੇ, ਜਿਨ੍ਹਾਂ ਕੋਲ ਬਾਹਰ ਵਾਲੇ ਹੱਥ ਹੈ, ਜਿਨ੍ਹਾਂ ਨੇ ਬਾਹਰ ਵਾਲੀ ਅੱਖਾਂ ਦੇ ਨਾਲ ਪਤਾ ਨਹੀਂ ਕੀ ਪੜਿਆ ਹੋਇਆ, ਉਹੀ ਰੁਕਾਵਟਾਂ ਸਭ ਤੋਂ ਜ਼ਿਆਦਾ ਪੇਸ਼ ਕਰ ਰਿਹਾ। ਸਿੱਖੀ ਨੂੰ ਕਿੰਨਾ ਤੋਂ ਜ਼ਿਆਦਾ ਖਤਰਾ ਹੈ, ਬਾਹਰਲਿਆਂ ਤੋਂ ਨਾ, ਜਿਹੜੇ ਸਾਡੇ ਅੰਦਰ ਧੜੇ ਬਣੇ, ਉਹ ਧੜਿਆਂ ਦੇ ਵਿੱਚ ਕੌਣ, ਬਾਹਰਲੇ ਤਨ ਵਿਚਰ ਰਹੇ ਨੇ, ਅੰਦਰ ਵਾਲੇ ਤਨ ਤਾਂ ਉੱਥੋਂ ਗਾਇਬ ਨੇ, ਬਾਹਰਲੇ ਵਾਲੇ ਤਨਾਂ ਵਾਲੇ ਹੀ ਜਿਹੜੇ ਬਾਹਰ ਵਾਲੇ ਤਨ ਲੈ ਕੇ ਅੱਜ ਸਿੱਖੀ ਦੇ ਵਿਚਾਰਧਾਰਾ ਦੇ ਉਲਟ ਖੜੇ ਨੇ ਸਾਡੇ। ਅੱਜ ਆਪਾਂ ਅਸੀਂ ਜੋ ਗੱਲਾਂ ਕਰ ਰਹੇ ਹਾਂ ਕਿ ਗੁਰਦੁਆਰਿਆਂ ਦੇ ਵਿੱਚ ਆਹ ਮਨਮਤ ਹੋ ਰਹੀ ਹੈ, ਗੁਰਦੁਆਰਿਆਂ ਵਿੱਚ ਦੁੱਧ ਦੇ ਨਾਲ ਗੁਰਦੁਆਰੇ ਧੋਤੇ ਜਾ ਰਹੇ, ਕੌਣ ਧੋ ਰਿਹਾ ਹੈ, ਬਾਹਰਲੇ ਤਨ ਵਾਲੇ, ਸਾਡੇ ਵਿਆਹਾਂ ਤੇ ਖਰਚੇ ਕੌਣ ਕਰ ਰਿਹਾ ਕਰੋੜਾਂ ਰੁਪਏ, ਬਾਹਰਲੇ ਤਨ ਵਾਲੇ, ਬਾਹਰਲੇ ਤਨ ਵਾਲੇ ਸਾਡੇ ਗੁਰਦੁਆਰਿਆਂ ਵਿੱਚ ਮਨਮਤ ਕੌਣ ਕਰ ਰਿਹਾ, ਬਾਹਰਲੇ ਤਨ ਵਾਲੇ, ਬਾਹਰਲੇ ਤਨ ਦੇ ਨਾਲ, ਬਿਲਕੁਲ ਗਲਤ ਹੈ ਤੁਹਾਡੀ ਇਹ ਗੱਲ। ਸਿਕੰਦਰ ਵੀਰ ਜੀ ਸੁਣੋ ਮੇਰੀ ਬੇਨਤੀ ਇੱਕ ਮਿੰਟ। ਹਾਂਜੀ, ਤਨ ਆਪੇ ਕਰਦੇ ਆ, ਮੈਂ ਤਨ ਉਹ ਕੰਮ ਕਰਦਾ ਜਿਹੜਾ ਮਨ ਨੂੰ ਭਾ ਜਾਂਦਾ, ਠੀਕ ਹੈ। ਤੁਸੀਂ ਹੁਣ ਵਾਰ ਵਾਰ ਕੱਲੇ ਮੈਂ ਤਾਂ ਹੁਣ ਤੁਸੀਂ ਦਿੱਤੀ ਸੀ ਉਦਾਹਰਣ, ਜਿਹੜੇ ਅੱਖਾਂ ਨਹੀਂ ਹਨ, ਲੋਹੇ ਨਹੀਂ ਹੈਗੀਆਂ, ਉਹ ਕਿਵੇਂ ਕਰਦੇ ਆ ਕੰਮ। ਜਿਹੜੇ ਭਾਈ ਗੁਰਮੇਜ ਸਿੰਘ ਸੀਗੀ, ਉਹਨਾਂ ਨੇ ਜਦੋਂ ਉਹ ਬਾਣੀ ਸੁਣੀ ਸਮਝੀ ਹੈ ਨਾ, ਜਿਹੜੇ ਸਿਸਟਮ ਨਾਲ ਸਮਝੀ ਉਹ ਸੀਗੇ ਸਿਸਟਮ, ਹੱਥ ਦੇ ਨਾਲ ਉਹਨਾਂ ਨੇ ਗਾਇਨ ਆਪਣੇ ਅੱਖਰਾਂ ਨੂੰ ਸਮਝਿਆ, 35 ਅੱਖਰੀ ਹੱਥ ਦੇ ਨਾਲ ਸਮਝ ਕੇ ਫਿਰ ਉਹਨਾਂ ਨੇ ਗੁਰਬਾਣੀ ਦੀ ਜਿਹੜੀ ਹੈਗੀ ਆ ਸਾਰੀ ਜਾਣਕਾਰੀ ਲਈ ਹੈ। ਅੰਨੇ ਜਿਹੜੇ ਹੈਗੇ ਆ ਉਹਨਾਂ ਦੇ ਲਈ ਵੱਖਰੀ ਲਿਪੀ ਆਉਂਦੀ ਹੈ, ਸਿਸਟਮ ਆਉਂਦਾ ਉਹਨਾਂ ਦੇ ਨੂੰ ਸਿਖਾਉਣ ਦਾ, ਵੱਖਰੇ ਵੱਖਰੇ ਕੰਟਰੀਆਂ ਨੇ ਆਪਣੀ ਭਾਸ਼ਾ ਨੂੰ ਸਿਖਾਉਣ ਲਈ ਅੰਨਿਆਂ ਨੂੰ ਉਸੇ ਸਿਸਟਮ ਦੇ ਨਾਲ ਉਹਨਾਂ ਨੂੰ ਤੋਰਨਾ ਕੀਤਾ, ਸਮਝਾਉਣਾ ਕੀਤਾ। ਜਦੋਂ ਸਮਝਾਇਆ ਬੰਦਾ ਸੁਰਤ ਵਿੱਚ ਫੇਰ ਜਾਂਦਾ, ਜਦੋਂ ਪਹਿਲਾਂ ਬਾਹਰੋਂ ਪਕੜਦਾ, ਕਰਮ ਇੰਦਰੀਆਂ ਰਾਹੀਂ, ਚਾਹੇ ਉਹ ਕੰਨ ਆ, ਨੱਕ ਆ, ਚਾਹੇ ਅੱਖ ਆ, ਕਿਸੇ ਵੀ ਤਰ੍ਹਾਂ, ਚਾਹੇ ਉਹ ਪੈਰ ਆ, ਸੁਰਤ ਤੱਕ ਉਦੋਂ ਪਹੁੰਚਦੀ ਜਦੋਂ ਇਹਨਾਂ ਕਰਮਾਂ ਇਹਨਾਂ ਦੇ ਰਾਹੀਂ, ਇੰਦਰੀਆਂ ਦੇ ਰਾਹੀਂ, ਦਰਵਾਜ਼ਿਆਂ ਦੇ ਰਾਹੀਂ ਪਤਾ ਲੱਗਦੀ ਹੈ। ਇਸ ਕਰਕੇ ਬਿਲਕੁਲ ਇਹ ਗੱਲ ਮੰਨਣੀ ਪਵੇਗੀ, ਗੁਰਮਤ ਦਾ ਇੱਕ ਸੋਟੀ ਹੈ, ਤਨ ਔਰ ਮਨ ਦੋਨੋਂ ਨਾਲੋ ਨਾਲ ਚੱਲਦੇ ਆ। ਕਰਮ ਇੰਦਰੀਆਂ ਤੋਂ ਬਿਨਾਂ ਕੋਈ ਮਨ ਨੂੰ ਕੋਈ ਗੱਲ ਨਹੀਂ ਪਹੁੰਚਾ ਸਕਦੇ। ਆਪਾਂ ਵੀ ਜਿਹੜੀ ਹੁਣ ਮਨ ਸੁਣਦਾ ਹਨ, ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ, ਸਵੇਰੇ ਜਦੋਂ ਪੜ੍ਹਦੇ ਹਾਂ ਉਹੀ ਬਾਣੀ ਅਸੀਂ ਆਪਣੀ ਸੁਣਦੇ ਹਾਂ ਕੰਨਾਂ ਦੇ ਨਾਲ, ਤਾਂ ਸਾਡੀ ਸੁਰਤ ਦੇ ਵਿੱਚ ਜਾਂਦੀ ਆ। ਜੇ ਇਕੱਲੀ ਜੀਭ ਦੇ ਨਾਲ ਪੜ੍ਹ ਪੜ੍ਹ ਕੇ ਤੇ ਕੰਨ ਦੇ ਨਾਲ ਉਸੇ ਬਾਣੀ ਨੂੰ ਪੜ੍ਹਦੇ ਹੋਇਆਂ ਨੂੰ ਨਾ ਸੁਣੀਏ ਨਾ, ਤੇ ਸਾਡੀ ਸੁਰਤ ਵਿੱਚ ਉਹ ਬਾਣੀ ਸਮਾ ਨਹੀਂ ਸਕਦੀ ਕਦੇ ਵੀ, ਜਿੰਨਾ ਮਰਜ਼ੀ ਪੜ੍ਹ ਪੜ੍ਹ, ਤਾਂ ਹੀ ਬਾਣੀ ਨੇ ਕਿਹਾ ਪੜ੍ਹ ਪੜ੍ਹ ਗੱਡੀ ਲੱਗੀ। ਇਸ ਕਰਕੇ ਜਿਹੜੇ ਗਿਆਨ ਇੰਦਰੇ ਹੈਗੇ ਆ ਜਾਂ ਦਰਵਾਜ਼ੇ ਹਰਵਿੰਦਰ ਵੀਰ ਜੀ, ਬਿਲਕੁਲ ਉਹਨਾਂ ਨੂੰ ਨਾਲ ਲੈਣਾ ਪਊਗਾ। ਉਸ ਤੋਂ ਬਿਨਾਂ ਜੋ ਵੀ ਕਰਮ ਕੀਤਾ ਹੈ, ਭਾਉ ਕੇ ਕਰ, ਤੁਸੀਂ ਆਪ ਕਹਿੰਦੇ ਨਾ, ਕਰ ਕਿਵੇਂ ਕਰੂਗਾ, ਕਰਨਾ ਪੈਣਾ ਤੁਹਾਡੇ ਹੱਥਾਂ ਪੈਣਾ, ਤਨ ਅੱਖਾਂ ਨੱਕਾਂ ਕੰਨ ਦੇ ਨਾਲ ਰਾਹੀਂ। ਹਾਂਜੀ ਵੀਰ ਜੀ, ਬਾਹਰ ਦੇ ਤਨ ਦੇ ਵਿੱਚ ਹੀ ਤਾਂ ਸਾਡਾ ਇਹ ਵਾਲਾ ਮਨ ਤੇ ਜਿਹੜੇ ਤਨ ਸਤਿਗੁਰੂ ਜੀ ਆਖ ਰਹੇ ਨੇ ਨਾ, ਇਹ ਬਾਹਰ ਵਾਲੇ ਤਨ ਦੇ ਵਿੱਚ ਹੀ ਉਹ ਤਨ ਹੈ ਜਿਹੜਾ ਤਨ ਮੰਨਦਾ ਵੈ, ਇਹ ਬਾਹਰ ਵਾਲਾ ਤਨ ਦੇ ਨਾਲ ਇਸੇ ਨਾਲ ਤਾਂ ਅਸੀਂ ਗੱਲਾਂ ਕਰ ਰਹੇ ਹਾਂ ਮੇਰੇ ਕੋਲ ਅਗਰ ਜ਼ੁਬਾਨ, ਲੇਕਿਨ ਇਹਦੇ ਵਿੱਚ ਹੀ ਸਤਿਗੁਰੂ ਜੀ ਕਹਿੰਦੇ ਨੇ, ਅਗਰ ਤੁਹਾਡੀਆਂ ਅੱਖਾਂ ਹੈ, ਅੱਖਾਂ ਕੁੱਝ ਨਹੀਂ ਦੇਖ ਸਕਣਗੀਆਂ, ਅਗਰ ਤੁਸੀਂ ਅੱਖਾਂ ਦਾ ਜਿਹੜਾ ਧਿਆਨ ਜਿੱਥੇ ਲਗਾਓਗੇ, ਅੱਖਾਂ ਉਹੀ ਦੇਖਣ ਪਾਣਗੀਆਂ। ਅੱਖਾਂ ਇਹ ਅੱਖਾਂ ਦੇ ਵਿੱਚ ਜਿਹੜਾ ਧਿਆਨ ਹੈ, ਉਹ ਧਿਆਨ ਹੀ ਅੱਖਾਂ ਨੇ, ਗੁਰਬਾਣੀ ਇੱਥੇ ਸਾਨੂੰ ਲਿਜਾ ਰਹੀ ਹੈ। ਗੁਰਬਾਣੀ ਕਹਿੰਦੀ ਹੈ ਇਹ ਅੱਖਾਂ ਜ਼ਰੂਰੀ ਨੇ, ਲੇਕਿਨ ਇਹਨਾਂ ਅੱਖਾਂ ਨੂੰ ਨਾ ਸਮਝ ਲੈਣ, ਉਹ ਨਾਨਕ ਸੇ ਅੱਖੜੀਆਂ ਬਿਆਨ, ਜਿਨ੍ਹਾਂ ਦਸੰਦੋ ਮਾਂ ਪੀਰੀ, ਕਹਿੰਦੇ ਉਹ ਅੱਖਾਂ ਹੋਰ ਨੇ, ਇਹ ਅੱਖਾਂ ਉਹ ਨਹੀਂ ਨੇ ਜਿਹੜੀਆਂ ਅੱਖਾਂ ਦੇ ਨਾਲ ਰੱਬ ਦਿਖਦਾ ਜਾਂ ਅੰਦਰ, ਇਹ ਅੱਖਾਂ ਦੇ ਹੈ, ਇਸੇ ਲਈ ਤਾਂ ਅਸੀਂ ਆਦਮੀ ਹਾਂ। ਜੇ ਅੱਖਾਂ ਨਾ ਹੁੰਦੀਆਂ ਤੇ ਇਹ ਤਾਂ ਇਸ ਸਰੀਰ ਦਾ ਹੈ, ਇਸ ਸਰੀਰ ਦੇ ਵਿੱਚ ਹੀ ਕਹਿੰਦੇ ਨੇ ਜੇ ਤੁਸੀਂ ਅੰਦਰ ਜਾਣਾ ਹੈ, ਅੰਦਰ ਜਾਣ ਵਾਲੀਆਂ ਅੱਖਾਂ ਕਹਿੰਦੇ ਨੇ ਨਾਨਕ ਸੇ ਅੱਖੜੀਆਂ ਬਿਆਨ ਨੇ, ਜਿਹਨਾਂ ਦਸੰਦੋ ਮਾਂ ਪੀਰੀ, ਉਹ ਅੱਖਾਂ ਹੋਰ ਨੇ, ਇਹ ਅੱਖਾਂ ਤੋਂ ਅੱਗੇ ਸਾਨੂੰ ਅੱਖਾਂ ਵੀ ਅੰਦਰ ਬਣਾਉਣੀਆਂ ਪੈਣਗੀਆਂ, ਅੰਦਰ ਵਾਲਾ ਤਨ ਕ੍ਰੀਏਟ ਕਰਨ ਲਈ। ਅੰਦਰ ਵਾਲਾ ਤਨ ਅਸੀਂ ਗੱਲ ਕਰਦੇ ਹਾਂ ਨਾ, ਜਿਹੜੇ ਅੰਦਰ ਵਾਲੇ ਮਾਂ ਪਿਓ ਵੀ ਅਲੱਗ ਨੇ, ਅੰਦਰ ਵਾਲੇ ਭੈਣ ਭਰਾ ਵੀ ਅਲੱਗ ਨੇ, ਅੰਦਰ ਵਾਲਾ ਤਨ ਵੀ ਅਲੱਗ ਹੈ,
वो तन ओदे विच पै रूपी चरण होंदे ने लोयन भाव रूपी लोयन और सुरत रूपी लोयन होंदे ने वो तन अलग है ये तन नू असी ओदे नाल रिलेट ना करिए ये अलग चीज है इस तो बिना तो वह गल हो ही नहीं पा रही ये अलग चीज है वो अलग चीज है वो तन तो बिना जो तुसी गल कर रहे हो तन तो बिना मन नहीं बन सकता वो वाला तन है जेड़ा गुरबाणी आख रही है जी जी सुखविंदर वीर जी मैं एक चीज और ऐड करना चाह रहा है हाँ जी वीर जी हाँ जी बिल्कुल इकबाल वीर जी और हरविंदर वीर जी तन दी जिक्र कर रहे हैं बिल्कुल ठीक कर लेगी इम्पोर्टेंट है ये लेकिन ऐसी दो सवाल मैं नाल कर रहा है आज दी डेट इज साडे कोल टीवी भी हैं रेडियो भी है असि सुन सकते हैं साडे कोल लिखित रूप विच बाणी भी हैगी असि पढ़ सकते हैं ਅਸੀਂ ਜਿੱਥੇ ਅਸੀਂ ਜਿਹਦੇ ਰਾਹੀਂ ਅਸੀਂ ਸੁਰਤ ਟਿਕਾ ਸਕਦੇ ਹਾਂ ਬੜਾ ਇਨ ਸਾਧਨਾ ਦੇ ਨਾਲ ਬੜਾ ਸੌਖਾ ਕੰਮ ਹੋ ਗਿਆ ਮੈਂ ਇੰਜ ਕਹਿ ਰਿਹਾ ਹੈਗਾ ਮੈਂ ਇੱਕ ਬੇਨਤੀ ਦੇ ਨਾਲ ਇੱਕ ਸਵਾਲ ਕਰਨਾ ਚਾਹ ਰਿਹਾ ਹੈਗਾ ਭਗਤ ਕਬੀਰ ਜੀ ਦੇ ਸਮੇਂ ਕਿਹੜੀ ਪੜ੍ਹਨ ਵਾਲੀ ਲਿਪੀ ਸੀਗੀ ਜਾਂ ਕਿਹੜੇ ਅੱਖਰ ਉਹਨਾਂ ਨੇ ਪੜ੍ਹੇ ਹੈਗੇ ਜਾਂ ਦੂਜੀ ਗੱਲ ਮੈਂ ਹੋਰ ਥੋੜਾ ਜਿਹਾ ਅੱਗੇ ਵੱਧ ਰਿਹਾ ਅਸੀਂ ਅੱਜ ਕਹਿੰਦੇ ਹਾਂ ਕਿ ਪਤਾਲਾ ਪਤਾਲਾ ਕਾ ਗਾਸਾ ਗਾ ਸਾਇੰਸ ਅੱਜ ਉੱਥੇ ਪਹੁੰਚੀ ਹੈਗੀ ਹੈ ਕਹਿ ਰਹੀਏ ਸਾਢੇ 500 ਸਾਲ ਬਾਅਦ ਪਹੁੰਚੀਏ ਜਿੱਥੇ ਗੁਰੂ ਨਾਨਕ ਪਾਤਸ਼ਾਹ 500-525 ਸਾਲ ਪਹਿਲੇ ਕਹਿ ਗਏ ਹੈਗੇ ਉਹ ਕਿਹੜੀ ਅੱਖਾਂ ਕਿਹੜੀ ਦੂਰਬੀਨ ਦੇ ਨਾਲ ਪਹੁੰਚੇ ਸਨ ਜੇ ਉਹਨਾਂ ਨੇ ਇਹ ਵਿਚਾਰ ਕਰ ਦਿੱਤਾ ਕਿ ਲੇਖਾ ਹੋਏ ਤਾਂ ਲਿਖੀਏ ਲੇਖੇ ਹੋਏ ਵਿਨਾਸ਼ ਉਹਨਾਂ ਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਪੂਰੀ ਸਾਇੰਸ ਮਿਲਦੀ ਹੈ ਉਹ ਕਿਹੜੀ ਕਿਹੜੀ ਅੱਖਾਂ ਨਾਲ ਪਹੁੰਚੇ ਹਨ ਕਿਹੜੇ ਕੰਨਾਂ ਨਾਲ ਉਹਨਾਂ ਨੇ ਉਹ ਸਾਇੰਸ ਦੀ ਸਟੱਡੀ ਕੀਤੀ ਹੈਗੀ ਅਗਰ ਅਸੀਂ ਉਸ ਬਾਬਤ ਧਿਆਨ ਦੇਈਏ ਨਾ ਤੇ ਉਹ ਇਹ ਅੱਖਾਂ ਤੇ ਸਾਡੇ ਕੋਲ ਇਹ ਹੁਣ ਮਿਲੀਆਂ ਸਾਨੂੰ ਅੱਜ ਤੋਂ 30-40-50 ਸਾਲ ਪਹਿਲੇ ਕਿ ਅਸੀਂ ਉਹ ਇੰਨੀ ਦੂਰਬੀਨ ਬਾਇਨੋਕੂਲਰਸ ਦੇ ਨਾਲ ਅਸੀਂ ਤੱਕ ਸਕਦੇ ਹੈਗੇ ਹਾਂ ਪਰ ਉਹਨਾਂ ਦੇ ਕੋਲ 500-550 ਸਾਲ ਪਹਿਲੇ ਕਿਹੜੀਆਂ ਅੱਖਾਂ ਸੀਗੀਆਂ ਜੋ ਇੰਨੀ ਦੂਰ ਤੱਕ ਤੱਕ ਪਏ ਸਿਰਫ ਇੰਨੀ ਮੈਂ ਬੇਨਤੀ ਕਰਨਾ ਚਾਹ ਰਿਹਾ ਬਹੁਤ ਵਧੀਆ ਵੀਰ ਜੀ ਬਹੁਤ ਵਧੀਆ ਵੀਰ ਸੁਖਵਿੰਦਰ ਵੀਰ ਜੀ ਮੈਂ ਸ਼ੇਅਰਿੰਗ ਕਰਨਾ ਚਾਹਾਂਗਾ ਇੱਕ ਇਹਦੇ ਵਿੱਚ ਹਾਂਜੀ ਸਤਵੀਰ ਜੀ ਸੁਪ੍ਰੀਤ ਵੀਰ ਜੀ ਬੋਲ ਰਹੇ ਹਾਂ ਸੁਪ੍ਰੀਤ ਜੀ ਹਾਂਜੀ ਬਹੁਤ ਉੱਤਮ ਵਿਚਾਰ ਦਿੱਤਾ ਤੁਸੀਂ ਵੀਰ ਜੀ ਔਰ ਗੁਰਬਾਣੀ ਉਹਦੇ ਤੇ ਮੋਹਰ ਲਾਂਦੀ ਏ ਮੈਂ ਸਮਝਦਾ ਮਨ ਮੈਲੇ ਸਭ ਕਿਛ ਮੈਲਾ ਤਨ ਧੋਤੇ ਮਨ ਹੱਛਾ ਨਾ ਹੋਏ ਇਹ ਬਾਣੀ ਕਹਿੰਦੀ ਏ ਹਾਂਜੀ ਉਸ ਤੋਂ ਬਾਅਦ ਬਾਣੀ ਕਹਿੰਦੀ ਏ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਉਸ ਤੋਂ ਬਾਅਦ ਇਹ ਚੀਜ਼ ਮੈਂ ਹੋਰ ਸਮਝਦਾ ਜੇ ਮੈਂ ਕਿਸੇ ਨੂੰ ਇੱਕ ਬੜੀ ਅੱਛੀ ਚੀਜ਼ ਰੋਜ਼ ਪੜ੍ਹਾ ਵੀ ਰਿਹਾ ਵਾਂ ਮੈਂ ਦੁਨਿਆਵੀ ਤੌਰ ਤੇ ਲੈ ਵੀ ਲਈ ਹੈ ਮੈਂ ਰੋਜ਼ ਬਹੁਤ ਅੱਛੀ ਚੀਜ਼ਾਂ ਪੜ੍ਹਾ ਰਿਹਾ ਵਾਂ ਬਟ ਮੈਂ ਅੰਦਰ ਨਹੀਂ ਲਿੱਤੀ ਹੈ ਮੈਨੂੰ ਗਿਆਨ ਬਹੁਤ ਅੱਛਾ ਹੈ ਮੈਂ ਬਹੁਤ ਅੱਛੀ ਬੁੱਕਸ ਪੜ੍ਹਾ ਰਿਹਾ ਮੈਂ ਬਹੁਤ ਅੱਛਾ ਟੀਚਰ ਵੀ ਹਾਂ ਬਟ ਮੈਂ ਉਸਨੂੰ ਕਮਾਈ ਨਹੀਂ ਰਿਹਾ ਵਾਂ ਤੇ ਪਹਿਲੇ ਮਨ ਦਾ ਪਤੀਚਣਾ ਜ਼ਰੂਰੀ ਹੈ ਉਸ ਤੋਂ ਬਾਅਦ ਸਾਰੀ ਗੱਲਾਂ ਕੰਮ ਕਰਨਗੀਆਂ ਥੈਂਕ ਯੂ ਵੀਰ ਜੀ ਜੀ ਵੀਰ ਜੀ ਬੜੀ ਅੱਛੀ ਵਿਚਾਰ ਦਿੱਤੀ ਆਪ ਜੀ ਨੇ ਇਸ ਬਾਬਤ ਇੱਕ ਚੀਜ਼ ਕਲੀਅਰ ਹੋ ਰਹੀ ਹੈ ਜਿਹੜਾ ਵਿਸ਼ਾ ਚੱਲ ਰਿਹਾ ਸੀਗਾ ਬਿਲਕੁਲ ਤਨ ਇੰਪੋਰਟੈਂਟ ਹੈਗਾ ਲੇਕਿਨ ਜਿਹੜਾ ਅੰਦਰ ਦਾ ਤਨ ਹੈ ਇਹ ਜਿਹੜਾ ਸੱਚ ਦਾ ਸਫ਼ਰ ਹੈ ਉਹ ਅੰਦਰ ਦੇ ਤਨ ਦੇ ਰਾਹੀਂ ਹੋਣਾ ਹੈਗਾ ਬਾਹਰ ਦਾ ਤਨ ਜਿਹੜਾ ਹੈਗਾ ਉਹ ਘੋੜੇ ਰੂਪ ਸਫ਼ਰ ਕਰਨ ਲਈ ਘੋੜਾ ਮਿਲਿਆ ਸਾਨੂੰ ਇਸ ਘੋੜੇ ਤੇ ਉੱਤੇ ਚੜ ਕੇ ਸਫ਼ਰ ਥੋੜਾ ਸੌਖਾ ਹੋ ਜਾਂਦਾ ਹੈਗਾ ਲੇਕਿਨ ਸਫ਼ਰ ਜਿਹੜਾ ਹੈਗਾ ਉਹ ਅੰਦਰ ਦਾ ਹੀ ਸਫ਼ਰ ਅਸੀਂ ਤੈਅ ਕਰਨਾ ਹੈਗਾ ਬਾਹਰ ਦੀ ਸੰਗਤ ਦਾ ਵੀ ਜ਼ਿਕਰ ਆਉਂਦਾ ਹੈ ਤੇ ਅੰਦਰ ਦੀ ਸੰਗਤ ਜਿਹੜੀ ਬਣਨੀ ਹੈਗੀ ਹੈ ਬਾਹਰ ਦੀ ਸੰਗਤ ਦੇ ਰਾਹੀਂ ਅੰਦਰ ਦੀ ਸੰਗਤ ਸੌਖੀ ਹੋ ਜਾਂਦੀ ਹੈਗੀ ਜੇ ਇਜਾਜ਼ਤ ਹੋਏ ਤੇ ਅੱਜ ਅਤੀ ਸਮਾਪਤੀ ਕਰ ਦਿੱਤੀ ਜਾਏ ਇਕਬਾਲ ਵੀਰ ਜੀ ਨੇ ਜਿਹੜਾ ਵਿੱਚ ਗੱਲ ਕਹੀ ਹੈ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ ਜਦੋਂ ਮਨ ਸਾਡੀ ਜਿਹੜੀ ਖੇਡ ਮਨ ਦੀ ਹੈ ਇਹਦੇ ਚ ਕੋਈ ਸ਼ੱਕ ਨਹੀਂ ਹੈ ਸੁਖਿੰਦਰ ਵੀਰ ਜੀ ਨੇ ਬੜੀ ਦ੍ਰਿੜਤਾ ਨਾਲ ਇਹ ਗੱਲ ਕਹੀ ਉਹ ਬਿਲਕੁਲ ਪ੍ਰਤੱਖ ਔਰ ਸੱਚ ਗੱਲ ਹੈ ਖੇਡ ਮਨ ਦੀ ਹੈ ਲੇਕਿਨ ਜਿਹੜੇ ਕਰਮ ਇੰਦਰੀ ਨੇ ਉਹ ਤੇ ਹੱਥ ਸਰੀਰ ਦੇ ਨੇ ਨਾ ਆਖਿਰ ਕਰਮ ਤਾਂ ਸਰੀਰ ਨੇ ਹੀ ਕਰਨਾ ਸੁਖਿੰਦਰ ਵੀਰ ਜੀ ਹਾਂਜੀ ਆਪ ਜੀ ਨੇ ਬਹੁਤ ਹੀ ਕਮਾਲ ਨਾਲ ਦ੍ਰਿੜਤਾ ਨਾਲ ਇਹ ਗੱਲ ਆਖੀ ਔਰ ਬੜਾ ਬਿਲਕੁਲ ਸਪਸ਼ਟ ਸੱਚ ਹੈਗਾ ਇਹਦੇ ਚ ਕੋਈ ਦੋ ਰਾਏ ਨਹੀਂ ਹੈਗੀ ਕਿ
मन जरा तस्वीर भाजी ने भी दसा है कि असी घोड़ा तो शरीर है चलाने वाला जरा उपर चला रहा मन है पर करम इंद्रिया के नाल ही खेड खेड खेडनी है ना जी हाथ साढ़े अखा साढ़िया वह देखिया जिथे साडा मन का अंदरली सुरत का ध्यान हों बाहर अखा अपने वालों कुछ नहीं देख सकदियाँ अंदरों इन्होंने जो जो यदा ध्यान होगा ना जिमें मैं पहला भी एक दिन गल साझी की जो साढ़े सामने सौ या हज़ार बंदे खड़े हैं ना तो सौ हज़ार बंद अखा नहीं देखदियाँ अखा जिथे दसया जाता ना भी ए तू अखा के नाल आ देख सिर्फ वो वाले बंदे देख जरा वो खड़ा विचकार वाला खड़ा अखा उसी अखा ओ देख दिया ने जो अंदरली साड़ी सुरत दा ध्यान जेड़ा साड़ी सुरत जो साड़ा देखना चाहदिया ने ओ ध्यान अखा नू दस्या जांदा है ओही अखा देख दिया अखा अगर कानून भी ओही सुनदे ने मैं एक दिन पहला भी गल कीती सी मैनू लगदा है भी सारे ध्यान नाल सुनदे नहीं ओ विचारां नू ते इग्नोर कर देंदे ने शायद भी साड़े अगर घर दे विच साड़े अगर आसे पासे एक पासे गुरद्वारा साहब दे स्पीकर चलदे होण एक पासे मस्जिद तो भी आवाज आती हो एक पास मंदिर तो भी आवाज अगर तीन स्पीकर लगातार चलते हो और असी विचकार खड़े हुई असी की सुनते हैं जिथे असी जो जिथे असी ध्यान होगा ना अगर साडा ध्यान गुरुद्वारे वाले स्पीकर ते है तो सानू दो दूजिया आवाजा सुननिया नहीं सुनगिया सानू सिर्फ गुरुद्वारे वाली आवाज ही सुनेगी असी जिथे कन साडे उही सुनदे हन जिथे साडा ध्यान हुंदा जिस आवाज दे विच गुरबाणी इसीलिए सुरत नू सिख बोलती है सुरत दे धुन नू सिख सुरत दे ध्यान नू सिख बोलती है कहिंदे ने असी गुरबाणी बाले तन नू सिख नहीं बोलती बाले तन वाले हाथां ने काम नहीं करने गुरबाणी सिख बोलती है सुरत दे ध्यान नू जिथे सुरत दा ध्यान उसी नू सिख जिहड़े सुरत रूपी सिख दा ध्यान जिथे होएगा बाहर वाले कन्ना दे थ्रू ओही सुनिया जाएगा गुरबाणी बाहर वाले तन नू सिख नहीं आखदी गुरबाणी सुरत दे ध्यान नू सिख आखदी है सुरत दा जिथे ध्यान होएगा बाहरलियां अखां तां सिर्फ ओही देखणगियां अंदरले वाले सिख सुरत दे ध्यान रूपी सिख ने जो किया देखो बाहरली अखां वो देखदी है अंदरले वाले पूरी तरह सहमत हां वीर जी इहदे ते कोई किंतू पंतू है ही नहीं है हां पर मैं इह कहना चाह रहा कि इह वाइस वर्सा नहीं है मन अगर पूरिया इंद्रिया नूं असीं बंद कर दईए अगर मन पूरी इंद्रिया तो बंद हैगा तो मन तो फिर शून्य च हैगा उहदियां ते ना तो चंगे विचार आणगे ना मंदे विचार आणगे हुण एक बच्चा पैदा होया है उहदियां इंद्रियां सब बंद ने उह अगर उहदा सुरत बंद है उहदी इंद्रियां बंद ने उहदियां इंद्रियां जागियां नहीं होईयां ते उह मतलब उहदियां ते मन शून्य हैगा ना मन इह ते वाइस वर्सा है साडे करम इंद्रे और मन इह वाइस वर्सा दोनां ने एक दूजे नाल साथ लैके चलना नाल लैके चलना नहीं भी जी तुहाडा क्वेश्चन क्लीयर नहीं है वो क्वेश्चन का बेस बन नहीं रहा तुहाडा क्वेश्चन ठीक नहीं है तुसी क्लीयर क्लैरिटी करके क्वेश्चन नहीं पूछ पा रहे तुहाडा क्वेश्चन विच बहुत फर्क है सिर्फ गल असी करिए असी लोग बाहरले तन नू सिख मनदे आ गुरबाणी अंदरले सुरत दे ध्यान नू सिख मनदी है जदों असी बाहरले तन नू सिख मनदे आ तो फिर असी ये गल्लां करदे आ कि बाहरले तन असी अखां दे नाल ये देखना है असी हत्थां दे नाल ये करना है अखां दे नाल ऐ बयान पढ़ना है ये नहीं पढ़ना गुरबाणी वो नहीं गल करती गुरबाणी जाती है सानू लैके क्योंकि साढ़े जेडे बाहरले तन नाल तो असं बाहरले तन नू सिख पढ़ा रहे हैं जेडे बाहरले रिचुअल्स तो साडा तन कर रहे हैं और असं उसी नू कहने भी यही बहुत जरूरी बाहरला तन सिख नहीं मनती गुरबाणी वीर जी बाहरले तन नू सिख नहीं मनती गुरबाणी जिस मनदी है बाहरले तन नू भी सिख मनदी है और अंदरले मन नू भी सिख मनदी है दोनों ही बाहरले तन तो बिना अंदरला मन सिख बन ही नहीं सकता बिलकुल वीर जी का सवाल तुहानू नहीं शायद समझ लगा वो यही गल करते है भी मन सुरत तक तां जाऊगा जे करम इंद्रे दसणगे जे कर्म इंद्रे ही कर्म नहीं करते तो सुरत तक पहुंचिया नहीं जा सकता सवाल उन्होंने भी यही है तो मैं भी यही गल करना वीर जी कर्म इंद्रे सुरत तक नहीं लैक सकते जाते सुनो कर्म इंद्रे सुरत तक नहीं ले जाते सुरत जो कख नु करती है कर्म इंद्रे वो कम करते कर्म इंद्रे नहीं कुछ करते कुछ नहीं करते सुरत जिहड़ी चीज असीं सोचदे नहीं साडे कानरे दे राहीं पैंदी उह साडा
ਸੁਰਤ ਥੋੜਾ ਦੇਖਦੀ ਹੈਗੀ ਹੈ ਵੀਰ ਜੀ ਇਹ ਤੁਸੀਂ ਜੋ ਸਮਝ ਰਹੇ ਬਹੁਤ ਮੁਬਾਰਕ ਹੈ ਬਹੁਤ ਅੱਛੀ ਗੱਲ ਹੈ ਲੇਕਿਨ ਜੇ ਤੁਸੀਂ ਹੋਰ ਅੱਗੇ ਸੁਣਨਾ ਚਾਹੁੰਦੇ ਹੋ ਤਾਂ ਮੈਂ ਬੋਲਾਂਗਾ ਨਹੀਂ ਤਾਂ ਕੀ ਕਹਿੰਦਾ ਤੁਸੀਂ ਜੋ ਸਮਝ ਆ ਚੁੱਕਿਆ ਤਾਂ ਬਹੁਤ ਮੁਬਾਰਕ ਹੈ ਜੋ ਤੁਸੀਂ ਉਹ ਸਮਝ ਰੱਖੀ ਰੱਖੋ ਜੇ ਤੁਸੀਂ ਹੋਰ ਸੁਣਨਾ ਚਾਹੁੰਦੇ ਹੋ ਤਾਂ ਸ਼ੇਅਰ ਹੁਣ ਕਰ ਲਵਾਂਗੇ ਵੀਰ ਜੀ ਨਹੀਂ ਤਾਂ ਰਹਿਣ ਦੇ ਤੁਸੀਂ ਕਹਿੰਦੇ ਆ ਵੀ ਗੁਰਬਾਣੀ ਇਹ ਕਹਿੰਦੀ ਹੈ ਵੀ ਮਨ ਇਦਾਂ ਥੋੜੋ ਤੁਸੀਂ ਕਹਿੰਦੇ ਆ ਵੀ ਗੁਰਬਾਣੀ ਇਹ ਕਹਿੰਦੀ ਹੈ ਇਹ ਫਾਈਨਲ ਨਹੀਂ ਹੈਗਾ ਜੀ ਜੋ ਤੁਸੀਂ ਵੀ ਭੁਪਿੰਦਰ ਵੀਰ ਜੀ ਹਾਂਜੀ ਕੀ ਆਖ ਰਹੇ ਤੁਸੀਂ ਮੈਂ ਨਾ ਮੰਮੀ ਨੂੰ ਡਾਕਟਰ ਕੋਲ ਲਿਜਾਣਾ ਤੇ ਮੈਂ ਐਬਸੈਂਟ ਸੀ ਸੋਰੀ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹ ਜਿਹੜੇ ਸਾਡੇ ਤਨ ਦੇ ਬਾਹਰਲੇ ਅੰਗ ਨੇ ਨਾ ਅੱਖ ਨੱਕ ਕੰਨ ਜੋ ਕੁਛ ਵੀ ਇਹਨਾਂ ਨੂੰ ਨਾ ਅਕਲ ਨਹੀਂ ਹੈ ਕਿ ਕੀ ਦੇਖੀਦਾ ਕੀ ਬੋਲੀਦਾ ਕੀ ਪੜੀਦਾ ਕੀ ਕਰੀਦਾ ਇਹਨਾਂ ਨੂੰ ਅਕਲ ਬਿਲਕੁਲ ਨਹੀਂ ਹੈ ਇਹਨਾਂ ਨੂੰ ਅਕਲ ਆ ਜਾਏਗੀ ਜੇ ਮਨ ਦਾ ਅੰਦਰ ਵਾਲਾ ਤਨ ਠੀਕ ਤਰੀਕੇ ਨਾਲ ਬਣਾਉਣਾ ਆ ਗਿਆ ਨਾ ਤਾਂ ਬਾਹਰ ਵਾਲੇ ਵੀ ਠੀਕ ਹੋ ਜਾਣਗੇ ਬਾਹਰ ਵਾਲਿਆਂ ਨੂੰ ਅਸੀਂ ਕੰਡੈਮ ਨਹੀਂ ਕਰ ਰਹੇ ਬਾਹਰ ਵਾਲਾ ਮੇਰਾ ਤਨ ਮੇਰੇ ਮੰਮੀ ਪਾਪਾ ਦੇ ਰਾਹੀਂ ਕੁਦਰਤ ਦੇ ਨਿਯਮਾਂ 'ਚ ਬਣਿਆ ਹੈ ਇਹਨੂੰ ਕੰਡੈਮ ਨਹੀਂ ਕੀਤਾ ਜਾ ਰਿਹਾ ਪਰ ਜਿਹੜਾ ਉਹ ਕੁਦਰਤ ਦੇ ਨਿਯਮਾਂ 'ਚ ਬਣਿਆ ਹੈ ਉਸ ਵਾਲੇ ਤਨ ਨੂੰ ਉਸ ਤਨ ਦੀ ਟੇਕ ਨਹੀਂ ਰੱਖਣੀ ਉਸ ਤਨ ਦੇ ਅੰਗਾਂ ਦੀ ਟੇਕ ਨਹੀਂ ਰੱਖਣੀ ਅੱਖਾਂ ਨੂੰ ਦੇਖਣ ਦੀ ਅਕਲ ਨਹੀਂ ਹੈ ਨੱਕ ਨੂੰ ਦੇਖਣ ਦੀ ਅਕਲ ਨਹੀਂ ਹੈ ਕੰਨਾਂ ਨੂੰ ਸੁਣਨ ਦੀ ਅਕਲ ਨਹੀਂ ਹੈ ਜਦੋਂ ਇਹਨਾਂ 'ਤੇ ਟੇਕ ਰੱਖੇਗਾ ਭੁਲੇਖਾ ਖਾ ਜਾਏਗਾ ਸੋ ਅਲਟੀਮੇਟਲੀ ਮਨ ਦੇ ਤਨ ਨੂੰ ਫਿਕਸ ਕਰ ਤਾਂ ਕਿ ਤੇਰੇ ਬਾਹਰ ਵਾਲੇ ਅੰਗ ਠੀਕ ਹੋ ਜਾਣ ਜੇ ਬਾਹਰ ਵਾਲੇ ਅੰਗ ਠੀਕ ਹੋ ਗਏ ਤੇਰਾ ਆਪਣਾ ਆਸ ਪਾਸ ਦੇ ਲੋਕਾਂ ਨਾਲ ਸਮਾਜ ਨਾਲ ਦੁਨੀਆਂ ਨਾਲ ਬਿਹੇਵੀਅਰ ਪਾਇਸ ਹੋ ਜਾਏਗਾ ਸਪਿਰਚੁਅਲ ਹੋ ਜਾਏਗਾ ਤੋ ਅਲਟੀਮੇਟਲੀ ਮਨ ਦੇ ਅੰਦਰ ਦੇ ਤਨ ਨੂੰ ਫਿਕਸ ਕਰਨਾ ਹੈ ਜੇ ਮਨ ਦਾ ਤਨ ਫਿਕਸ ਨਹੀਂ ਹੈ ਮੇਰੇ ਇਹ ਵਾਲੇ ਹੀ ਹੱਥ ਨੇ ਇਹਨਾਂ ਨਾਲ ਮੈਂ ਰੋਟੀ ਪਕਾਉਂਦਾ ਕਿਸੇ ਦੀ ਗਰਦਨ ਵੀ ਕੱਟ ਦਿੰਦਾ ਮੇਰੀਆਂ ਇਹੀ ਅੱਖਾਂ ਨੇ ਇਹਨਾਂ ਨਾਲ ਮੈਂ ਬਾਣੀ ਪੜ੍ਹਦਾ ਵੀ ਹਾਂ ਪਰ ਮੈਂ ਕਿਸੇ ਨੂੰ ਹੇਟਰਡ ਲੁੱਕ ਵੀ ਦਿੰਦਾ ਹਾਂ ਤੇ ਕਿਸੇ ਨੂੰ ਮਾੜੀ ਨਜ਼ਰ ਨਾਲ ਵੀ ਦੇਖਦਾ ਹਾਂ ਸੋ ਇਹ ਜਿਹੜਾ ਤਨ ਹੈ ਨਾ ਇਹ ਕੁਦਰਤ ਦੇ ਨਿਯਮਾਂ ਬਣਿਆ ਹੁਣ ਸਤਿਗੁਰ ਕੈ ਜਨਮ ਹੈ ਗਵਨ ਮਿਟਾਇਆ ਵਾਲਾ ਸਤਿਗੁਰ ਦੇ ਘਰ ਗੁਰ ਕੈ ਸ਼ਬਦ ਬਣਾਵੋ ਇਹ ਮਨ ਬਣਾਉਣਾ ਹੈ ਤਾਂ ਕਿ ਮੈਨੂੰ ਸਤਿਗੁਰ ਵਾਲੇ ਤਨ ਔਰ ਮਨ ਔਰ ਅੰਗ ਪ੍ਰਾਪਤ ਹੋ ਜਾਣ ਉਹਨੂੰ ਕਹਿੰਦੇ ਨੇ ਹਰ ਜਨ ਦੇਖੋ ਸਤਿਗੁਰ ਨੈਣੀ ਫਿਰ ਇਹ ਅਕਲ ਆ ਜਾਏਗੀ ਇਹਨਾਂ ਇਹਨਾਂ ਅੰਗਾਂ ਨੂੰ ਅਸੀਂ ਕੰਡੈਮ ਕਰੀਏ ਨਾ ਕਰੀਏ ਬੇਕਾਰ ਹੈ ਕੰਡੈਮ ਕਰਨਾ ਹੀ ਨਹੀਂ ਚਾਹੀਦੇ ਆਈ ਥਿੰਕ ਸੁਖਵਿੰਦਰ ਜੀ ਵੀ ਕੰਡੈਮ ਨਹੀਂ ਕਰ ਰਹੇ ਨੇ ਅਸੀਂ 99.9% ਦੇ ਸਾਰਿਆਂ ਦੇ ਅੰਗ ਪੂਰੇ ਨੇ ਤੋਂ ਜਿਨ੍ਹਾਂ ਦੇ ਸਾਰੇ ਅੰਗ ਪੂਰੇ ਨੇ ਉਹ ਲੰਗੜੇ ਲੂਲਿਆਂ ਵਾਲੇ ਬਿਲਕੁਲ ਅੰਨਿਆ ਵਾਲੇ ਕੰਮ ਕਰ ਰਹੇ ਨੇ ਇਸ ਕਰਕੇ ਅਸੀਂ ਸਾਰਿਆਂ ਨੇ ਇਸ ਝਗੜੇ 'ਚ ਨਹੀਂ ਪੈਣਾ ਸਾਨੂੰ ਸਿੱਖਣਾ ਹੈ ਕਿ ਬਾਹਰਲੇ ਅੱਖ ਨੱਕ ਕੰਨ ਤੋਂ ਟੇਕ ਨਾ ਰੱਖੀ ਇਹਨਾਂ ਨੂੰ ਦੇਖਣ ਸੁਣਨ ਦੀ ਅਕਲ ਨਹੀਂ ਥੈਂਕ ਯੂ ਵੈਰੀ ਵੈਲ ਐਕਸਪਲੇਨਡ ਹਾਂ ਭੁਪਿੰਦਰ ਵੀਰ ਜੀ ਹਾਂ ਬਿਲਕੁਲ ਠੀਕ ਹੈ ਕਿ ਬਾਹਰ ਦੇ ਅੰਗ ਵੀ ਜ਼ਰੂਰੀ ਹਨ ਲੇਕਿਨ ਉਹਨਾਂ ਤੇ ਡਿਪੈਂਡੈਂਟ ਨਹੀਂ ਹੋਣਾ ਅਸੀਂ ਇਕਬਾਲ ਵੀਰ ਜੀ ਦਾ ਵੀ ਧੰਨਵਾਦ ਹੈਗਾ ਉਹਨਾਂ ਨੇ ਸਵਾਲ ਜਿਹੜਾ ਹੈ ਸਾਨੂੰ ਕਰਨਾ ਕੀਤਾ ਜਿਸਦੀ ਵਜ੍ਹਾ ਕਰਕੇ ਬਹੁਤ ਹੀ ਅੱਛੇ ਵਿਚਾਰ ਖੁੱਲ ਕੇ ਆਏ ਹਨ ਉਮੀਦ ਕਰਦੇ ਹਾਂ ਇਕਬਾਲ ਵੀਰ ਜੀ ਅੱਗੇ ਵੀ ਸਾਡੇ ਨਾਲ ਸ਼ੇਅਰ ਕਰਦੇ ਰਹਿਣਗੇ ਹਾਂ ਬਹੁਤ ਧੰਨਵਾਦ ਹੈ ਸਾਰਿਆਂ ਦਾ ਸੁਖਵਿੰਦਰ ਵੀਰ ਜੀ ਦਾ ਅਰਵਿੰਦਰ ਵੀਰ ਜੀ ਦਾ ਔਰ ਸਾਰੀ ਸਾਧ ਸੰਗਤ ਦਾ ਜਿਹਨਾਂ ਨੇ ਵੀ ਵਿਚਾਰ ਵੀ ਰੱਖੇ ਸਵਾਲ ਵੀ ਕੀਤੇ ਹੈਗੇ ਸਾਰਿਆਂ ਦਾ ਹੀ ਧੰਨਵਾਦ ਹੈਗਾ ਸਮਾਂ ਹੁਣ ਕਾਫੀ ਹੋ ਗਿਆ ਹੈਗਾ ਤੇ ਅੱਜ ਦੀ ਅਸੀਂ ਸੈਸ਼ਨ ਇੱਥੇ ਹੀ ਸਮਾਪਤ ਕਰਦੇ ਹਾਂ ਕੱਲ ਸਵੇਰੇ ਫਿਰ ਆਪ ਜੀ ਦੇ ਦਰਸ਼ਨ ਹੋਣਗੇ ਸਵੇਰੇ 10:30 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ